गए अपनी शक्ति पर ख्रिस्त मोह लगाना। जीवन हर पल कर दो प्रभु में, प्रभु की आशीष पाना है। जय जयकार करो मिल सार धन्य मनाना है। भजो नाम जपो नाम प्यारा नाम यीशु नाम। जय सुवाया शाम जय सुवाया शाम यीशु नाम। पवित्र परमेश्वर तेरा धन्यवाद। थैंक यू जीसस। प्रभु यीशु मसीह तेरा धन्यवाद। थैंक यू होली स्पिरिट। Glory to be Jesus. Thank you, Jesus. Hallelujah. Thank you, Jesus. Pavitra Parmeshwar Tada Dhanvaad. Hallelujah. Thank you, Jesus. Kripa karke jinne bhi dekh rahe hain, jaldi se jaldi share kariye apne Facebook se, aur jaldi se jaldi bahut sare log jud sakte hain aur asi Parmeshwar de vachan nu sun sakte hain. Kripa karke sab jaldi se jaldi apne Facebook pe share kariye. Thank you Jesus. Hallelujah. Rabba Sandana Rabba. Aur prarthna vich bane rahiye, apni akhan nu band karke prarthna vich bane rahiye. Thank you Lord. Hallelujah. Pavitra Parmeshwar tera dhanvaad. Thank you Jesus. Hallelujah. परमेश्वर अज पवित्र दिन दे मेरे खुदावन तुहाडा धन्नवाद कर देव परमेश्वर पिता। जदो तुहाडा दास पिता परमेश्वर तुहाडे पवित्र वचन नूं लैके आए खुदावन, सचमुच प्रभु हर एक नूं अपने वचन दे नाल ब्लेस करना मेरे पिता परमेश्वर। अब्बा फादर हर एक नूं अपने वचन दे नाल ब्लेस करना और हर एक बीमारी तो आजाद करना मेरे पिता परमेश्वर। प्रभु अज दा वचन मेरे खुदावन हर एक जिंदगी दे लई उन्नति दा कारण होए पिता परमेश्वर। थैंक यू जीसस। हालेलुया हालेलुया हालेलुया। Oh Jesus, Jesus, Hallelujah, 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 Hallelujah. कृपा करके जितने भी देख रहे हैं जल्दी से जल्दी शेयर करिए ताकि बहुत सारे लोग जुड़ सकें। Thank you Jesus, Hallelujah, Hallelujah, Hallelujah. Oh Rabba, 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 Sanda, Nalaba, Raha, Soto, Laba, Refa, Nasa, Keke, Bebe, Beliba. Oh Raza, Dana, Laba, Shanda, Nalabo, Rabu, Sheke, Nebe. Thank you, Jesus. Hallelujah. सब जन जल्दी तो जल्दी शेयर करिए इस टेलीकास्ट नो ताजो बहुत सारे लोग जुड़ सकन। थैंक यू जीसस। हालेलुया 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 हालेलुया। ओ रबा संदा ना लबा रबा ना हसो तो लो होशे के लबा रिफा ना तेले के रिया वो ना संदा ना लबा। थैंक यू जीसस।
Hallelujah, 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 hallelujah. Prabhuji, tadatanva, tadatanva, tadatanva. Hallelujah, hallelujah, hallelujah. Sirjanhar Parmeshwar, tadatanvad kar dewa khudavan. Thank you, Jesus. Hallelujah, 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 hallelujah. Thank you, Jesus, hallelujah, hallelujah, hallelujah. और जिन्होंने अभी तक शेयर नहीं किया कृपा करके अपने फोन ते शेयर करिए, अपने फेसबुक ते. थैंक यू जीसस, ता जो बहुत सारे लोग जुड़ सकन और आज परमेश्वर दे वचन दे द्वारा आजाद हो सकन. थैंक यू जीसस, हालेलुया, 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 हालेलुया. ओ रबा बाबा बा रबा सन्ना नलाबा Rahaso tolaha sandene lebe, rakuho santana laba, revana sandene lebe. Thank you, Jesus. Thank you, Jesus. Thank you, Jesus. Holy Spirit, Pavitr Atma tada danvad, Pavitr Atma ji tada swagat kar deva, Pavitr Atma ji tada swagat kar deva, Pita Parmeshwar, Prabhu jinne vi Pita Parmeshwar live dekh rahe ne mere khudavan, Abba Father, har ik de ghar de vich Pita Parmeshwar, tadi hazuri bane Pita Parmeshwar, khudavan tadi hazuri bane Pita Parmeshwar, aur jis jis jagah to Pita Parmeshwar dekh rahe ne mere khudavan, Abba Father, main prarthna karda va, Prabhu unna de ghar de vich, unna di family de vich हजूरी उपस्थित हो जाए मेरे परमेश्वर और प्रभु तेरी हजूरी नु महसूस करने मेरे पिता परमेश्वर. थैंक यू, थैंक यू, थैंक यू, थैंक यू, थैंक यू जीसस, थैंक यू जीसस, थैंक यू जीसस. हालेलुया, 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 हालेलुया. परमेश्वर पिता तेरा धन्यवाद, तेरा धन्यवाद, तेरा धन्यवाद. ओरी बाला बा संदना लाबा, ओरी बाला बा संदना लाबो, ओरा साता लाहा जो तुलो हशे किया लाबा डबा रबा नम गंदोले से लाबरा संदने रफो लाहा से चले ही फरा लाबा रफो ने लेहे संदना लाकुशा का रहे दिया फलाहा और रफ ने ले फनाहा संदने लेबे. Thank you, thank you, thank you, thank you, Holy Spirit. Thank you, Holy Spirit. Thank you, Holy Spirit. कृपा करके सब जन प्रार्थना करिए अपनी आँखें बंद करके. Thank you, Jesus. Thank you, Jesus. Thank you, Jesus. Hallelujah, hallelujah, hallelujah. Thank you, Jesus. सब जन अपने कुत्ते को काके प्रार्थना करिए आँखें बंद करके और परमेश्वर की प्रेजेंस नू, परमेश्वर की हजूरी नू फील करिए. Thank you, Jesus. Hallelujah. ओ रबा संदन लबा. ओ जिन्होंने अज तक शेयर नहीं किया कृपा करके अपने फोन से शेयर करिए. थैंक यू जीसस, थैंक यू जीसस. लाइव टेलीकास्ट में शेयर करिए लोग छुड़ सकन और परमेश्वर के वचन के द्वारा आजाद हो सकन. थैंक यू जीसस, हालेलुया, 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 हालेलुया. ओ रफना लफना संदना लबा रफने ले सोचो लहा रखिया फना संदने लेबे. थैंक यू जीसस, थैंक यू जीसस, हालेलुया, हालेलुया, हालेलुया. महान परमेश्वर का धन्यवाद, महान परमेश्वर का धन्यवाद, प्रभु यीशु मसीह का धन्यवाद. थैंक यू जीसस, हालेलुया, हालेलुया. ओ रफना लफना सेने मेरे लेबे. Thank you, Jesus. Thank you, Jesus. Hallelujah, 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 hallelujah. Abba Father, tada tanwa, tanwa. Thank you, Jesus. Ora kata nala bara kota nala basanda nala ba. Thank you, thank you, thank you, thank you, thank you, Father. Thank you, Father. Thank you, Father. Rabba sanda nala ba. Thank you, Father. Rabba sanda nile bere lebe. Thank you, Jesus. Ora kala basanda nala ba. Ori kala bara bara basanda nala ba.
Thank you, Jesus. Hallelujah. Thank you, Jesus. पवित्र परमेश्वर ਤੁਹਾਡਾ ਧੰਨਵਾਦ ਕਰਦੇ ਵਾਂ ਖੁਦਾਵੰਦ ਤੁਹਾਡੀ ਤਾਰੀਫ ਕਰਦੇ ਮੇਰੇ ਪਿਤਾ ਪਰਮੇਸ਼ਵਰ ਹਾਲੇਲੂਯਾ ਔਰ ਰਾਜਾ ਤੁਹਾਡਾ ਧੰਨਵਾਦ ਔਰ ਰਾਜਾ ਤੁਹਾਡਾ ਧੰਨਵਾਦ ਹਾਲੇਲੂਯਾ ਪਵਿੱਤਰ ਆਤਮਾ ਤੁਹਾਡਾ ਧੰਨਵਾਦ ਥੈਂਕ ਯੂ ਜੀਸਸ ਸਰਸ਼ਕਤੀਮਾਨ ਪਰਮੇਸ਼ਵਰ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਖੁਦਾਵੰਦ ਪ੍ਰਭੂ ਅਸੀਂ ਆਪਣੇ ਆਪ ਨੂੰ ਤੁਹਾਡੇ ਹੱਥਾਂ ਵਿੱਚ ਸਬਮਿਟ ਕਰਦੇ ਹਾਂ ਮੇਰੇ ਖੁਦਾਵੰਦ ਥੈਂਕ ਯੂ ਜੀਸਸ ਹਾਲੇਲੂਯਾ ਥੈਂਕ ਯੂ ਜੀਸਸ Hallelujah. ਕਿਰਪਾ ਕਰਕੇ ਸਭ ਜਣ ਆਪਣੇ ਅੱਖਾਂ ਨੂੰ ਬੰਦ ਕਰਕੇ ਪ੍ਰਾਰਥਨਾ ਕਰੀਏ ਥੈਂਕ ਯੂ ਜੀਸਸ ਆਪਣੇ ਆਪ ਨੂੰ ਤਿਆਰ ਕਰੀਏ ਪਰਮੇਸ਼ਵਰ ਨੂੰ ਬੋਲੀਏ ਕਿ ਪਰਮੇਸ਼ਵਰ ਅੱਜ ਸਾਨੂੰ ਬਲੈਸ ਕਰ ਪ੍ਰਭੂ ਅੱਜ ਸਾਨੂੰ ਆਪਣੀ ਹਜ਼ੂਰੀ ਦੇ ਨਾਲ ਬਲੈਸ ਕਰ ਅੱਜ ਸਾਡੇ ਘਰ ਘਰਾਣੇ ਨੂੰ ਬਦਲ ਸਾਡੀਆਂ ਲੋੜਾਂ ਜ਼ਰੂਰਤਾਂ ਨੂੰ ਪੂਰਿਆ ਕਰ ਥੈਂਕ ਯੂ ਜੀਸਸ ਥੈਂਕ ਯੂ ਫਾਦਰ ਹਾਲੇਲੂਯਾ Oh Jesus. Oh Rabba Rakata Nalaba Sandana Laba. Thank you, Jesus. Hallelujah. Pavitr Parmeshwar, Tada Tanvad Kadema Kudavan. Tadi Mahima. Tadi Tari Mere Kuda Tadi Mahima. Hallelujah. Thank you, Jesus. ਪਵਿੱਤਰ ਪਰਮੇਸ਼ਵਰ ਤੁਹਾਡਾ ਧੰਨਵਾਦ ਹਾਲੇਲੂਯਾ ਥੈਂਕ ਯੂ ਜੀਸਸ ਹਾਲੇਲੂਯਾ ਥੈਂਕ ਯੂ ਫਾਦਰ Hallelujah. ਪ੍ਰਭੂ ਤੁਹਾਡੀ ਦਇਆ ਦੇ ਲਈ ਤੁਹਾਡੇ ਪਿਆਰ ਦੇ ਲਈ ਪਿਤਾ ਪਰਮੇਸ਼ਵਰ ਤੁਹਾਡਾ ਧੰਨਵਾਦ ਕਰਦੇ ਮੈਂ ਖੁਦਾਵੰਦ ਥੈਂਕ ਯੂ ਜੀਸਸ ਹਾਲੇਲੂਯਾ ਖੁਦਾਵੰਦ ਤੁਹਾਡਾ ਧੰਨਵਾਦ ਥੈਂਕ ਯੂ ਜੀਸਸ ਪਿਤਾ ਪਰਮੇਸ਼ਵਰ ਤੁਹਾਡਾ ਧੰਨਵਾਦ ਹਾਲੇਲੂਯਾ ਪਰਮ ਪਿਤਾ ਪਰਮੇਸ਼ਵਰ ਤੁਹਾਡਾ ਧੰਨਵਾਦ ਥੈਂਕ ਯੂ ਜੀਸਸ ਖੁਦਾ ਬਾਪ ਤੁਹਾਡਾ ਧੰਨਵਾਦ ਪਵਿੱਤਰ ਪਰਮੇਸ਼ਵਰ ਤੁਹਾਡਾ ਧੰਨਵਾਦ ਹਾਲੇਲੂਯਾ ਪਵਿੱਤਰ ਪਰਮੇਸ਼ਵਰ ਤੁਹਾਡਾ ਧੰਨਵਾਦ ਥੈਂਕ ਯੂ ਜੀਸਸ ਹਾਲੇਲੂਯਾ ਪ੍ਰਭੂ ਜੀ ਤੁਹਾਡਾ ਧੰਨਵਾਦ ਥੈਂਕ ਯੂ ਜੀਸਸ ਹਾਲੇਲੂਯਾ ਜਿਨ੍ਹਾਂ ਨੇ ਤੱਕ ਸ਼ੇਅਰ ਨਹੀਂ ਕੀਤਾ ਕਿਰਪਾ ਕਰਕੇ ਸਭ ਜਣ ਸ਼ੇਅਰ ਕਰੀਏ ਥੈਂਕ ਯੂ ਜੀਸਸ ਹਾਲੇਲੂਯਾ ਤਾਂ ਜੋ ਬਹੁਤ ਸਾਰੇ ਲੋਕ ਜੁੜ ਸਕਣ ਔਰ ਪਰਮੇਸ਼ਵਰ ਦੇ ਵਚਨ ਦੇ ਦੁਆਰਾ ਬਲੈਸ ਹੋ ਸਕਣ ਥੈਂਕ ਯੂ ਜੀਸਸ ਹਾਲੇਲੂਯਾ ਪ੍ਰਭੂ ਜੀ ਤੁਹਾਡਾ ਧੰਨਵਾਦ ਥੈਂਕ ਯੂ ਫਾਦਰ ਹਾਲੇਲੂਯਾ ਸੰਮਤੀ ਪਿਤਾ ਪਰਮੇਸ਼ਵਰ ਤੁਹਾਡਾ ਧੰਨਵਾਦ ਕਰਦੇ ਵਾਂ ਖੁਦਾਵੰਦ ਹਾਲੇਲੂਯਾ ਪ੍ਰਭੂ ਯੇਸ਼ੂ ਮਸੀਹ ਤੁਹਾਡਾ ਧੰਨਵਾਦ ਥੈਂਕ ਯੂ ਜੀਸਸ ਹਾਲੇਲੂਯਾ ਖੁਦਾ ਬਾਪ ਤੁਹਾਡਾ ਧੰਨਵਾਦ ਥੈਂਕ ਯੂ ਜੀਸਸ ਹਾਲੇਲੂਯਾ ਥੈਂਕ ਯੂ ਜੀਸਸ ਖੁਦਾਵੰਦ ਤੁਹਾਡਾ ਧੰਨਵਾਦ ਪ੍ਰਭੂ ਯੇਸ਼ੂ ਮਸੀਹ ਤੁਹਾਡਾ ਧੰਨਵਾਦ ਹਾਲੇਲੂਯਾ ਪਵਿੱਤਰ ਪਰਮੇਸ਼ਵਰ ਤੁਹਾਡਾ ਧੰਨਵਾਦ ਹਾਲੇਲੂਯਾ ਪ੍ਰਭੂ ਯੇਸੂ ਤੁਹਾਡੀ ਮਹਿਮਾ ਹਾਲੇਲੂਯਾ ਖੁਦਾਵੰਦ ਤੁਹਾਡਾ ਧੰਨਵਾਦ ਥੈਂਕ ਯੂ ਜੀਸਸ ਥੈਂਕ ਯੂ ਫਾਦਰ ਹਾਲੇਲੂਯਾ
Thank you, Jesus. Hallelujah. Thank you, Jesus. Hallelujah. प्रभु यीशु मसीह दड़ा धन्यवाद ओ रिफा लबा संदना लबा रफोल हो से क्या रबा लबा शे के लिए थैंक यू जीसस हालेलुया सिर्जनहार प्रभु यीशु मसीह दड़ा धन्यवाद Hallelujah. Thank you, Jesus. स्वर्ग पिता को जाना है शांति मुक्ति का मार्ग वही है उसमें मोह लगाना है सच्चा साथी प्रभु हमारा उस अपना है सुतर दसाने दास दे यू नो इस लाइव दे विच स्वागत है प्रभु तनु सब नु संभाले ब्लेस रखे सो जिन्हें भी तुसी अज दे इस लाइव नू देखते हो वचन दे विच मैं तुहानू दसना चाहुंदा वां अपने आप नू तैयार कर लो क्योंकि आई बिलीव कि मैनू पता है यू नो गॉड इज गोइंग टू टॉक टू यू परमेश्वर जिहड़ा तुहाडे नाल एक अच्छे ढंग दे नाल गलबात करनगे क्योंकि यू नो प्रभु दे पाक वचन दे विच लिखिया है जिथे दो या तीन मेरे नाम दे विच इकट्ठे ने उस जगह ते मैं हाजिर हाँ सो गॉड प्रभु इस जगह से हाजिर ने सो इस तो पहला कि आप अगर दी वहाँ जोड़ के तुम सबनों प्यार भरी जैम सिर बोलदा वा और प्रभु का धन्यवाद है अज के दिन के लिए परमेश्वर ने सानू अज के दिन के संभाल के रखा सो गॉड इज गोइंग टू टॉक टू यू थैंक यू जीसस सो असी वचन नूं सिखण दे लई जा रहे हां लिविंग वर्ड लेकिन इस तों पहलां कि उस वचन नूं आपां सिखीए असी प्रभु दी आराधना दे विच रवांगे क्योंकि जिहड़ी आराधना है उह जरूरी है आराधना बंधना नूं तोड़दी है सानूं यू नो इह आजाद करदी है इस करके असी प्रभु दी आराधना दे विच बने रहांगे थोड़ी देर दे लई अगर तुसीं यू नो अपनी अखां नूं बंद कर सकदे हो चाहे असी लाइव हाँ एक दूसरे तों दूर हाँ लेकिन परमेश्वर साडे नाल है सो असी मिल के प्रभु दी आराधना दे विच थोड़ी देर बने रहांगे और उस तों बाद असी वचन जिहड़ा है उस दे वल चलांगे थैंक यू जीसस अपनी अखां बंद कर सकते तुसी अपने घुटने टेक सकते
Jesus. So, ये सब वचन दे लई जे सिखण दे लई जा रहे हां, प्रार्थना करांगे। सब अपनी अखां बंद करांगे, आपां एक बार फिर अपने हत्थां नूं जोड़ांगे। सब मेरे नाल मिल के प्रार्थना करनगे। पवित्र आत्मा, पवित्र आत्मा, असीं तुहाडे चरणां दे विच आउंदे हां, असीं तुहाडे चरणां दे विच आउंदे हां प्रभु। प्रभु असीं तुहाडा धन्नवाद करदे हां, असीं तुहाडा धन्नवाद करदे हां। आज दा दिन, आज दा दिन तुसीं सानूं दित्ता है, तुसीं सानूं दित्ता है प्रभु। प्रभु ਤੁਸੀਂ ਇਸ ਦਿਨ ਨੂੰ ਬਰਕਤ ਦਿੱਤੀ, ਤੁਸੀਂ ਇਸ ਦਿਨ ਨੂੰ ਬਰਕਤ ਦਿੱਤੀ, ਤੁਸੀਂ ਇਸ ਦਿਨ ਨੂੰ ਪਵਿੱਤਰ ਠਹਿਰਾਇਆ, ਤੁਸੀਂ ਇਸ ਦਿਨ ਨੂੰ ਪਵਿੱਤਰ ਠਹਿਰਾਇਆ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪਰਮੇਸ਼ਵਰ। ਪਰਮੇਸ਼ਵਰ ਤੂੰ ਸਾਡਾ ਬਾਪ ਹੈ, ਤੂੰ ਸਾਡਾ ਬਾਪ ਹੈ, ਤੂੰ ਸਾਡੇ ਲਈ ਸਭ ਕੁਛ ਹੈ, ਤੂੰ ਸਾਡੇ ਲਈ ਸਭ ਕੁਛ ਹੈ। ਅੱਜ ਅਸੀਂ, ਅੱਜ ਅਸੀਂ ਤੁਹਾਡੇ ਤੋਂ ਮੰਗਦੇ ਹਾਂ, ਤੁਹਾਡੇ ਤੋਂ ਮੰਗਦੇ ਹਾਂ। ਤੁਸੀਂ, ਤੁਸੀਂ ਆਪਣੇ ਵਚਨ ਦੇ ਨਾਲ, ਆਪਣੇ ਵਚਨ ਦੇ ਨਾਲ ਸਾਡੇ ਨਾਲ, ਸਾਡੇ ਨਾਲ ਗੱਲਬਾਤ ਕਰਨਾ, ਗੱਲਬਾਤ ਕਰਨਾ। ਅਸੀਂ ਤੁਹਾਡੇ ਪਵਿੱਤਰ ਆਤਮਾ ਦੀ ਆਵਾਜ਼ ਨੂੰ, ਅਸੀਂ ਤੁਹਾਡੇ ਪਵਿੱਤਰ ਆਤਮਾ ਦੀ ਆਵਾਜ਼ ਨੂੰ ਸੁਣ ਸਕੀਏ, ਸੁਣ ਸਕੀਏ। ਪਵਿੱਤਰ ਆਤਮਾ ਜੀ, ਪਵਿੱਤਰ ਆਤਮਾ ਜੀ ਸਾਡੇ ਦਿਲ ਦੇ ਵਿੱਚ ਆਓ, ਸਾਡੇ ਦਿਲ ਦੇ ਵਿੱਚ ਆਓ, ਸਾਡੇ ਮਨ ਦੇ ਵਿੱਚ ਆਓ, ਸਾਡੇ ਮਨ ਦੇ ਵਿੱਚ ਆਓ। ਪਵਿੱਤਰ ਆਤਮਾ ਜੀ, ਪਵਿੱਤਰ ਆਤਮਾ ਜੀ ਸਾਡੇ ਨਾਲ ਰਹੋ, ਸਾਡੇ ਨਾਲ ਰਹੋ ਹਰ ਪ੍ਰਭੂ। ਪ੍ਰਭੂ ਅਗਰ ਸਾਡੇ ਤੋਂ ਕੋਈ ਗਲਤੀ ਹੋਈ ਹੈ, ਸਾਡੇ ਤੋਂ ਕੋਈ ਗਲਤੀ ਹੋਈ ਹੈ, ਕੋਈ ਪਾਪ ਹੋਇਆ ਹੈ, ਕੋਈ ਪਾਪ ਹੋਇਆ ਹੈ ਜਿਸ ਨੂੰ ਅਸੀਂ ਜਾਣਦੇ ਵੀ ਨਹੀਂ, ਜਿਸ ਨੂੰ ਅਸੀਂ ਜਾਣਦੇ ਵੀ ਨਹੀਂ, ਲੇਕਿਨ ਅੱਜ ਦੇ ਦਿਨ ਦੇ ਵਿੱਚ, ਅੱਜ ਦੇ ਦਿਨ ਦੇ ਵਿੱਚ ਅਸੀਂ ਤੁਹਾਡੇ ਤੋਂ, ਅਸੀਂ ਤੁਹਾਡੇ ਤੋਂ ਮਾਫੀ ਮੰਗਦੇ ਹਾਂ, ਮਾਫੀ ਮੰਗਦੇ ਹਾਂ। ਸਾਨੂੰ ਮਾਫ ਕਰੋ, ਸਾਨੂੰ ਮਾਫ ਕਰੋ, ਆਪਣੀ ਕਿਰਪਾ ਦੇ ਵਿੱਚ, ਆਪਣੀ ਕਿਰਪਾ ਦੇ ਵਿੱਚ ਬਣਾ ਕੇ ਰੱਖੋ, ਬਣਾ ਕੇ ਰੱਖੋ ਪ੍ਰਭੂ। ਪ੍ਰਭੂ ਸਾਡੇ ਪਰਿਵਾਰ ਦੇ ਉੱਪਰ, ਸਾਡੇ ਪਰਿਵਾਰ ਦੇ ਉੱਪਰ, ਸਾਡੇ ਬਿਜ਼ਨਸ ਦੇ ਉੱਪਰ, ਸਾਡੇ ਬਿਜ਼ਨਸ ਦੇ ਉੱਪਰ, ਸਾਡੀ ਜੌਬ ਦੇ ਉੱਪਰ, ਸਾਡੀ ਜੌਬ ਦੇ ਉੱਪਰ, ਪ੍ਰਾਪਰਟੀ ਦੇ ਉੱਪਰ, ਪ੍ਰਾਪਰਟੀ ਦੇ ਉੱਪਰ ਤੁਹਾਡੀ ਆਸ਼ੀਸ਼ ਬਣੀ ਰਹੇ, ਤੁਹਾਡੀ ਆਸ਼ੀਸ਼ ਬਣੀ ਰਹੇ। ਕਿਰਪਾ ਕਰੋ ਪ੍ਰਭੂ, ਕਿਰਪਾ ਕਰੋ, ਸਾਡੀ ਪ੍ਰਾਰਥਨਾ ਨੂੰ ਸੁਣੋ, ਸਾਡੀ ਪ੍ਰਾਰਥਨਾ ਸੁਣੋ, ਕਬੂਲ ਕਰੋ, ਕਬੂਲ ਕਰੋ। ਯਿਸੂ ਮਸੀਹ ਦੇ ਪਾਕ, ਯਿਸੂ ਮਸੀਹ ਦੇ ਪਾਕ, ਪਵਿੱਤਰ, ਪਵਿੱਤਰ ਮਿੱਠੇ ਨਾਮ ਚ ਮੰਗਦੇ ਹਾਂ, ਮਿੱਠੇ ਨਾਮ ਚ ਮੰਗਦੇ ਹਾਂ। ਆਮੇਨ, ਆਮੇਨ। ਸਭ ਬੋਲਿਓ ਆਮੇਨ, ਆਮੇਨ। ਸਭ ਜਲਦੀ ਦੇ ਨਾਲ ਤੁਸੀਂ ਯੂ نو ਆਮੀਨ ਲਿਖ ਸਕਦੇ ਹੋ। ਔਰ ਅਗਰ ਹਾਲੇ ਤੱਕ ਸ਼ੇਅਰ ਨਹੀਂ ਕੀਤਾ, ਕਿਉਂਕਿ ਕੁਝ ਲੋਕ ਜਿਹੜੇ ਨੇ ਮੇ ਬੀ ਹੋ ਸਕਦਾ ਹੈ ਉਹਨਾਂ ਨੂੰ ਪਤਾ ਨਹੀਂ ਹੋਏਗਾ, ਤੇ ਜਲਦੀ ਦੇ ਨਾਲ ਤੁਸੀਂ ਇਸ ਨੂੰ ਸ਼ੇਅਰ ਕਰ ਸਕਦੇ ਹੋ, ਤੇ ਅਸੀਂ ਵਚਨ ਸ਼ੁਰੂ ਕਰਾਂਗੇ। ਆਮੀਨ। ਸਭ ਤਿਆਰ ਨੇ? ਯੈਸ। ਸੋ ਅਗਰ ਤਿਆਰ ਹੋ ਜਲਦੀ ਦੇ ਨਾਲ ਮੈਨੂੰ ਦੱਸ ਦਿਓ ਕਿ ਆਈ ਐਮ ਰੈਡੀ। ਪਲੀਜ਼ ਇੱਕ ਯੂ نو ਜਸਟ ਗਿਵ ਮੀ। ਥੈਂਕ ਯੂ ਜੀਸਸ। ਜਦੋਂ ਅਸੀਂ ਆਰਾਧਨਾ ਕਰ ਰਹੇ ਸੀ ਪ੍ਰਭੂ ਦੀ ਮਿਲ ਕੇ, ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਇਸ ਆਰਾਧਨਾ ਦੇ ਵਿੱਚ ਯੂ نو ਕੁਛ ਯੂ نو ਜੋ ਮੈਂ ਪ੍ਰਭੂ ਦੀ ਆਤਮਾ ਦੇ ਵਿੱਚ ਸੁਣ ਰਿਹਾ ਸੀ ਮੈਂ ਦੱਸਣਾ ਚਾਹੁੰਦਾ ਵਾਂ ਇਹ ਤੁਹਾਡੇ ਯੂ نو ਇੱਕ ਬਹੁਤ ਵੱਡੀ ਬਰਕਤ ਦਾ ਕਾਰਨ ਬਣੇਗਾ ਅਗਰ ਤੁਸੀਂ ਇਸ ਨੂੰ ਕਰੋਗੇ ਯੂ نو ਡੇਲੀ। ਹਰ ਰੋਜ਼ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਤੁਹਾਡੀ ਸੰਗਤੀ, ਤੁਹਾਡੀ ਫੈਲੋਸ਼ਿਪ ਜਿਹੜੀ ਪਵਿੱਤਰ ਆਤਮਾ ਦੇ ਨਾਲ ਹੋਣੀ ਚਾਹੀਦੀ ਹੈ, ਕਿਉਂਕਿ
ਜਦੋਂ ਪ੍ਰਭੂ ਯਿਸੂ ਮਸੀਹ ਜਾਣ ਵਾਲੇ ਸੀ ਉਹਨਾਂ ਨੇ ਕਿਹਾ ਸੀ ਕਿ ਮੈਂ ਤੁਹਾਨੂੰ ਇੱਕ ਸਹਾਇਕ ਬਖਸ਼ਾਂਗਾ ਜਿਹੜਾ ਉਹ ਸਹਾਇਕ ਹਮੇਸ਼ਾ ਜਿਹੜਾ ਤੁਹਾਡੇ ਨਾਲ ਰਹੇਗਾ ਅਤੇ ਜਿਹੜਾ ਪਵਿੱਤਰ ਆਤਮਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਉਹ ਹਮੇਸ਼ਾ ਸਾਡੇ ਨਾਲ ਰਹਿਣ ਵਾਲੇ ਨੇ ਆਮੇਨ ਹਾਲੇਲੂਇਆ ਸੋ ਇਸ ਲਈ ਮੈਂ ਤੁਹਾਨੂੰ ਦੱਸਦਾ ਵਾਂ ਡੇਲੀ ਤੁਹਾਡੀ ਜਿਹੜੀ ਸੰਗਤੀ ਫੈਲੋਸ਼ਿਪ ਜਿਹੜੀ ਪਵਿੱਤਰ ਆਤਮਾ ਦੇ ਨਾਲ ਹੋਣੀ ਚਾਹੀਦੀ ਹੈ ਸੋ ਇਸ ਲੋਕਡਾਊਨ ਦੇ ਵਿੱਚ ਯੂ ਨੋ ਸਾਡੇ ਕੋਲ ਲੋਟ ਆਫ ਟਾਈਮ ਹੈ ਬਹੁਤ ਜ਼ਿਆਦਾ ਸਮਾਂ ਆ ਅਸੀਂ ਜਿਹੜਾ ਪਵਿੱਤਰ ਆਤਮਾ ਦੇ ਨਾਲ ਯੂ ਨੋ ਟਾਈਮ ਸਪੈਂਡ ਕਰ ਸਕਦੇ ਹਾਂ ਆਪਣੇ ਬਾਪ ਦੇ ਨਾਲ ਪਿਤਾ ਦੇ ਨਾਲ ਪਰਮੇਸ਼ੁਰ ਦੇ ਨਾਲ ਆਪਣਾ ਟਾਈਮ ਸਪੈਂਡ ਕਰ ਸਕਦੇ ਹਾਂ ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਜਦੋਂ ਵੀ ਤੁਸੀਂ ਪ੍ਰਭੂ ਦੇ ਨਾਲ ਆਪਣਾ ਟਾਈਮ ਸਪੈਂਡ ਕਰਦੇ ਹੋ ਇੱਕ ਇੱਕ ਕੰਮ ਜ਼ਰੂਰ ਕਰਨਾ ਯੂ ਨੋ ਮੈਂ ਤੁਹਾਨੂੰ ਸੁਜੈਸਟ ਕਰਾਂਗਾ ਕਿ ਜਿਸ ਤਰ੍ਹਾਂ ਜਦੋਂ ਤੁਸੀਂ ਪਵਿੱਤਰ ਆਤਮਾ ਦੇ ਨਾਲ ਗੱਲ ਕਰਨੀ ਹੈ ਓਨਲੀ ਆਪਣੀ ਆਪਣਾ ਕਾਪੀ ਡਾਇਰੀ ਜੋ ਵੀ ਹੈ ਪੈੱਨ ਉਸਨੂੰ ਲਵੋ ਆਪਣੇ ਰੂਮ ਦੇ ਵਿੱਚ ਆਓ ਜਾਂ ਜਿੱਥੇ ਵੀ ਮੇ ਬੀ ਤੁਹਾਡੇ ਲਈ ਯੂ ਨੋ ਪੀਸਫੁੱਲ ਐਟਮੋਸਫੀਅਰ ਸ਼ਾਂਤੀ ਵਾਲੀ ਜਗ੍ਹਾ ਉਸ ਜਗ੍ਹਾ 'ਤੇ ਜਾਓ ਜਸਟ ਬੈਠ ਜਾਓ ਔਰ ਪ੍ਰਭੂ ਦੇ ਪਾਕ ਰੂਮ ਨੂੰ ਕਹੋ ਕਿ ਪਵਿੱਤਰ ਆਤਮਾ ਸੀ ਚਾਹੁੰਦੇ ਹਾਂ ਕਿ ਤੂੰ ਸਾਡੇ ਨਾਲ ਗੱਲਬਾਤ ਕਰ ਔਰ ਮੈਂ ਦੱਸਣਾ ਚਾਹੁੰਦਾ ਜਿਹੜਾ ਪਰਮੇਸ਼ੁਰ ਦਾ ਪਾਕ ਰੂਮ ਹੈ ਉਹ ਤੁਹਾਡੇ ਨਾਲ ਗੱਲ ਕਰੇਗਾ ਜੋ ਤੁਹਾਡੇ ਨਾਲ ਗੱਲ ਕਰਦਾ ਹੈ ਜੋ ਤੁਹਾਡੇ ਮਨ ਦੇ ਵਿੱਚ ਯੂ ਨੋ ਪਾਕ ਰੂਮ ਪਰਮੇਸ਼ੁਰ ਦੀਆਂ ਗੱਲਾਂ ਨੂੰ ਪਾਏਗਾ ਤੁਹਾਡੇ ਫਿਊਚਰ ਦੇ ਆਉਣ ਵਾਲੇ ਡਿਸੀਜ਼ਨ ਦੇਗਾ ਪਵਿੱਤਰ ਆਤਮਾ ਤੁਹਾਡੇ ਯੂ ਨੋ ਫਿਊਚਰ ਦੇ ਬਾਰੇ ਤੁਹਾਡੇ ਨਾਲ ਗੱਲਾਂ ਕਰੇਗਾ ਕਿ ਬੇਟਾ ਬੇਟੀ ਤੂੰ ਇਸ ਕੰਮ ਨੂੰ ਕਰਨਾ ਤੂੰ ਇਹ ਕੰਮ ਕਰ ਤੂੰ ਇਹ ਕੰਮ ਕਰ ਪਰ ਉਹ ਜਿਹੜੇ ਡਿਸੀਜ਼ਨ ਹੈ ਤੁਸੀਂ ਆਪਣੇ ਕੋਲ ਨੋਟ ਕਰੋ ਆਪਣੀ ਡਾਇਰੀ ਦੇ ਉੱਪਰ ਲਿਖੋ ਔਰ ਜਿਹੜੀ ਆਵਾਜ਼ ਨੂੰ ਤੁਸੀਂ ਸੁਣਦੇ ਜਿਹੜੇ ਡਿਸੀਜ਼ਨ ਨੂੰ ਤੁਸੀਂ ਸੁਣਦੇ ਹੋ ਉਹਨਾਂ ਨੂੰ ਲਿਖਣਾ ਲਿਖ ਕੇ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਪ੍ਰੈਕਟੀਕਲ ਦੇ ਵਿੱਚ ਸ਼ੁਰੂ ਕਰੋ ਔਰ ਮੈਂ ਬਿਲੀਵ ਕਰਦਾ ਵਾਂ ਸੱਚਮੁੱਚ ਜਿਹੜਾ ਪਰਮੇਸ਼ੁਰ ਦਾ ਪਾਕ ਰੂਹ ਹੈ ਪ੍ਰਭੂ ਦਾ ਅਨੁਗ੍ਰਹਿ ਆ ਉਹ ਤੁਹਾਡੇ ਨਾਲ ਤੁਹਾਡੇ ਉੱਤੇ ਹੋਏਗਾ ਔਰ ਤੁਸੀਂ ਆਪਣੀ ਯੂ ਨੋ ਸਪਿਰਚੁਅਲ ਲਾਈਫ ਦੇ ਵਿੱਚ ਅੱਗੇ ਜਿਹੜੇ ਵੱਧਦੇ ਜਾਓਗੇ ਸਭ ਲਈ ਹਾਲੇਲੂਇਆ ਹਾਲੇਲੂਇਆ ਸੋ ਅੱਜ ਮੈਂ ਯੂ ਨੋ ਬੜਾ ਜਿਹੜਾ ਪਰਮੇਸ਼ੁਰ ਦੇ ਵਚਨ ਦੇ ਵਿੱਚੋਂ ਟੋਪਿਕ ਦੇ ਉੱਪਰ ਪ੍ਰੀਚ ਕਰਨਾ ਚਾਹੁੰਦਾ ਵਾਂ ਯੂ ਨੋ ਪਿਛਲੇ ਕਾਫੀ ਦਿਨਾਂ ਤੋਂ ਜਦ ਤੱਕ ਅਸੀਂ ਫੇਸਬੁੱਕ 'ਤੇ ਲਾਈਵ ਹਾਂ ਆਪਾਂ ਸਿੱਖ ਰਹੇ ਹਾਂ ਕਿ ਬਲੈਸਿੰਗ ਦੇ ਬਾਰੇ ਜਾਂ ਅਲੱਗ ਅਲੱਗ ਜਿਹੜੇ ਟੋਪਿਕ ਨੇ ਉਸਦੇ ਬਾਰੇ ਸਿੱਖਿਆ ਆ ਲੇਕਿਨ ਜਿਹੜਾ ਅੱਜ ਆਪਾਂ ਸਿੱਖਾਂਗੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਪਵਿੱਤਰ ਬਾਈਬਲ ਨੂੰ ਖੋਲ੍ਹਾਂਗੇ ਆਪਾਂ ਜਲਦੀ ਜਿਹਾ ਖੋਲ੍ਹਾਂਗੇ ਆਪਾਂ ਪਹਿਲਾ ਕੋਰਿੰਥੀਆ ਅਗਰ ਤੁਹਾਡੇ ਕੋਲ ਆਪਣੇ ਕੋਲ ਬਾਈਬਲ ਹੈ ਜਲਦੀ ਦੇ ਨਾਲ ਉਸਨੂੰ ਖੋਲ੍ਹੋ ਪਹਿਲਾ ਕੋਰਿੰਥੀਆ ਉਸਦਾ ਇੱਕ ਅਧਿਆਇ ਉਸਦੀ 18 ਪਹਿਲਾ ਕੋਰਿੰਥੀਆ ਇੱਕ ਅਧਿਆਇ ਉਸਦੀ 18 ਸੋ ਅਗਰ ਤੁਹਾਡੇ ਕੋਲ ਬਾਈਬਲ ਹੈ ਤਾਂ ਆਪਣੀ ਬਾਈਬਲ ਨੂੰ ਖੋਲ੍ਹੋ ਔਰ ਇੱਕ ਅਧਿਆਇ ਉਸਦੀ 18 ਤੋਂ ਪੜ੍ਹਾਂਗੇ ਆਪਾਂ ਕੀ ਲਿਖਿਆ ਪੜ੍ਹਨਾ ਸਲੀਬ ਦੀ ਕਥਾ ਤਾਂ ਉਹਨਾਂ ਦੇ ਪਾਣੇ ਜਿਹੜੇ ਨਾਸ ਹੋ ਰਹੇ ਹਨ ਮੂਰਖਤਾ ਹੀ ਹੈ ਸੋ ਸਭ ਤੋਂ ਪਹਿਲੇ ਧਿਆਨ ਦੇ ਨਾਲ ਸਿੱਖਣਾ ਇਹ ਵਚਨ ਆਲਰੇਡੀ ਪਹਿਲੇ ਵੀ ਤੁਸੀਂ ਸਿੱਖਿਆ ਹੋਏਗਾ ਸੁਣਿਆ ਹੋਏਗਾ ਲੇਕਿਨ ਇਸ ਜਗ੍ਹਾ 'ਤੇ ਲਿਖਿਆ ਸਲੀਬ ਦੀ ਕਥਾ ਉਹਨਾਂ ਦੇ ਭਾਣੇ ਜਿਹੜੇ ਨਾਸ਼ ਹੋ ਰਹੇ ਨੇ ਮੂਰਖਤਾ ਹੀ ਹੈ ਪਰੰਤੂ ਜਿਹੜੇ ਯੂ ਨੋ ਕੀ ਲਿਖਿਆ ਪਰੰਤੂ ਸਾਡੇ ਭਾਣੇ ਸਾਡੇ ਲਈ ਜਿਹੜੇ ਬਚਾਏ ਜਾਂਦੇ ਹਨ ਪਰਮੇਸ਼ੁਰ ਦੀ ਸ਼ਕਤੀ ਆਮੇਨ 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 ਯੂ ਨੋ ਤੁਸੀਂ ਮੇਰੇ ਨਾਲ ਬੋਲੋ ਸਾਡੇ ਲਈ ਪਵਿੱਤਰ ਆਤਮਾ ਪਵਿੱਤਰ ਆਤਮਾ ਔਰ ਸਲੀਬ ਦੀ ਕਥਾ ਸਲੀਬ ਦੀ ਕਥਾ ਹੈ ਉਹ ਮੇਰੇ ਲਈ ਇੱਕ ਸਾਮਰਥ ਆ ਮੇਰੇ ਲਈ ਇੱਕ ਪਾਵਰ ਆ ਆਮੇਨ ਸੋ ਧਿਆਨ ਨਾਲ ਸਿੱਖਿਓ ਯੂ ਨੋ ਇਸ ਜਗ੍ਹਾ ਤੇ ਦੋ ਕੈਟਾਗਰੀ ਦੇ ਲੋਕ ਨੇ ਇੱਕ ਜਿਹੜੇ ਨਾਸ਼ ਹੋ ਰਹੇ ਨੇ ਲੇਕਿਨ ਇੱਕ ਜਿਹੜੇ ਬਚ ਰਹੇ ਨੇ ਸੋ ਜਿਹੜੇ ਬਚ ਰਹੇ ਨੇ ਉਹਨਾਂ ਦੇ ਲਈ ਇੱਕ ਸਾਮਰਥ ਹੈ ਜਿਹੜੀ ਸਲੀਬ ਦੀ ਕਥਾ ਆਮੇਨ ਆਮੇਨ ਤੇ ਜਿਹੜੇ ਨਾਸ਼ ਹੋ ਰਹੇ ਨੇ ਉਹਨਾਂ ਦੇ ਲਈ ਫੁਲਿਸ਼ਨੈਸ ਮੂਰਖਤਾ ਹੀ ਹੈ ਸੋ ਯੂ ਨੋ ਇਹ ਜਿਹੜੀ ਸਟੋਰੀ ਹੈ ਪਵਿੱਤਰ ਕੀ ਕਹਿਣਾ ਚਾਹਾਂਗੇ ਆਪਾਂ ਸਲੀਬ ਦੀ ਕਥਾ ਸਲੀਬ ਦੀ ਕਥਾ ਕੀ ਹੈ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦਾ ਵਾਟ ਇਜ਼ ਦ ਸਟੋਰੀ ਆਫ ਕ੍ਰੋਸ ਸਲੀਬ ਦੀ ਕਥਾ ਕੀ ਹੈ ਸਲੀਬ ਦੀ ਕਥਾ ਹੈ ਸਿੰਪਲ
ਗੋਸਪਲ ਸਮਝ ਰਹੀ ਯੈਸ ਅਗਰ ਅਗਰ ਤੁਹਾਨੂੰ ਨਹੀਂ ਪਤਾ ਤਾਂ ਤੁਸੀਂ ਪਲੀਜ਼ ਲਿਖ ਸਕਦੇ ਹੋ ਗੋਸਪਲ ਯਾ ਉਸਨੂੰ ਗੁੱਡ ਨਿਊਜ਼ ਕਹਿੰਦੇ ਆ ਗੁੱਡ ਨਿਊਜ਼ ਜਾਂ ਗੋਸਪਲ ਜਲਦੀ ਦੇ ਨਾਲ ਤੁਸੀਂ ਟਾਈਪ ਵੀ ਕਰ ਸਕਦੇ ਹੋ ਗੋਸਪਲ ਗੋਸਪਲ ਜੀ ਓ ਐਸ ਪੀ ਈ ਐਲ ਗੋਸਪਲ ਜਾਂ ਗੁੱਡ ਨਿਊਜ਼ ਉਹਨੂੰ ਕਿਹਾ ਜਾਂਦਾ ਹੈ ਜਾਂ ਪੰਜਾਬੀ ਦੇ ਵਿੱਚ ਉਸਨੂੰ ਖੁਸ਼ਖਬਰੀ ਕਿਹਾ ਗਿਆ ਆ ਸ਼ੁਭ ਸਮਾਚਾਰ ਕਿਹਾ ਗਿਆ ਸੋ ਇਹ ਸਲੀਬ ਦੀ ਕਥਾ ਆ ਗੋਸਪਲ ਸ਼ੁਭ ਸਮਾਚਾਰ ਔਰ ਸ਼ੁਭ ਸੰਦੇਸ਼ ਔਰ ਗੁੱਡ ਨਿਊਜ਼ ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਇਹ ਜਿਹੜੀ ਗੁੱਡ ਨਿਊਜ਼ ਹੈ ਖੁਸ਼ੀ ਦੀ ਖਬਰ ਆ ਔਰ ਸ਼ੁਭ ਸਮਾਚਾਰ ਹੈ ਬਾਈਬਲ ਦੇ ਵਿੱਚ ਵਚਨ ਦੇ ਵਿੱਚ ਆਲਰੇਡੀ ਲਿਖਿਆ ਆ ਇਟ ਲੁਕਸ ਲਾਈਕ ਏ ਫੁਲਿਸ਼ਨੈਸ ਇਹ ਇੱਕ ਮੂਰਖਤਾ ਦੀ ਤਰ੍ਹਾਂ ਲੱਗਦੀ ਹੈ ਕਿ ਜਿਸ ਤਰ੍ਹਾਂ ਯੂ ਨੋ ਇਹ ਮੂਰਖਤਾ ਵਾਲੀ ਗੱਲ ਆ ਬਚ ਬਿਲੀਵ ਕਰਨਾ ਸਿੰਪਲ ਜਿਹੜਾ ਪਰਮੇਸ਼ਵਰ ਦਾ ਵਚਨ ਹੈ ਇਟਸ ਵੈਰੀ ਈਜ਼ੀ ਬਹੁਤ ਬਹੁਤ ਆਸਾਨ ਹੈ ਇਸ ਦੇ ਵਿੱਚ ਕੋਈ ਸਵਾਲ ਨਹੀਂ ਹੈ ਮੈਂ ਪੜ੍ਹਿਆ ਲਿਖਿਆ ਨਹੀਂ ਹਾਂ ਜਾਂ ਮੈਂ ਪੜ੍ਹਿਆ ਲਿਖਿਆ ਵਾਂ ਜਾਂ ਤੁਸੀਂ ਪੜ੍ਹੇ ਲਿਖੇ ਨਹੀਂ ਹੋ ਜਾਂ ਪੜ੍ਹੇ ਲਿਖੇ ਹੋ ਇਟ ਡਜ਼ਨਟ ਮੈਟਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਇਸ ਦੇ ਵਿੱਚ ਪੜ੍ਹੇ ਅਤੇ ਅਨਪੜ੍ਹ ਦੀ ਕੋਈ ਵੀ ਗੱਲਬਾਤ ਨਹੀਂ ਹੈਗੀ ਓਨਲੀ ਜਿਹੜਾ ਸ਼ੁਭ ਸਮਾਚਾਰ ਹੈ ਗੁੱਡ ਨਿਊਜ਼ ਹੈ ਗੋਸਪਲ ਹੈ ਦੈਟ ਇਜ਼ ਵੈਰੀ ਵੈਰੀ ਈਜ਼ੀ ਟੂ ਅੰਡਰਸਟੈਂਡ ਉਹ ਬਹੁਤ ਆਸਾਨ ਹੈ ਸਮਝਣ ਦੇ ਲਈ ਔਰ ਆਪਣੇ ਜੀਵਨ ਦੇ ਵਿੱਚ ਪ੍ਰਭੂ ਦੀ ਆਸੀਸ਼ ਨੂੰ ਪਾਉਣ ਦੇ ਲਈ ਆਮੇਨ ਹਾਲੇਲੂਇਆ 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 ਸੋ ਇਸ ਕਰਕੇ ਇਹ ਗੁੱਡ ਨਿਊਜ਼ ਹੈ ਗੁੱਡ ਨਿਊਜ਼ ਸਾਡੇ ਲਈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕੀ ਹੈ ਗੁੱਡ ਨਿਊਜ਼ ਸਾਡੇ ਲਈ ਹੈ ਕਿ ਅਸੀਂ ਪਾਪ ਦੇ ਵਿੱਚ ਸੀ ਅਸੀਂ ਬਿਮਾਰੀ ਦੇ ਵਿੱਚ ਸੀ ਅਸੀਂ ਕਸ਼ਟ ਦੇ ਵਿੱਚ ਸੀ ਅਸੀਂ ਯੂ ਨੋ ਮੁਸ਼ਕਲ ਪਰੇਸ਼ਾਨੀ ਦੇ ਵਿੱਚ ਸੀ ਬਟ ਜੀਸਸ ਕ੍ਰਾਈਸਟ ਪ੍ਰਭੂ ਯੇਸ਼ੂ ਮਸੀਹ ਨੇ ਸਾਡੇ ਲਈ ਆਪਣੀ ਜਾਨ ਨੂੰ ਦੇ ਦਿੱਤਾ ਹੱਥਾਂ ਪੈਰਾਂ ਦੇ ਵਿੱਚ ਕੇ ਲਟਕਵਾਏ ਮਾਰੇ ਗਏ ਲੇਕਿਨ ਤੀਸਰੇ ਦਿਨ ਮੁਰਦਿਆਂ ਦੇ ਵਿੱਚ ਜੀ ਉੱਠੇ ਦੈਟ ਇਜ਼ ਅ ਸਿੰਪਲ ਗੁੱਡ ਨਿਊਜ਼ ਇੱਕ ਖੁਸ਼ੀ ਦੀ ਖਬਰ ਹੈ ਅਗਰ ਸਮਝ ਆ ਰਹੀ ਹੈ ਤੇ ਮੇਰੇ ਨਾਲ ਬੋਲੀਏ ਆਮੇਨ ਆਮੇਨ ਹਾਲੇਲੂਇਆ ਹਾਲੇਲੂਇਆ ਆਈ ਬਲੀਵ ਕਿ ਤੁਸੀਂ ਸਿੱਖ ਰਹੇ ਹੋ ਰਾਈਟ ਯੈਸ ਸੋ ਇਸ ਕਰਕੇ ਪਰਮੇਸ਼ੁਰ ਦਾ ਜਨ ਸੰਤ ਪੌਲਸ ਕਹਿੰਦਾ ਕੁਰੰਥੀਆਂ ਜਿਹੜੀ ਕੁਰੰਥੀਆਂ ਦੀ ਬੁੱਕ ਕੁਰੰਥੀਆਂ ਦੀ ਬੁੱਕ ਦਾ ਮਤਲਬ ਉਸ ਸਮੇਂ ਕੁਰੰਥੀਆਂ ਇੱਕ ਜਗ੍ਹਾ ਸੀ ਸਮਝ ਰਹੀ ਕੁਰੰਥੀਆਂ ਇੱਕ ਜਗ੍ਹਾ ਸੀ ਜਿਸ ਜਗ੍ਹਾ ਨੂੰ ਕਹਿ ਲਓ ਕਿ ਪਰਮੇਸ਼ੁਰ ਦੇ ਜਨ ਪੌਲਸ ਨੇ ਇਹ ਵਚਨ ਲਿਖ ਕੇ ਭੇਜਿਆ ਅੱਜ ਤਾਂ ਯੂ ਨੋ ਅਸੀਂ ਬਹੁਤ ਕੀ ਕਹਾਂਗੇ ਬਲੈਸਡ ਵਾਂ ਬਹੁਤ ਆਸੀਸ਼ ਵਾਲੇ ਹਾਂ ਸਾਡੇ ਕੋਲ ਯੂ ਨੋ ਅਸੀਂ ਮੇ ਬੀ ਕਿੰਨੀ ਕਿੰਨੀ ਦੂਰ ਤੱਕ ਪਹੁੰਚ ਨਹੀਂ ਸਕਦੇ ਲੇਕਿਨ ਸਾਡੇ ਕੋਲ ਇੱਕ ਇੱਕ ਸਾਧਨ ਆ ਮੇ ਬੀ ਯੂ ਨੋ ਫੇਸਬੁੱਕ ਲਾਈਵ ਜਾਂ ਯੂਟਿਊਬ ਲਾਈਵ ਜਾਂ ਕਿੰਨੇ ਪਲੇਟਫਾਰਮ ਨੇ ਸੋਸ਼ਲ ਮੀਡੀਆ ਦੇ ਜਿਹਦੇ ਰਾਹੀਂ ਅਸੀਂ ਆਪਣਾ ਇੱਕ ਜਿਹੜਾ ਮੈਸੇਜ ਹੈ ਜਿਸ ਥੋੜ੍ਹੀ ਦੇਰ ਦੇ ਵਿੱਚ ਕਿੰਨਿਆਂ ਤੱਕ ਪਹੁੰਚਾ ਸਕਦੇ ਹਾਂ ਲੇਕਿਨ ਉਹਨਾਂ ਸਮਿਆਂ ਦੇ ਵਿੱਚ ਫੇਸਬੁੱਕ ਯੂਟਿਊਬ ਸੋਸ਼ਲ ਮੀਡੀਆ ਨਹੀਂ ਸੀ ਹੈਗਾ ਔਰ ਜਿਹੜੇ ਵਚਨਸ ਨੇ ਜਾਂ ਮੈਸੇਜ ਹੁੰਦੇ ਸੀ ਪਰਮੇਸ਼ੁਰ ਦੇ ਜਨ ਦੇ ਦੁਆਰਾ ਉਹ ਚਿੱਠੀਆਂ ਦੇ ਰਾਹੀਂ ਲੈਟਰਸ ਦੇ ਰਾਹੀਂ ਜਿਹੜੇ ਦੂਸਰੀ ਕਲੀਸੀਆਵਾਂ ਤੱਕ ਪਹੁੰਚਾਏ ਜਾਂਦੇ ਸੀ ਸੋ ਇਹ ਜਿਹੜਾ ਲੈਟਰ ਕੁਰੰਥੀਆ ਲਿਖਿਆ ਨਾ ਅਗਰ ਤੁਸੀਂ ਬਾਈਬਲ ਤੁਹਾਡੇ ਕੋਲ ਹੈ ਤੁਸੀਂ ਇਹਦੀ ਉੱਪਰਲੀ ਹੈਡਿੰਗ ਪੜ੍ਹੋ ਉੱਥੇ ਲਿਖਿਆ ਹੋਇਆ ਫਸਟ ਕੁਰੰਥੀਆ ਅੱਗੇ ਲਿਖਿਆ ਹੋਇਆ ਨੂੰ ਕੁਰੰਥੀਆ ਨੂੰ ਦੈਟ ਮੀਨਸ ਕਿ ਜਿਹੜਾ ਵਚਨ ਉਸ ਸਮੇਂ ਦੇ ਜਿਹੜੇ ਕਲੀਸੀਆ ਸੀ ਕੁਰੰਥੀਆ ਦੀ ਉਹਨਾਂ ਨੂੰ ਲਿਖਿਆ ਗਿਆ ਤੇ ਪਰਮੇਸ਼ੁਰ ਦਾ ਜਨ ਸੰਤ ਪੌਲਸ ਸਿਖਾਉਣਾ ਚਾਹੁੰਦਾ ਸੀ ਕਿ ਤੁਸੀਂ ਜਿਹੜੀ ਕੀ ਕਹਿਣਾ ਚਾਹੀਦਾ ਸਲੀਬ ਦੀ ਕਥਾ ਉਹਨੂੰ ਫੁਲਿਸ਼ਨੈਸ ਨਾ ਸਮਝ ਲੈਣਾ ਤੇ ਤੁਸੀਂ ਵੀ ਜਿਹੜੇ ਮੈਨੂੰ ਵਾਚ ਕਰ ਰਹੇ ਹੋ ਜਾਂ ਦੇਖਣਾ ਹੈ ਤੁਸੀਂ ਇਹਨੂੰ ਫੁਲਿਸ਼ਨੈਸ ਨਾ ਸਮਝ ਲੈਣਾ ਇਹ ਫੁਲਿਸ਼ਨੈਸ ਨਹੀਂ ਹੈ ਮੂਰਖਤਾ ਨਹੀਂ ਹੈ ਜਿਹੜਾ ਪ੍ਰਭੂ ਯੇਸ਼ੂ ਮਸੀਹ ਦਾ ਨਾਮ ਹੈ ਉਹ ਸਿੱਖ ਸਾਮਰਥ ਵਾਲਾ ਨਾਮ ਹੈ ਜਿਹੜੀ ਗੋਸਪਲ ਗੁੱਡ ਨਿਊਜ਼ ਹੈ ਉਹਦੇ ਵਿੱਚ ਸਾਮਰਥ ਆ ਉਹਦੇ ਵਿੱਚ ਯੂਨੋ ਸ਼ਿਫਾ ਆ ਉਹਦੇ ਵਿੱਚ ਜ਼ਿੰਦਗੀ ਹੈ ਉਹਦੇ ਵਿੱਚ ਬਲੈਸਿੰਗ ਹੈ ਫਾਈਨੈਂਸ ਹੈ ਸਭ ਕੁਛ ਜਿਹੜੇ ਗੁੱਡ ਨਿਊਜ਼ ਉਹਦੇ ਵਿੱਚ ਸ਼ਾਮਿਲ ਆ ਆਮੇਨ ਆਮੇਨ ਹਾਲੇਲੂਇਆ ਸੋ ਇਸ ਕਰਕੇ ਵਚਨ ਦੇ ਵਿੱਚ ਲਿਖਿਆ ਗਿਆ ਆ ਜਿਹੜਾ ਪਰਮੇਸ਼ੁਰ ਦਾ ਜਨ ਸੰਤ ਪੌਲਸ ਸੀ ਉਹ ਉਸ ਸਮੇਂ ਦੀ ਕਲੀਸੀਆ ਨੂੰ ਲਿਖ ਰਿਹਾ ਕਹਿੰਦਾ ਇਸ ਨੂੰ ਤੁਸੀਂ ਮੂਰਖਤਾ ਦੀ ਗੱਲ ਨਾ ਮੰਨ ਲੈਣਾ ਬਟ ਇਟ ਇਜ਼ ਦਾ ਪਾਵਰ ਆਫ ਗੋਡ ਆਮੇਨ ਆਮੇਨ ਸਭ ਟਾਈਪ ਕਰੋ ਪਾਵਰ ਆਫ ਗੋਡ ਸਭ ਤੁਸੀਂ ਮੇਰੇ ਨਾਲ ਵੀ ਬੋਲ ਸਕਦੇ ਹੋ ਪਾਵਰ ਆਫ ਗੋਡ ਪਾਵਰ ਆਫ ਗੋਡ ਪਾਵਰ ਆਫ ਗੋਡ ਸਾਨੂੰ ਲੱਗਦਾ ਕਿ
ਕਿ ਸਿੰਪਲੀ ਜਸਟ ਵਚਨ ਸੁਣਾਤਾ ਸੁਣ ਲਿਆ ਯੂ ਨੋ ਇਟਸ ਨਾਟ ਸਿੰਪਲ ਇਟਸ ਅ ਪਾਵਰ ਆਫ ਗੋਡ ਇਹ ਪਰਮੇਸ਼ਵਰ ਦੀ ਸਾਮਰਥ ਹੈ ਆਮੇਨ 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 ਕੁਝ ਲੋਕ ਇਸ ਗੋਸਪਲ ਨੂੰ ਇਸ ਗੁਡ ਨਿਊਜ਼ ਨੂੰ ਯੂਨੋ ਸੁਣਨ ਤੋਂ ਸੁਣਾਉਣ ਤੋਂ ਬਹੁਤ ਜ਼ਿਆਦਾ ਯੂਨੋ ਉਹ ਸ਼ਰਮ ਫੀਲ ਕਰਦੇ ਨੇ ਇਨਸਲਟ ਫੀਲ ਕਰਦੇ ਨੇ ਅਗਰ ਯੂਨੋ ਆਪਾਂ ਅਲੱਗ ਅਲੱਗ ਜਗ੍ਹਾ 'ਤੇ ਰਹਿ ਰਹੇ ਹਾਂ ਮੇ ਬੀ ਈਵਨ ਕਿ ਕਈ ਵਾਰੀ ਜਿਹੜੇ ਰਿਸ਼ਤੇਦਾਰ ਜਾਂ ਸਾਡੇ ਆਂਢੀ ਗੁਆਂਢੀ ਸੱਜਣ ਮਿੱਤਰ ਅਗਰ ਉਹਨਾਂ ਨੂੰ ਪਤਾ ਲੱਗ ਜਾਏ ਜਾਂ ਜਾਣਨ ਕਿ ਇਹ ਚਰਚ ਜਾ ਰਹੇ ਨੇ ਯਿਸੂ ਮਸੀਹ ਦੇ ਆਰਾਧਿਕ ਨੇ ਸਮਝ ਆ ਰਹੀ ਉਹ ਯੂਨੋ ਬੜੇ ਉਲਟੇ ਪੁਲਟੇ ਸਵਾਲ ਕਰਨਗੇ ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਤੁਸੀਂ ਉਹਨਾਂ ਨੂੰ ਨਹੀਂ ਸੁਣਨਾ ਤੁਸੀਂ ਪ੍ਰਭੂ ਯਿਸੂ ਮਸੀਹ ਨੂੰ ਸੁਣਨਾ ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਤੁਹਾਡੇ ਲਈ ਲਹੂ ਬਹਾਇਆ ਹੈ ਤੁਹਾਡੇ ਰਿਸ਼ਤੇਦਾਰਾਂ ਨੇ ਤੁਹਾਡੇ ਲਈ ਲਹੂ ਨਹੀਂ ਬਹਾਇਆ ਤੁਹਾਡੇ ਗੁਆਂਢੀਆਂ ਨੇ ਤੁਹਾਡੇ ਲਈ ਲਹੂ ਨਹੀਂ ਬਹਾਇਆ ਲਹੂ ਜਿਹੜਾ ਬਹਾਇਆ ਗਿਆ ਆ ਉਹ ਯਿਸੂ ਮਸੀਹ ਨੇ ਲਹੂ ਬਹਾਇਆ ਆ ਇਸ ਕਰਕੇ ਓਨਲੀ ਯਿਸੂ ਮਸੀਹ ਦੀ ਆਵਾਜ਼ ਨੂੰ ਸੁਣਨਾ ਆ ਆਮੇਨ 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 ਉਸਦੀ ਗੁੱਡ ਨਿਊਜ਼ ਨੂੰ ਸੁਣਨਾ ਉਸਦੀ ਗੁੱਡ ਨਿਊਜ਼ ਨੂੰ ਪ੍ਰੀਚ ਕਰਨਾ ਹੈ ਤੇ ਅੱਜ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਇਸ ਚੀਜ਼ ਤੇ ਐਮਫਸਾਈਜ਼ ਦੇਣਾ ਚਾਹਾਂਗਾ ਆਰ ਯੂ ਅਸ਼ੇਮਡ ਅਗਰ ਤੁਸੀਂ ਯੂਨੋ ਤੁਹਾਡੇ ਕੋਲ ਕਾਪੀ ਪੈਨ ਹੈ ਤੁਸੀਂ ਲਿਖ ਸਕਦੇ ਹੋ ਆਰ ਯੂ ਅਸ਼ੇਮਡ ਸੋ ਜਿਸ ਦਾ ਮਤਲਬ ਹੈ ਕਿ ਅਸੀਂ ਸ਼ਰਮ ਫੀਲ ਕਰਦੇ ਹਾਂ ਵਚਨ ਨੂੰ ਸੁਣਾਉਣ ਦੇ ਲਈ ਜਾਂ ਆਪਣੇ ਆਪ ਨੂੰ ਯੂਨੋ ਪਬਲਿਕਲੀ ਇਹ ਡਿਕਲੇਅਰ ਕਰਨ ਦੇ ਲਈ ਕਿ ਮੈਂ ਬੰਦਗੀ 'ਤੇ ਜਾਂਦਾ ਵਾਂ ਜਾਂ ਮੈਂ ਚਰਚ ਦੇ ਵਿੱਚ ਜਾਂਦਾ ਵਾਂ ਕਿ ਅਸੀਂ ਸ਼ਰਮ ਫੀਲ ਕਰਦੇ ਹਾਂ ਅਤੇ ਮੈਂ ਅੱਜ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਚਾਹੇ ਪਿੰਡ ਦੇ ਵਿੱਚੋਂ ਚਾਹੇ ਸ਼ਹਿਰ ਦੇ ਵਿੱਚੋਂ ਚਾਹੇ ਆਪਣੀ ਜੋਬ ਪਲੇਸ ਦੇ ਵਿੱਚੋਂ ਬਿਜ਼ਨਸ ਦੇ ਵਿੱਚੋਂ ਜਿੱਥੇ ਵੀ ਹੋ ਡੂ ਨਾਟ ਫੀਲ ਸ਼ੇਮ ਸ਼ਰਮ ਨੂੰ ਫੀਲ ਨਹੀਂ ਕਰਨਾ ਪਰ ਤੁਹਾਡੇ ਲਈ ਗਰਵ ਹੋਣਾ ਚਾਹੀਦਾ ਕਿ ਮੈਂ ਯਿਸੂ ਮਸੀਹ ਦਾ ਆਰਾਧਕ ਹਾਂ ਮੈਂ ਯਿਸੂ ਮਸੀਹ ਦੀ ਯੂਨੋ ਬੇਟਾ ਹਾਂ ਮੈਂ ਯਿਸੂ ਮਸੀਹ ਦੀ ਬੇਟੀ ਹਾਂ ਇਹ ਸਾਡੇ ਲਈ ਸ਼ਰਮ ਦੀ ਗੱਲ ਨਹੀਂ ਹੋਣੀ ਚਾਹੀਦੀ ਸਾਡੇ ਲਈ ਇੱਕ ਗਰਵ ਦੀ ਗੱਲ ਹੋਣੀ ਚਾਹੀਦੀ ਹੈ ਕਿਉਂਕਿ ਜਿਹੜਾ ਸਾਡਾ ਪਰਮੇਸ਼ੁਰ ਹੈ ਜਿਹੜਾ ਸਾਡਾ ਆਰਾਧ ਜਿਸ ਦੀ ਅਸੀਂ ਆਰਾਧਨਾ ਕਰਦੇ ਹਾਂ ਉਹ ਡੈਡ ਨਹੀਂ ਹੈ ਮਰਿਆ ਹੈ ਨਹੀਂ ਹੈ ਉਹ ਜੀਵਤ ਆ ਯਿਸੂ ਮਸੀਹ ਦੇ ਨਾਮ ਦੇ ਵਿੱਚ ਆਮੇਨ ਫਿਰ ਸਾਨੂੰ ਸ਼ਰਮ ਦੀ ਲੋੜ ਨਹੀਂ ਹੈ ਕਿਉਂਕਿ ਅਸੀਂ ਮਰੇ ਹੋਏ ਨੂੰ ਨਹੀਂ ਮੰਨਦੇ ਜਿਹੜਾ ਬੋਲ ਨਹੀਂ ਸਕਦਾ ਜਿਹੜਾ ਸੁਣ ਨਹੀਂ ਸਕਦਾ ਜਿਹੜਾ ਦੇਖ ਨਹੀਂ ਸਕਦਾ ਮੇਰੀ ਗੱਲ ਸਮਝ ਰਹੇ ਹੋ ਯੈਸ ਜਿਸ ਦੀ ਅਸੀਂ ਆਰਾਧਨਾ ਕਰਦੇ ਹਾਂ ਉਹ ਦੇਖ ਸਕਦਾ ਸੁਣ ਸਕਦਾ ਬੋਲ ਸਕਦਾ ਸਾਡੀਆਂ ਪ੍ਰਾਰਥਨਾਵਾਂ ਦਾ ਉੱਤਰ ਦੇਣ ਵਾਲਾ ਯੂਨੋ ਉਹ ਪਰਮੇਸ਼ੁਰ ਆ ਇਸ ਕਰਕੇ ਇਹ ਸਾਡੇ ਲਈ ਇੱਕ ਗਰਵ ਦੀ ਇੱਕ ਬੋਲਡਨੈਸ ਦੀ ਗੱਲ ਹੋਣੀ ਚਾਹੀਦੀ ਹੈ ਕਿ ਮੈਂ ਯਿਸੂ ਮਸੀਹ ਨੂੰ ਮੰਨਦਾ ਹਾਂ ਆਮੇਨ ਕਿਸ ਨੂੰ ਆਮੇਨ ਕਰਨਾ ਹੁੰਦਾ ਆਮੇਨ ਜਿੰਨੇ ਵੀ ਪਰਮੇਸ਼ਰ ਦੇ ਬੇਟੇ ਤੇ ਬੇਟੀਆਂ ਸੀ ਉਹ ਬੜੇ ਯੂਨੋ ਇੱਕ ਜੋਰ ਦੇ ਨਾਲ ਯੂਨੋ ਇੱਕ ਬੜੇ ਕੌਨਫੀਡੈਂਸ ਦੇ ਨਾਲ ਲੋਕਾਂ ਦੇ ਸਾਹਮਣੇ ਉਹਨਾਂ ਪਬਲਿਕ ਦਾ ਸਾਹਮਣਾ ਕੀਤਾ ਔਰ ਉਹਨਾਂ ਨੇ ਆਪਣੇ ਰਿਸ਼ਤੇਦਾਰੀ ਦਾ ਸਾਹਮਣਾ ਕੀਤਾ ਪਬਲਿਕਲੀ ਉਹਨਾਂ ਨੇ ਡਿਕਲੇਅਰ ਕੀਤਾ ਕਿ ਮੈਂ ਪਰਮੇਸ਼ੁਰ ਦਾ ਬੇਟਾ ਵਾਂ ਮੈਂ ਪਰਮੇਸ਼ੁਰ ਦੀ ਬੇਟੀ ਹਾਂ ਕਿ ਅੱਜ ਸਾਡੇ ਕੋਲ ਉਹ ਦਮ ਹੈ ਕਿ ਸਾਡੇ ਕੋਲ ਅੱਜ ਉਹ ਸਾਮਰਥ ਹੈ ਕਿ ਅਸੀਂ ਪਬਲਿਕਲੀ ਡਿਕਲੇਅਰ ਕਰ ਪਾਈਏ ਕਿ ਮੈਂ ਪਰਮੇਸ਼ੁਰ ਦਾ ਬੇਟਾ ਵਾਂ ਮੈਂ ਪਰਮੇਸ਼ੁਰ ਦੀ ਬੇਟੀ ਹਾਂ ਕਿ ਸਾਨੂੰ ਸ਼ਰਮ ਆ ਜਾਂਦੀ ਹੈ ਜਦੋਂ ਅਸੀਂ ਮੇ ਬੀ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਬੈਠਦੇ ਹਾਂ ਜਾਂ ਭੈਣ ਭਰਾਵਾਂ ਦੇ ਵਿੱਚ ਬੈਠਦੇ ਹਾਂ ਜਾਂ ਆਪਣੇ ਪਿੰਡ ਦੇ ਵਿੱਚ ਬੈਠਦੇ ਹਾਂ ਕਿ ਸਾਨੂੰ ਸ਼ਰਮ ਆਉਂਦੀ ਕਹਿਣ ਲੱਗਿਆ ਕਿ ਮੈਂ ਚਰਚ ਜਾਂਦਾ ਵਾਂ ਮੈਂ ਪਰਮੇਸ਼ੁਰ ਦਾ ਯੂਨੋ ਆਰਾਧਕ ਵਾਂ ਅਗਰ ਤੁਸੀਂ ਸ਼ਰਮ ਕਰਦੇ ਹੋ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਗੋਡ ਵਿਲ ਆਲਸੋ ਫੀਲ ਸ਼ੇਮ ਉਹ ਤੁਹਾਨੂੰ ਬਲੈਸ ਕਰਨ ਲੱਗਿਆ ਵੀ ਸ਼ਰਮ ਫੀਲ ਕਰੇਗਾ ਸੋ ਇਸ ਕਰਕੇ ਡੂ ਨਾਟ ਫੀਲ ਸੋ ਜਿਹੜੇ ਅੱਜ ਡਿਸੀਜਨ ਲੈਣਗੇ ਕਿ ਮੈਂ ਸ਼ਰਮ ਫੀਲ ਨਹੀਂ ਕਰਾਂਗਾ ਅਸੀਂ ਯੂਨੋ ਇੱਕ ਪੂਰੇ ਕੌਨਫੀਡੈਂਸ ਦੇ ਨਾਲ ਕਹਾਂਗੇ ਕਿ ਮੈਂ ਪਰਮੇਸ਼ੁਰ ਦਾ ਬੇਟਾ ਹਾਂ ਮੈਂ ਪਰਮੇਸ਼ੁਰ ਦੀ ਬੇਟੀ ਹਾਂ ਮੈਂ ਚਰਚ ਜਾਣ ਵਾਲਾ ਹਾਂ ਤੁਸੀਂ ਟਾਈਪ ਕਰਕੇ ਦੱਸ ਸਕਦੇ ਹੋ ਜਾਂ ਬੋਲ ਸਕਦੇ ਹੋ ਕਿ ਮੈਂ ਯੂਨੋ ਕੌਨਫੀਡੈਂਸ ਦੇ ਨਾਲ ਡਿਕਲੇਅਰ ਕਰਾਂਗਾ ਕਿ ਮੈਂ ਪਰਮੇਸ਼ੁਰ ਦਾ ਬੇਟਾ ਹਾਂ ਹਾਲੇਲੂਇਆ ਸੋ ਤੁਸੀਂ ਸ਼ਰਮ ਨੂੰ ਫੀਲ ਨਹੀਂ ਕਰਨਾ ਪੂਰੇ ਕੌਨਫੀਡੈਂਸ ਦੇ ਨਾਲ ਕਹਿਣਾ ਮੈਂ ਪਰਮੇਸ਼ੁਰ ਦਾ ਬੇਟਾ ਹਾਂ ਮੈਂ ਪਰਮੇਸ਼ੁਰ ਦੀ ਬੇਟੀ ਹਾਂ ਰੋਮੀਆਂ ਦੀ ਪੱਤਰੀ ਅਗਰ ਤੁਹਾਡੇ ਕੋਲ ਵਚਨ ਹੈ ਜਲਦੀ ਦੇ ਨਾਲ ਖੋਲੋ ਰੋਮੀਆਂ ਦੀ ਪੱਤਰੀ ਉਸਦਾ ਥੈਂਕ ਯੂ ਜੀਸਸ ਰੋਮੀਆਂ ਦੀ ਪੱਤਰੀ ਉਸਦਾ 1 ਦੇ ਉਸਦੀ 16 ਇਸ ਤਰ੍ਹਾਂ ਕਿਹਾ ਪੜ੍ਹੀਏ ਮੈਂ ਤਾਂ ਅੰਜੀਲ ਤੋਂ ਸ਼ਰਮਾਉਂਦਾ ਨਹੀਂ ਆਮੇਨ
ਬਾਈਬਲ ਦੇ ਵਿੱਚ ਵਚਨ ਦੇ ਵਿੱਚ ਪਰਮੇਸ਼ਵਰ ਦਾ ਜਨ ਸੰਤ ਪੌਲਸ ਇਸ ਪੱਤਰ ਨੂੰ ਇਸ ਵਚਨ ਨੂੰ ਲਿਖਦਾ ਕਹਿੰਦਾ ਮੈਂ ਕੀ ਲਿਖਿਆ ਮੈਂ ਤਾਂ ਅੰਜੀਲ ਤੋਂ ਸ਼ਰਮਾਉਂਦਾ ਨਹੀਂ ਵਾਓ ਪ੍ਰੇਜ਼ ਗੋਡ ਯੂ ਨੋ ਜਦੋਂ ਮੈਂ ਇਸ ਵਚਨ ਨੂੰ ਪੜ੍ਹਦਾ ਹਾਂ ਨਾ ਰੀਲੀ ਆਈ ਫੀਲ ਮੈਂ ਮਹਿਸੂਸ ਕਰਦਾ ਹਾਂ ਇੱਕ ਇੱਕ ਕੌਨਫੀਡੈਂਸ ਨੂੰ ਗਰਵ ਨੂੰ ਕਿਉਂਕਿ ਪਰਮੇਸ਼ਵਰ ਦਾ ਜਿਹੜਾ ਜਨ ਸੰਤ ਪੌਲਸ ਸੀ ਉਹ ਕਹਿੰਦਾ ਆਮ ਨੋਟ ਅਸ਼ੇਮਡ ਕਹਿੰਦਾ ਮੈਨੂੰ ਸ਼ਰਮ ਨਹੀਂ ਆਉਂਦੀ ਸਮਝ ਆ ਰਹੀ ਕਹਿੰਦਾ ਮੈਂ ਤਾਂ ਅੰਜੀਲ ਤੋਂ ਸ਼ਰਮਾਉਂਦਾ ਨਹੀਂ ਆ ਜਿਹੜਾ ਸ਼ਬਦ ਅੰਜੀਲ ਕਈਆਂ ਨੂੰ ਹੋ ਸਕਦਾ ਨਹੀਂ ਪਤਾ ਹੋਏਗਾ ਲੇਕਿਨ ਮੈਂ ਦੱਸਣਾ ਚਾਹੁੰਦਾ ਜਿਹੜਾ ਸ਼ਬਦ ਅੰਜੀਲ ਹੈ ਸਮਝ ਆ ਰਹੀ ਜਦੋਂ ਆਪਾਂ ਪੜ੍ਹਦੇ ਮਤੀ ਦੀ ਅੰਜੀਲ ਮਰਕਸ ਦੀ ਅੰਜੀਲ ਲੂਕਾ ਦੀ ਅੰਜੀਲ ਯਹੂਨਾ ਦੀ ਅੰਜੀਲ ਜਿਹੜਾ ਸ਼ਬਦ ਅੰਜੀਲ ਹੈ ਇਹ ਅੰਜੀਲ ਸ਼ਬਦ ਗੋਸਪਲ ਆ ਸਮਝ ਆ ਰਹੀ ਗੋਸਪਲ ਹੈ ਗੁੱਡ ਨਿਊਜ਼ ਹੈ ਖੁਸ਼ੀ ਦੀ ਖਬਰ ਹੈ ਅੰਜੀਲ ਸ਼ਬਦ ਦਾ ਮਤਲਬ ਗੁੱਡ ਨਿਊਜ਼ ਸ਼ੁਭ ਸਮਾਚਾਰ ਸੋ ਸੰਤ ਪੌਲਸ ਇਸ ਜਗ੍ਹਾ ਤੇ ਪਰਮੇਸ਼ਵਰ ਦਾ ਜਨ ਕਹਿੰਦਾ ਕਹਿੰਦਾ ਮੈਂ ਖੁਸ਼ਖਬਰੀ ਨੂੰ ਸੁਣਾਉਣ ਤੋਂ ਸ਼ਰਮਾਉਂਦਾ ਨਹੀਂ ਆ ਆਮੇਨ ਆਮੇਨ ਸਮਝ ਰਹੇ ਹੋ ਯੈਸ ਮੈਂ ਖੁਸ਼ਖਬਰੀ ਨੂੰ ਸੁਣਾਉਣ ਤੋਂ ਸ਼ਰਮਾਉਂਦਾ ਨਹੀਂ ਤੇ ਕੀ ਕੀ ਅੱਜ ਮੈਂ ਸ਼ਰਮਾਵਾਂਗਾ ਕੀ ਅੱਜ ਤੁਸੀਂ ਸ਼ਰਮਾਓਗੇ ਅਗਰ ਤੁਸੀਂ ਵੀ ਸੰਤ ਪੌਲਸ ਦੀ ਤਰ੍ਹਾਂ ਕਹਿਣਾ ਚਾਹੁੰਦੇ ਹੋ ਮੇਰੇ ਨਾਲ ਮਿਲ ਕੇ ਕਹਿ ਸਕਦੇ ਹੋ ਜਾਂ ਤੁਸੀਂ ਟਾਈਪ ਕਰ ਸਕਦੇ ਹੋ ਆਈ ਵਿਲ ਨੋਟ ਬੀ ਅਸ਼ੇਮਡ ਮੈਨੂੰ ਅੰਜੀਲ ਤੋਂ ਸ਼ਰਮ ਨਹੀਂ ਆਏਗੀ ਤੁਸੀਂ ਮੇਰੇ ਨਾਲ ਬੋਲ ਸਕਦੇ ਹੋ ਜਾਂ ਟਾਈਪ ਕਰ ਸਕਦੇ ਹੋ ਮੈਨੂੰ ਅੰਜੀਲ ਤੋਂ ਮਤਲਬ ਗੋਸਪਲ ਤੋਂ ਗੁੱਡ ਨਿਊਜ਼ ਤੋਂ ਪ੍ਰਭੂ ਦੇ ਵਚਨ ਤੋਂ ਸ਼ਰਮ ਨਹੀਂ ਆਵੇਗੀ ਆਮੇਨ ਆਮੇਨ ਸਮਝਾ ਨਹੀਂ ਕਿ ਸਕਦੇ ਇਹ ਨਹੀਂ ਕਿ ਅਸੀਂ ਰਿਸ਼ਤੇਦਾਰੀ ਦੇ ਵਿੱਚ ਗਏ ਹਾਂ ਜਾਂ ਕਿਤੇ ਗਏ ਹਾਂ ਸਮਝਾ ਨਹੀਂ ਔਰ ਉੱਥੇ ਅਸੀਂ ਆਪਣੇ ਆਪ ਨੂੰ ਲੋਕਾਂ ਦੀ ਕੋਸ਼ਿਸ਼ ਕਰੀਏ ਇਹ ਆਪਣੇ ਆਪ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰੀਏ ਕਿ ਨਹੀਂ ਯਾਰ ਮ
हालेलुया। मैं परमेश्वर का की है कमा बेटा मां। थैंक यू जीसस। सो इस करके परमेश्वर का जन लिखता कहता मैं परमेश्वर दे वचन नु सुनाउन तो शर्माउंदा नहीं। आमें। आमें। लिखिया इस लई जो हरेक नेचा वान दी मुक्ति दे लई परमेश्वर दी शक्ति है। किस नामिन के नाम है आमें। यू नो अब पहला की सिख रहे सी पहला की सिख रहे सी अपना सलीब दी कथा उत्थे भी की लिखिया सी कि जड़ा गॉस्पल है ओ पावर है। यस आमें। आमें। ध्यान दे नाल सिखना उस जगह ते भी संत पॉलस ने कहा जड़ा गॉस्पल है सलीब है शक्ति लिखिया मैं अंजील तो शर्मांदा नहीं इसलिए जो ओ हरेक ने चावां दी मुक्ति दे लई परमेश्वर दी शक्ति है। प्रभु दी की है शक्ति। सो ए पावर है गॉस्पल कला गॉस्पल स्टोरी नहीं है जिहड़ियां स्टोरियां मैं तुहानूं दसना चाहुंदा ओह असीं बड़ियां बुक्स दे विच पढ़ सकते हैं नॉवल्स पढ़ सकते हैं और यू नो मे बी की कहना चाहवां कि आपां लाइब्रेरी दे विच जाके किन्नियां हिस्टोरिकल बुक्स पढ़ सकते हैं ਉਹ ਇੱਕ ਸਟੋਰੀ ਹੈ ਉਹ ਸਟੋਰੀ ਨੂੰ ਪੜੋਗੇ ਨਥਿੰਗ ਇਜ਼ ਗੋਇੰਗ ਟੂ ਹੈਪਨ ਕੁਝ ਵੀ ਹੋਣ ਵਾਲਾ ਨਹੀਂ ਹੈ ਸਿਰਫ ਤੁਹਾਡੇ ਕੋਲ ਹੈਡ ਨੋਲਜ ਹੋਏਗੀ ਲੇਕਿਨ ਜਿਹੜੀ ਸਟੋਰੀ ਬਾਈਬਲ ਦੇ ਵਿੱਚ ਰਿਕਾਰਡ ਕੀਤੀ ਗਈ ਹੈ ਜਿਹੜਾ ਗੋਸਪਲ ਬਾਈਬਲ ਦੇ ਵਿੱਚ ਲਿਖਿਆ ਗਿਆ ਜਦੋਂ ਤੁਸੀਂ ਇਸ ਵਚਨ ਨੂੰ ਪੜੋਗੇ ਇਸ ਗੋਸਪਲ ਨੂੰ ਪੜੋਗੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਤੁਹਾਡੀ ਲਾਈਫ ਬਦਲੇਗੀ ਯਿਸੂ ਮਸੀਹ ਦੇ ਨਾਮ ਦੇ ਵਿੱਚ ਆਮੇਨ ਤੁਹਾਡੀ ਸਟੋਰੀ ਬਦਲੇਗੀ ਯਿਸੂ ਮਸੀਹ ਦੇ ਨਾਮ ਦੇ ਵਿੱਚ ਤੁਹਾਡੇ ਘਰ ਦੇ ਹਾਲਾਤ ਬਦਲਣਗੇ ਜਦੋਂ ਤੁਸੀਂ ਇਸ ਗੋਸਪਲ ਨੂੰ ਇਹ ਸਟੋਰੀ ਨੂੰ ਪੜੋਗੇ ਇਹ ਡੈਡ ਸਟੋਰੀ ਨਹੀਂ ਹੈਗੀ ਆਮੇਨ ਆਮੇਨ ਇਹ ਡੈਡ ਸਟੋਰੀ ਨਹੀਂ ਹੈ ਦੂਸਰੀਆਂ ਕਿਤਾਬਾਂ ਦੀ ਤਰ੍ਹਾਂ
ਮੈਂ ਵੀ ਜਿਸ ਤਰ੍ਹਾਂ ਆਪਾਂ ਜਦੋਂ ਛੋਟੇ ਹੁੰਦੇ ਸੀ ਮੈਂ ਵੀ ਬੜੀਆਂ ਸਟੋਰੀਆਂ ਸੁਣਦੇ ਸੀ ਮੈਂ ਵੀ ਰੂਪ ਬਸੰਤ ਦੀ ਕਹਾਣੀ ਸੁਣਦੇ ਸੀ ਕਿੰਨੀਆਂ ਸਟੋਰੀਆਂ ਕਿੰਨੀਆਂ ਕਹਾਣੀਆਂ ਮੈਂ ਵੀ ਮੈਨੂੰ ਤਾਂ ਹੁਣ ਯਾਦ ਵੀ ਨਹੀਂ ਜਿਹੜੀਆਂ ਦਾਦੀਆਂ ਨਾਨੀਆਂ ਮੈਂ ਵੀ ਸੁਣਾਉਂਦੇ ਸੀ ਸਮਝਾ ਗਏ ਸੋ ਇਹ ਸਟੋਰੀ ਡੈਡ ਸਟੋਰੀ ਨਹੀਂ ਹੈ ਫੇਕ ਸਟੋਰੀ ਨਹੀਂ ਹੈ ਇਟਸ ਨੋਟ ਏ ਫੇਕ ਸਟੋਰੀ ਰੀਅਲ ਸਟੋਰੀ ਹੈ ਲਿਵਿੰਗ ਸਟੋਰੀ ਹੈ ਜਿਹਦੇ ਵਿੱਚ ਪਾਵਰ ਹੈ ਸਾਮਰਥਿਆ ਆਮੇਨ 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 ਮੈਨੂੰ ਇੱਕ ਵਾਰੀ ਗੱਲ ਯਾਦ ਆ ਰਹੀ ਹੈ ਉਸ ਸਮੇਂ ਮੈਂ ਬਹੁਤ ਯੰਗ ਸੀ ਮੈਂ ਵੀ ਸਟੱਡੀ ਕਰ ਰਿਹਾ ਸੀ ਅਸੀਂ ਰਾਜਸਥਾਨ ਦੇ ਵਿੱਚ ਗਏ ਰਾਜਸਥਾਨ ਦੇ ਵਿੱਚ ਸਾਡੇ ਕੋਲ ਜਿਹੜੇ ਬਾਈਬਲ ਦੀਆਂ ਛੋਟੀਆਂ ਛੋਟੀਆਂ ਬੁੱਕਸ ਸੀਗੀਆਂ ਨਿਊ ਟੈਸਟਮੈਂਟ ਨਵਾਂ ਨੇਮ ਸੀਗੇ ਔਰ ਜਦੋਂ ਅਸੀਂ ਉਹ ਉੱਥੇ ਪਿੰਡਾਂ ਦੇ ਵਿੱਚ ਮੈਂ ਜਦੋਂ ਡਿਸਟ੍ਰੀਬਿਊਟ ਕਰ ਰਿਹਾ ਸੀ ਵੰਡ ਰਿਹਾ ਸੀ ਸਮਝੋ ਜੀ ਸੋ ਇੱਕ ਗਲੀ ਦੇ ਵਿੱਚ ਜਦੋਂ ਮੈਂ ਐਂਟਰ ਕੀਤਾ ਉੱਥੇ ਜਦੋਂ ਮੈਂ ਜਿਹੜੇ ਨਿਊ ਟੈਸਟਮੈਂਟ ਜਦੋਂ ਮੈਂ ਉਹ ਵੰਡ ਰਿਹਾ ਸੀ ਔਰ ਉਸ ਜਗ੍ਹਾ 'ਤੇ ਇੱਕ ਯੰਗ ਵੂਮੈਨ ਜਿਹੜੀ ਲੜਕੀ ਸੀ ਉਹ ਬਾਹਰ ਆਈ ਅਤੇ ਉਹ ਦੇਖ ਰਹੀ ਅਤੇ ਉਹਨੇ ਸੋਚਿਆ ਕਿ ਜਿਹੜਾ ਇਹ ਪਰਸਨ ਆ ਇਹ ਕਿਤਾਬਾਂ ਵੇਚਣ ਵਾਲਾ ਆ ਸਮਝ ਰਹੀ ਉਹ ਮੈਨੂੰ ਜਲਦੀ ਦੇ ਨਾਲ ਆ ਕੇ ਪੁੱਛਣ ਲੱਗੀ ਕਹਿੰਦੀ ਕਿ ਕੋਈ ਕੋਈ ਸਟੋਰੀ ਬੁੱਕ ਹੈ ਜਾਂ ਕੋਈ ਬਿਊਟੀ ਟਿਪਸ ਬੁੱਕ ਹੈ ਜਿਸ ਨੂੰ ਅਸੀਂ ਪੜ੍ਹ ਸਕੀਏ ਮੈਂ ਕਿਹਾ ਮੇਰੇ ਕੋਲ ਕੋਈ ਬਿਊਟੀ ਟਿਪਸ ਕਿਤਾਬ ਨਹੀਂ ਹੈ ਲੇਕਿਨ ਮੇਰੇ ਕੋਲ ਇੱਕ ਕਿਤਾਬ ਹੈ ਜਿਹੜੀ ਤੇਰੀ ਲਾਈਫ ਨੂੰ ਬਦਲ ਸਕਦੀ ਹੈ ਪਾਵਰ ਮੈਨੂੰ ਪਤਾ ਹੈ ਉਸ ਸਾਮਰਥ ਦਾ ਗੁੱਡ ਨਿਊਜ਼ ਦਾ ਕਿ ਉਹਦੇ ਵਿੱਚ ਕਿੰਨੀ ਸਾਮਰਥ ਹੈ ਔਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਜਦੋਂ ਤੁਸੀਂ ਪਛਾਣਗੇ ਜਦੋਂ ਤੁਸੀਂ ਜਾਣਗੇ ਕਿ ਗੁੱਡ ਨਿਊਜ਼ ਦੇ ਵਿੱਚ ਸਾਮਰਥ ਹੈ ਪਾਵਰ ਹੈ ਤੁਹਾਡੀ ਲਾਈਫ ਤੁਹਾਡੀ ਸਟੋਰੀ ਬਦਲ ਜਾਵੇਗੀ ਯਿਸੂ ਮਸੀਹ ਦੇ ਨਾਮ ਵਿੱਚ ਆਮੇਨ ਹਾਲੇਲੂਇਆ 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 ਸਮਝ ਰਹੇ ਹੋ ਯੈਸ ਸੋਚ ਕਰਕੇ ਇਵਨ ਸੰਤ ਪੌਲਸ ਪਰਮੇਸ਼ਵਰ ਦਾ ਜਨ ਕਹਿੰਦਾ ਆਮ ਨਾਟ ਸ਼ੈਮ ਟੂ ਪ੍ਰੀਚ ਦਾ ਗੋਸਪਲ ਮੈਨੂੰ ਸ਼ਰਮ ਨਹੀਂ ਆਉਂਦੀ ਵਚਨ ਸੁਣਾਉਣ ਤੋਂ ਤੇ ਮੈਂ ਤੁਹਾਨੂੰ ਹੀ ਦੱਸਣਾ ਚਾਹੁੰਦਾ ਜਿੰਨੇ ਤੁਸੀਂ ਮੈਨੂੰ ਵਾਚ ਕਰ ਰਹੇ ਹੋ ਪ੍ਰਭੂ ਦੇ ਨਾਲ ਜੁੜ ਚੁੱਕੇ ਹੋ ਅੱਜ ਇਹ ਤੁਸੀਂ ਫੈਸਲਾ ਕਰਨਾ ਹੈ ਸ਼ਰਮਾਉਣਾ ਨਹੀਂ ਹੈ ਕਿਸੇ ਵੀ ਜਗ੍ਹਾ ਤੇ ਕਿ ਮੈਂ ਇਹ ਉਹ ਮੈਂ ਉਹ ਬੋਲਡਲੀ ਸਮਝਾ ਰਹੀ ਇਸ ਚੀਜ਼ ਨੂੰ ਡਿਕਲੇਅਰ ਕਰਨਾ ਮੈਂ ਪਰਮੇਸ਼ਵਰ ਦਾ ਬੇਟਾ ਹਾਂ ਮੈਂ ਪਰਮੇਸ਼ਵਰ ਦੀ ਬੇਟੀ ਹਾਂ ਕਿਸ ਨੂੰ ਆਮੀਨ ਕਹਿਣਾ ਹੈ ਆਮੇਨ ਹਾਲੇਲੂਇਆ ਹਾਲੇਲੂਇਆ ਜਿੱਥੇ ਕਿਤੇ ਵੀ ਜਾਓ ਪ੍ਰੀਚ ਦ ਗੋਸਪਲ ਗੁੱਡ ਨਿਊਜ਼ ਪ੍ਰੀਚ ਕਰ ਦੋ ਸਮਝਾ ਜੀ ਜਿਹੜੇ ਪ੍ਰੀਚਿੰਗ ਗੁੱਡ ਨਿਊਜ਼ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਇਹ ਨਹੀਂ ਹੈ ਕਿ ਇਕੱਲੇ ਮੈਂ ਪ੍ਰੀਚ ਕਰਨੀ ਇਹ ਇਕੱਲੇ ਪਾਸਟਰ ਦਾ ਕੰਮ ਹੈ ਇਕੱਲੇ ਅਪੋਸਟਲ ਦਾ ਕੰਮ ਪ੍ਰੋਫਿਟ ਦਾ ਕੰਮ ਹੈ ਇਹ ਓਨਲੀ ਯੂ ਨੋ ਮੇਰਾ ਕੰਮ ਨਹੀਂ ਹੈ ਇਹ ਜਿਹੜੇ ਤੁਸੀਂ ਮੈਨੂੰ ਦੇਖ ਰਹੇ ਹੋ ਆਲ ਆਫ ਯੂ ਜਿੰਨੇ ਵੀ ਤੁਸੀਂ ਹੋ ਇਹ ਤੁਹਾਡਾ ਕੰਮ ਆ ਯੂ ਨੋ ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਗੁੱਡ ਨਿਊਜ਼ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਗੁੱਡ ਨਿਊਜ਼ ਖੁਸ਼ੀ ਦੀ ਖਬਰ ਇਜ਼ ਲਾਈਕ ਏ ਸੀਡ ਸਮਝ ਰਹੀ ਯੈਸ ਇਟ ਇਜ਼ ਲਾਈਕ ਏ ਸੀਡ ਅਗਰ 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 ਤੁਹਾਡੇ ਕੋਲ ਕਾਪੀ ਪੈਨ ਹੈ ਤੁਸੀਂ ਲਿਖ ਸਕਦੇ ਹੋ ਟਾਈਪ ਕਰ ਸਕਦੇ ਹੋ ਬੋਲ ਸਕਦੇ ਹੋ ਜਿਹੜਾ ਵਚਨ ਹੈ ਇਟ ਇਜ਼ ਲਾਈਕ ਏ ਸੀਡ ਇਹ ਬੀਜ ਦੀ ਤਰ੍ਹਾਂ ਹੈ ਆਮੇਨ ਆਮੇਨ ਲਿਖੋ ਵਚਨ ਬੀਜ ਦੀ ਤਰ੍ਹਾਂ ਹੈ ਕਮੈਂਟ ਵਿੱਚ ਤੁਸੀਂ ਮੈਂ ਵੀ ਲਿਖ ਸਕਦੇ ਹੋ ਤਾਂ ਕਿ ਤੁਸੀਂ ਰੱਜ ਜਾਓ ਤੁਹਾਨੂੰ ਪੱਕਾ ਹੋ ਜੇ ਜਿਹੜਾ ਵਚਨ ਹੈ ਉਹ ਇੱਕ ਬੀਜ ਦੀ ਤਰ੍ਹਾਂ ਹੈ ਜਲਦੀ ਦੇ ਨਾਲ ਟਾਈਪ ਕਰੋ ਕਿਉਂਕਿ ਫਿਰ ਆਪਾਂ ਜਲਦੀ ਦੇ ਨਾਲ ਅੱਗੇ ਜਾਣਾ ਹੈ ਥੈਂਕ ਯੂ ਜੀਸਸ ਸੋ ਮੈਂ ਤੁਹਾਨੂੰ ਦੱਸਣਾ ਚਾਹਾਂ ਜਿਹੜਾ ਵਚਨ ਇੱਕ ਬੀਜ ਦੀ ਤਰ੍ਹਾਂ ਹੈ ਕਿਉਂਕਿ ਮੈਂ ਨੇ ਕਹਿੰਦਾ ਬਾਈਬਲ ਦੇ ਵਿੱਚ ਵਚਨ ਦੇ ਵਿੱਚ ਲਿਖਿਆ ਯਿਸੂ ਮਸੀਹ ਨੇ ਵੀ ਕਿਹਾ ਕਹਿੰਦਾ ਇੱਕ ਬੀਜਣ ਵਾਲਾ ਨਿਕਲਿਆ ਉਹਨੇ ਬੀਜ ਬੀਜਿਆ ਸਮਝ ਲਈ ਉਹਨੇ ਬੀਜ ਬੀਜਿਆ ਆਪਣੀ ਸਟੋਰੀ ਪਤਾ ਹੈ ਉਸ ਜਗ੍ਹਾ ਤੇ ਲਿਖਿਆ ਹੈ ਜਿਹੜਾ ਕੁਝ ਬੀਜ ਸੀ ਉਹ ਕੰਡਿਆਂ ਦੇ ਵਿੱਚ ਡਿੱਗਿਆ ਕੁਝ ਪੱਥਰਾਂ ਦੇ ਵਿੱਚ ਡਿੱਗਿਆ ਕੁਝ ਰਾਹ ਤੇ ਡਿੱਗਿਆ ਲੇਕਿਨ ਬਾਈਬਲ ਵਿੱਚ ਲਿਖਿਆ ਕੁਝ ਚੰਗੀ ਜ਼ਮੀਨ ਦੇ ਵਿੱਚ ਡਿੱਗਿਆ ਆਮੇਨ ਆਮੇਨ ਲਿਖਿਆ ਕੁਝ ਚੰਗੀ ਜ਼ਮੀਨ ਦੇ ਵਿੱਚ ਡਿੱਗਿਆ ਜਿਹੜਾ ਚੰਗੀ ਜ਼ਮੀਨ ਦੇ ਵਿੱਚ ਬੀਜ ਗਿਆ ਸੀ ਬਾਈਬਲ ਦੇ ਵਿੱਚ ਲਿਖਿਆ ਆ ਉਹ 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 ਉੱਗਿਆ ਵਧਿਆ ਸਮਝਿਆ ਜੀ ਔਰ ਉਹ ਫਲ ਨੂੰ ਲੈ ਕੇ ਆਇਆ ਔਰ ਅੱਗੇ ਲਿਖਿਆ ਕੁਝ 30 ਗੁਣਾ ਕੁਝ 60 ਗੁਣਾ ਕੁਝ 100 ਗੁਣਾ ਫਲ ਨੂੰ ਲੈ ਕੇ ਆਇਆ ਸਮਝ ਰਹੇ ਹੋ ਯੈਸ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਯੂ ਨੋ ਅਗਰ ਤੁਸੀਂ ਅਨਨੋਨ ਪਰਸਨ ਨੂੰ ਮਿਲਦੇ ਹੋ ਮੇਬੀ ਆਪਣੇ ਰਿਸ਼ਤੇਦਾਰਾਂ ਨੂੰ ਮਿਲਦੇ ਹੋ ਸਿੰਪਲੀ ਇੱਕ ਵਾਰ ਮੈਂ ਤੁਹਾਨੂੰ ਕਹਾਂਗਾ ਆਪਣੀ ਲਾਈਫ ਦੇ ਵਿੱਚ ਇੱਕ ਵਾਰ ਉਹਦੇ ਨਾਲ ਜ਼ਰੂਰ ਵਚਨ ਦਾ ਬੀਜ ਬੀਜ ਦਿਓ ਗੋਸਪਲ ਬੀਜ ਦਿਓ ਗੁੱਡ ਨਿਊਜ਼ ਨੂੰ ਬੀਜ ਦਿਓ ਸਮਝ ਆ ਰਹੀ ਤੁਹਾਨੂੰ ਨਹੀਂ ਪਤਾ ਉਹ ਜਿਹੜੀ ਉਹਦੀ ਜਿਹੜੀ ਦਿਲ ਦੀ ਧਰਤੀ ਦਿਲ ਦੀ ਜ਼ਮੀਨ ਹੈ ਉਹ ਕੰਡਿਆਂ ਦੀ ਤਰ੍ਹਾਂ ਆ ਜਾਂ ਪੱਥਰਾਂ ਦੀ ਤਰ੍ਹਾਂ ਆ ਜਾਂ ਇੱਕ ਕੱਚੀ ਜ਼ਮੀਨ ਦੀ ਤਰ੍ਹਾਂ ਆ
एनी हाउ किसी तरह की भी जमीन हुई अगर वह बीज उस दिल के चले गया मैं तुम दसना चाहवागा वह बीज एक दिन जरूर फलदार बन जाएगा आमीन तो मैं तुम परमेश्वर के जनसन पॉलस के बारे दस रहा यू नो उनकी लाइफ के भी जो सीड बीजा गया वचन बीजा गया एक समा सी जदों वह पॉलस प्रभु के लोगों मारता उन्होंने वढ़ता उन्होंने अगेंस्ट बहुत ज्यादा पक्का विरोधी सीगा संत पॉलस लेकिन एक समा आया जदों प्रभु यीशु मसीह ने उसकी जिंदगी दे विच वचन बीज दिता वह खुद गुड न्यूज खुशी की खबर नूं अंजील का प्रचारक बन गया आमीन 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 सो इस करके तुहानूं प्रीच करन दे लई इह नहीं कि तुहाडे कोल चर्च नहीं है सिंपल अपने रिश्तेदार मे बी जिथे भी हो तुसी उन्हें सिंपल गॉस्पल प्रीच कर दो कि यीशु मसीह ने तेरे लिए जान दी यीशु मसीह ने तेरे लिए लहू बहाया कोई बीमार है उसने दस दो यीशु मसीह ने बिलीव कर परमेश्वर का जन भी कहते मैं शर्मा नहीं मैं शर्मा नहीं सो नैक्सट मैं तुम दसना चाहवा यीशु मसीह जिस जगह ते भी गए उन्हें प्रीच किया प्रीच किया प्रीच किया yes. किसी में समझ yes. मत्ती दी अंजील जल्दी दे नाल आपां पढ़ांगे मत्ती दी अंजील उसका चार अध्याय उसी ते ही पढ़ो जल्दी दे नाल अगर अपने को नोट करना है नोट कर लो मत्ती दी अंजील उसका चार अध्याय ओके पढ़िए यीशु सारी गलील विच फिरदा होया उन्हां दियां समाजां विच उपदेश दिंदा अते राज दी खुशखबरी दा प्रचार करदा आमीन सुतान नाल सिखना इस जगह ते लिखिया यीशु मसीह सारी गलील विच फिरदा होया आमीन आमीन सारी गलील विच फिरदा होया यू नो गलील उस समय जगह दा नाम सी यीशु मसीह यू नो पैदल उन्होंने चल के प्रीच कीता उन समय दे विच कारां बाइक जहाज रेला नहीं सी यीशु मसीह पैदल चल चल के पिंडां दे विच शहरां दे विच प्रीच कर रहा सी क्योंकि यीशु मसीह नूं पता सी गुड न्यूज वचन दी सामर्थता यस आमेन समझ यस प्रीच कर रहा सी पर अज मैं तुहानूं सिखाना चाहुंदा वां जिस जगह ते भी ओ टीच करो सिखा दो बोल दो सीड नू बीज जड़ा सीड है बीज है उसनू बीज दियो मैं तुम दसना चाहना अगर तुहाडे गॉस्पल दे नाल अगर तुहाडे एक शब्द दे नाल किसे दी लाइफ बच गई है तो पवित्र बाइबल दे विच लिखा आ हैवन दे विच स्वर्ग दे विच समझा रही yes. एक बहुत वड़ा सेलिब्रेशन हुंदा है एक जो पापी पछताप करता है प्रभु दे वालों मुड़ पैंदा है आमेन समझ रहे हो यस सो इस करके नेवर हेजिटेट समझ रही यस हेजिटेट नहीं होना शर्म नु फील नहीं करना कि मैं की वचन सुनावा मेनू तो वचन पता नहीं समझ रही सिंपल दस दो कि यीशु मसीह तेनु बचा सकता है यीशु मसीह दे बिलीव कर तेरे दिन तेरी लाइफ जड़ी वो बदली जा सकती है आमीन आमीन सो यीशु मसीह ने खुद इस काम नु किया लिखिया यीशु मसीह जिस जिस जगह ते गया उन्हें प्रीच किया समझ रही की पढ़िया बा जिस जगह ते गया यीशु मसीह ने प्रीच किया प्रचार किया हाँ अगे पढ़ना की लिखिया अते लोकां विचों सारे रोग अते सारी मांदगी नु हटाउंदा सी और सारे सूर्या देश विच ओदी तुम पै गई अते उन्ना सबना रोगियां नू जेड़े कई प्रकार दे रोगां अते दुखां विच फसे हुए सन अते जिन्ना नू भूत चिंबड़े हुए सन
ਅਤੇ ਮਿਰਗੀ ਵਾਲਿਆਂ ਅਤੇ ਅਧਰੰਗੀਆਂ ਨੂੰ ਉਹਦੇ ਕੋਲ ਲਿਆਏ ਔਰ ਉਸਨੇ ਉਹਨਾਂ ਨੂੰ ਚੰਗੇ ਕੀਤਾ। ਆਮੇਨ ਆਮੇਨ। ਸੋ ਇਸ ਜਗ੍ਹਾ ਤੇ ਆਪਾਂ ਪੜ੍ਹ ਰਹੇ ਹਾਂ ਯਿਸੂ ਮਸੀਹ ਗਏ, ਪ੍ਰੀਚ ਕੀਤਾ, ਬਿਮਾਰਾਂ ਨੂੰ ਚੰਗੇ ਕੀਤਾ, ਜਿਹੜੇ ਦੁਸ਼ਟ ਆਤਮਾ ਦੇ ਵਿੱਚ ਫਸੇ ਹੋਏ ਲੋਕ ਸੀ ਉਹਨਾਂ ਦੇ ਲਈ ਪ੍ਰਾਰਥਨਾ ਕੀਤੀ, ਉਹ ਡਿਲੀਵਰ ਹੋਏ, ਸਮਝਿਆ ਜੀ, ਉਹ ਆਜ਼ਾਦ ਹੋ ਗਏ। ਇਸ ਨੂੰ ਆਮੇਨ ਕਹਿਣਾ ਹੁੰਦਾ। ਆਮੇਨ। ਇਹ ਸਿੰਪਲ ਗੁੱਡ ਨਿਊਜ਼ ਦੀ ਇੱਕ ਸਾਮਰਥ ਪਾਵਰ ਹੈ। ਮੇ ਬੀ ਸਾਨੂੰ ਸਮਝ ਨਹੀਂ ਆਉਣੀ, ਸਮਝਣ ਨਹੀਂ ਆਉਣੀ, ਮਤਲਬ ਅਸੀਂ ਸੋਚਾਂਗੇ ਯਾਰ ਸਿੰਪਲ ਗੱਲ ਹੈ, ਬਟ ਯੂ ਡੋਂਟ ਨੋ, ਤੁਹਾਨੂੰ ਨਹੀਂ ਪਤਾ ਜਿਹੜੀ ਸਿੰਪਲ ਗੱਲ ਹੈ ਉਹ ਕਿਸੇ ਦੀ ਲਾਈਫ ਨੂੰ ਬਦਲ ਸਕਦੀ ਹੈ। ਆਮੇਨ। ਸਮਝਿਆ ਜੀ? ਯੈਸ। ਕਿਸੇ ਦੀ ਲਾਈਫ ਨੂੰ ਉਹ ਤਬਦੀਲ ਕਰ ਸਕਦੀ ਹੈ। ਯੈਸ। ਸਮਝਿਆ? ਯੈਸ। ਸੋ ਇਸ ਕਰਕੇ ਪ੍ਰਭੂ ਦੇ ਫੋਲੋਅਰ ਬਲੀਵਰ ਹੋਣ ਦੇ ਕਰਕੇ ਸ਼ਰਮਾਉਣਾ ਨਹੀਂ ਹੈ, ਕਿਉਂਕਿ ਦੇਰ ਇਜ਼ ਅ ਪਾਵਰ ਇਨ ਦਾ ਗੋਸਪਲ। ਗੋਸਪਲ ਦੇ ਵਿੱਚ ਪਾਵਰ ਹੈ, ਗੁੱਡ ਨਿਊਜ਼ ਦੇ ਵਿੱਚ ਪਾਵਰ ਹੈ, ਜਿਹੜੀ ਸਾਡੀ ਸਟੋਰੀ ਨੂੰ ਬਦਲਦੀ ਹੈ। ਆਮੇਨ। ਸਮਝ ਰਹੇ? ਯੈਸ। ਹਾਲੇਲੂਇਆ। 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 ਯੂ ਨੋ, ਮੈਂ ਦੱਸਣਾ ਚਾਹੁੰਦਾ ਵਾਂ, ਜਦੋਂ ਪ੍ਰਭੂ ਯਿਸੂ ਸੀ, ਆਪਾਂ ਨੂੰ ਪਤਾ ਆ, ਇੱਕ ਵਾਰੀ ਲਿਖਿਆ ਆ, ਜਦੋਂ ਉਹ ਜਾ ਰਹੇ ਸੀ, ਲਿਖਿਆ ਪੈਂਡੇ ਤੋਂ ਥੱਕ ਕੇ ਇੱਕ ਖੂਹ ਦੇ ਉੱਪਰ ਬੈਠ ਗਏ। ਯਹੂਨਾ ਦੀ ਅੰਜੀਲ ਉਸਦੇ 4 ਦੇ 6 ਅਤੇ ਵਿੱਚ ਪੜ੍ਹਾਂਗੇ। ਉਸਦੀ 6 ਅਧ ਵਿੱਚ ਕੀ ਲਿਖਿਆ? ਲਿਖਿਆ, ਅਰ ਉੱਥੇ ਯਕੂਬ ਦਾ ਖੂਹ ਸੀ, ਯਿਸੂ ਪੈਂਡੇ ਤੋਂ ਥੱਕ ਕੇ ਉਸ ਖੂਹ ਦੇ ਉੱਤੇ ਬੈਠ ਗਿਆ। ਉਹ ਦੁਪਹਿਰ ਦਾ ਵੇਲਾ ਸੀ। ਲਿਖਿਆ, ਸਾਮਰੀਆ ਦੀ ਇੱਕ ਤੀਵੀਂ ਪਾਣੀ ਭਰਨ ਆਈ, ਯਿਸੂ ਨੇ ਉਹਨੂੰ ਆਖਿਆ, ਮੈਨੂੰ ਜਲ ਪਿਲਾ। ਯਿਸੂ ਮਸੀਹ ਖੂਹ ਦੇ ਉੱਪਰ ਬੈਠੇ ਹੋਏ ਨੇ ਔਰ ਇੱਕ ਤੀਵੀਂ ਜਿਹੜੀ ਸਾਮਰੀਆ ਜਗ੍ਹਾ ਦਾ ਨਾਮ ਸੀ, ਉਸ ਜਗ੍ਹਾ ਤੋਂ ਆਈ ਤੇ ਉਸ ਨੂੰ ਯਿਸੂ ਮਸੀਹ ਕਹਿਣ ਲੱਗਾ, ਮੈਨੂੰ ਪਾਣੀ ਪਿਲਾ। ਸੋ ਜਲਦੀ ਨਾਲ ਤੁਸੀਂ ਟਾਈਪ ਕਰੋ, ਸਾਮਰੀਆ ਦੀ ਤੀਵੀ। ਮੇਰੇ ਨਾਲ ਬੋਲੋ, ਸਾਮਰੀਆ ਦੀ ਤੀਵੀ। ਸਾਮਰੀਆ ਦੀ ਤੀਵੀ। ਬੋਲੋ, ਸਾਮਰੀਆ ਦੀ ਤੀਵੀ। ਸਾਮਰੀਆ ਦੀ ਤੀਵੀ। ਜਲਦੀ ਨਾਲ ਤੁਸੀਂ ਟਾਈਪ ਕਰ ਸਕਦੇ ਹੋ ਔਰ ਆਪਣੇ ਕੋਲ ਲਿਖ ਸਕਦੇ ਹੋ। ਮੈਂ ਸਾਮਰੀ ਤੀਵੀ ਦੇ ਬਾਰੇ ਥੋੜ੍ਹਾ ਜਿਹਾ ਬੋਲਣਾ ਚਾਹਵਾਂ, ਦੈਨ ਆਪਾਂ ਅੱਗੇ ਚੱਲਾਂਗੇ। ਧਿਆਨ ਦੇ ਨਾਲ ਸਿੱਖਣਾ, ਯਿਸੂ ਮਸੀਹ ਖੂਹ ਦੇ ਉੱਪਰ ਬੈਠ ਕੇ ਆ ਔਰ ਸਾਮਰੀਆ ਦੀ ਇੱਕ ਤੀਵੀਂ ਉਸ ਜਗ੍ਹਾ ਤੇ ਪਾਣੀ ਭਰਨ ਦੇ ਲਈ। ਧਿਆਨ ਦੇ ਨਾਲ ਸਿੱਖਣਾ, ਜਿਹੜੀ ਇਹ ਸਾਮਰੀਆ ਦੀ ਤੀਵੀਂ ਸੀ, ਜਦੋਂ ਤੁਸੀਂ ਇਸਦੀ ਬੈਕਗ੍ਰਾਉਂਡ ਪੜ੍ਹਦੇ ਹੋ, ਇਹਦੀ ਬੈਕਗ੍ਰਾਉਂਡ ਅੱਛੀ ਨਹੀਂ ਸੀ। ਧਿਆਨ ਦੇ ਨਾਲ ਸਿੱਖਣਾ, ਇਹਦੀ ਬੈਕਗ੍ਰਾਉਂਡ ਅੱਛੀ ਨਹੀਂ, ਇਹਦੀ ਲਾਈਫ ਸਹੀ ਨਹੀਂ ਹੈ, ਇੱਕ ਪਾਪਨ ਔਰਫ ਹੈ। ਸਮਝਾ ਲਈ? ਔਰ ਕੀ ਕਹਿਣਾ ਚਾਹਵਾਂਗੇ ਕਿ ਜਿਹੜੀ ਇਸ ਜਗ੍ਹਾ 'ਤੇ ਲਿਖਿਆ ਨਾ, ਜਿਹੜੇ ਇਵਨ ਜਿਹੜੀ ਜਗ੍ਹਾ ਸੀ ਸਾਮਰੀਆ, ਉਹ ਜਗ੍ਹਾ ਵੀ ਕਹਿ ਲਓ ਕਿ ਇੱਕ ਬੈਕਵਰਡ ਕਹਿ ਲਓ ਇਲਾਕਾ ਸੀਗਾ। ਸਮਝ ਰਹੀ? ਯੈਸ। ਅਤੇ ਯਿਸੂ ਮਸੀਹ ਨੇ ਜਦੋਂ ਇਸ ਨੂੰ ਦੇਖਿਆ, ਧਿਆਨ ਦੇ ਨਾਲ ਸਿੱਖਣਾ, ਯਿਸੂ ਮਸੀਹ ਨੇ ਇਸ ਔਰਤ ਨੂੰ ਕਿਹਾ ਕਿ ਮੈਨੂੰ ਪਾਣੀ ਪਿਲਾ। ਆਮੇਨ ਆਮੇਨ। ਮੈਨੂੰ ਪਾਣੀ ਪਿਲਾ। ਸਮਝਿਆ? ਯੈਸ। ਸੋ ਧਿਆਨ ਦੇਣਾ, ਯਿਸੂ ਮਸੀਹ ਨੇ ਕਿਹਾ, ਗਿਵ ਮੀ ਵਾਟਰ। ਇਹਦੇ 'ਤੇ ਥੋੜ੍ਹਾ ਜਿਹਾ ਮੈਂ ਹੋਰ ਤੁਹਾਨੂੰ ਦੱਸਣਾ ਚਾਹੁੰਦਾ, ਅਗਰ ਤੁਸੀਂ ਟਾਈਪ ਕਰ ਸਕਦੇ ਹੋ, ਲਿਖ ਸਕਦੇ ਹੋ, ਮੈਨੂੰ ਪਾਣੀ ਪਿਲਾ। ਇਹਦੇ ਬਾਰੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸਣਾ ਚਾਹੁੰਦਾ ਵਾਂ।
यू नो आज साडे लिए नॉर्मल है मे बी मेरे को पानी का ग्लास है मे बी जिन्हें भी मे बी इस जगह के टीम के बच्चे ने मे बी मैं इन्होंने कह सकता कि प्लीज कि आई एम हंगरी या मैं प्यासा वा मैं थर्स्टी प्लीज गिव मी अ ग्लास ऑफ वाटर मैं पानी पिलाओ राइट यस राइट यस बट ध्यान देना यीशु मसीह ने सामरी तीवी को पानी मंगया ओके यस यू नो उस समय जेडे सोशल समाजिक तौर पर ध्यान देना सीखना सामरिया का यहूदिया का आपस दे विच कोई भी मिलन वर्तन नहीं सी गा समझ रही यस जेडे ज्यूस सी यीशु मसीह एक ज्यूस बैकग्राउंड तो आए समझ रही एक इसराइल इसराइलाइट सी गे ते ए जेडी वूमेन है तीवी ए सामरी कह लो कि एक एहो जी कह लो कि कास्ट दे विच आई सी जिन्हां दा आपस दे विच कोई भी मिलन वर्तन नहीं सी ਮਿਲਣ ਵਰਤਨ ਨਹੀਂ ਸੀ ਹੈਗਾ ਯੈਸ ਸਮਝ ਰਹੇ ਹੋ ਯੈਸ ਹੁਣ ਧਿਆਨ ਨਾਲ ਸਿੱਖਣਾ ਯਿਸੂ ਮਸੀਹ ਨੇ ਕਿਹਾ ਕਿ ਮੈਨੂੰ ਪਾਣੀ ਪਿਲਾ ਧਿਆਨ ਦੇ ਨਾਲ ਸਿੱਖਣਾ ਯਿਸੂ ਮਸੀਹ ਨੇ ਸੋਸ਼ੀਅਲ ਧਿਆਨ ਦੇ ਨਾਲ ਸਿੱਖੋ ਸੋਸ਼ੀਅਲ ਜਿਹੜਾ ਰੂਲ ਸੀ ਉਸ ਸਮੇਂ ਦਾ ਉਹਨੂੰ ਬ੍ਰੇਕ ਕੀਤਾ ਆਮੇਨ ਆਮੇਨ ਸਮਝ ਆ ਰਹੀ ਉਸ ਨੂੰ ਕੀ ਕੀਤਾ ਬ੍ਰੇਕ ਕੀਤਾ ਉਸ ਨੂੰ ਤੋੜਿਆ ਯਿਸੂ ਮਸੀਹ ਨੇ ਉਸ ਸਮੇਂ ਦੀ ਜਿਹੜੀ ਟ੍ਰੈਡੀਸ਼ਨ ਸੀ ਜਾਂ ਰੀਤੀ ਰਿਵਾਜ ਸੀ ਕਿ ਜਿਹੜੇ ਯਹੂਦੀ ਉਹ ਮੇ ਬੀ ਕੋਈ ਸਾਮਰੀ ਔਰਤ ਤੇ ਜਾਂ ਕੋਈ ਵੀ ਇਹ ਸਾਮਰੀਆ ਦਾ ਉਹਨਾਂ ਤੋਂ ਕੁਛ ਲੈ ਦੇ ਨਹੀਂ ਸਕਦੇ ਖਾਣਾ ਪੀਣਾ ਨਹੀਂ ਹੈਗਾ ਉਹਨਾਂ ਦਾ ਆਪਸ ਦੇ ਵਿੱਚ ਬਟ ਯਿਸੂ ਮਸੀਹ ਨੇ ਉਸ ਟ੍ਰੈਡੀਸ਼ਨ ਨੂੰ ਬ੍ਰੇਕ ਕੀਤਾ ਕਿ ਨੋ ਆਈ ਹੈਵ ਟੂ ਡਰਿੰਕ ਮੈਂ ਪਾਣੀ ਪੀਣਾ ਚਾਹੁੰਦਾ ਸਮਝ ਆ ਰਹੀ ਅਤੇ ਜਦੋਂ ਤੁਸੀਂ ਇਸ ਸਟੋਰੀ ਨੂੰ ਪੜ੍ਹੋਗੇ ਤੇ ਇਸ ਸਟੋਰੀ ਦੇ ਵਿੱਚ ਜਿਹੜੀ ਔਰਤ ਸੀ ਉਸਨੇ ਖੁਦ ਕਿਹਾ ਕਹਿੰਦੀ ਕਿ ਤੁਸੀਂ ਯਹੂਦੀ ਹੋ ਮੈਂ ਸਾਮਰੀ ਔਰਤ ਹਾਂ ਸਮਝ ਰਹੀ ਕਿ ਤੂੰ ਇੱਕ ਯਹੂਦੀ ਹੋ ਕੇ ਮੇਰੇ ਤੋਂ ਪਾਣੀ ਕਿਵੇਂ ਮੰਗ ਸਕਦਾ ਹੈ ਯੈਸ ਤੂੰ ਮੇਰੇ ਤੋਂ ਪਾਣੀ ਕਿਵੇਂ ਮੰਗ ਸਕਦਾ ਹੈ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਪ੍ਰਭੂ ਯਿਸੂ ਮਸੀਹ ਨੇ ਸਭ ਕੁਝ ਬ੍ਰੇਕ ਕਰਦੇ ਮੈਂ ਪੁਆਇੰਟ ਤੇ ਆਉਣਾ ਚਾਹੁੰਦਾ ਹਾਂ ਯਿਸੂ ਮਸੀਹ ਨੇ ਉਸਨੂੰ ਸਿੰਪਲ ਦ ਲਵ ਆਫ ਗਾਡ ਪਰਮੇਸ਼ੁਰ ਦੇ ਪਿਆਰ ਨੂੰ ਇੱਕ ਸਿੰਪਲ ਗੋਸਪਲ ਨੂੰ ਗੁੱਡ ਨਿਊਜ਼ ਨੂੰ ਵਚਨ ਨੂੰ ਸਿਖਾ ਦਿੱਤਾ ਉਹਦੇ ਦਿਲ ਦੇ ਵਿੱਚ ਉਹਦੀ ਜ਼ਿੰਦਗੀ ਦੇ ਵਿੱਚ ਬੀਜ ਦਿੱਤਾ ਆਮੇਨ ਆਮੇਨ ਧਿਆਨ ਨਾਲ ਸਿੱਖਣਾ ਜਦੋਂ ਵਚਨ ਉਹਦੀ ਲਾਈਫ ਦੇ ਵਿੱਚ ਬੀਜਿਆ ਗਿਆ ਬਾਈਬਲ ਦੇ ਵਿੱਚ ਵਚਨ ਦੇ ਵਿੱਚ ਲਿਖਿਆ ਗਿਆ ਆ ਉਹ ਔਰਤ ਦੀ ਬੈਕਗ੍ਰਾਉਂਡ ਸਹੀ ਨਹੀਂ ਹੈ ਇੱਕ ਅੱਛੀ ਜਗ੍ਹਾ ਤਾਂ ਨਹੀਂ ਆ ਰਹੀ ਲੇਕਿਨ ਜਦੋਂ ਵਚਨ ਬੀਜਿਆ ਗਿਆ ਤੇ ਬਾਈਬਲ ਦੇ ਵਿੱਚ ਵਚਨ ਦੇ ਵਿੱਚ ਲਿਖਿਆ ਉਹ ਆਪਣੇ ਵਾਪਸ ਪਿੰਡ ਦੇ ਵਿੱਚ ਗਈ ਕੜਾ ਉਸ ਜਗ੍ਹਾ ਤੋਂ ਛੱਡਿਆ ਆਪਣੇ ਵਾਪਸ ਪਿੰਡ ਦੇ ਵਿੱਚ ਗਈ ਔਰ ਉਸ ਜਗ੍ਹਾ ਤੇ ਜਾ ਕੇ ਦੱਸਿਆ ਕਿ ਆਈ ਹੈਵ ਕੀ ਲਿਖਿਆ ਮੈਂ ਮਸੀਹਾ ਨੂੰ ਸਮਝ ਆ ਰਹੀ ਮੈਂ ਮਸੀਹਾ ਨੂੰ ਮੈਂ ਇੱਕ ਨਬੀ ਨੂੰ ਮਿਲਿਆ ਆ ਜਿਹਨੇ ਸਭ ਕੁਝ ਮੈਨੂੰ ਦੱਸ ਦਿੱਤਾ ਹੈ ਆਮੇਨ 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 ਤਾਂ ਬਾਈਬਲ ਵਿੱਚ ਲਿਖਿਆ ਉਸ ਤੀਵੀਂ ਦੇ ਕਰਕੇ ਸਮਝ ਆ ਰਹੀ ਮੇ ਬੀ ਕਿਆਲੀ ਆਇਤ ਦੇ ਵਿੱਚ ਲਿਖਿਆ ਚਾਰ ਦੀ ਕਿਆਲੀ ਪੜੋ ਜਲਦੀ ਦੇ ਨਾਲ ਪਰ ਉਸ ਦੇ ਵਚਨ ਦੇ ਕਾਰਨ ਸਭੋ ਕੁਛ ਸਭੋ ਮੈਨੂੰ ਦੱਸ ਦਿੱਤਾ ਅੱਗੇ ਲਿਖਿਆ ਚਾਲੀਆ ਦੇ ਵਿੱਚ ਸੋ ਉਹਨਾਂ ਨੇ ਸਾਮਰੀਆ ਸੋ ਉਹਨਾਂ ਸਾਮਰੀਆ ਨੇ ਜਾ ਕੇ ਉਸ ਦੇ ਕੋਲ ਆਏ ਤਾਂ ਉਸਨੇ ਅੱਗੇ ਅਰਜ਼ ਕੀਤੀ ਜੋ ਸਾਡੇ ਕੋਲ ਹੀ ਰਹੋ ਫਿਰ ਉਹ ਦੋ ਦਿਨ ਉੱਥੇ ਰਿਹਾ ਔਰ ਉਸ ਦੇ ਬਚਨ ਦੇ ਕਾਰਨ ਬਹੁਤਿਆਂ ਨੇ ਨੇਚਾ ਕੀਤੀ ਆਮੇਨ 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 ਬਹੁਤਿਆਂ ਨੇ ਕੀ ਕਰ ਲਈਏ ਨੇਚਾ ਯਿਸੂ ਮਸੀਹ ਨੇ ਸਿੰਪਲ ਪ੍ਰੀਚ ਕੀਤਾ ਸਿੰਪਲ ਗੁੱਡ ਨਿਊਜ਼ ਦਿੱਤੀ ਇਹ ਤੀਵੀ ਚਾਹੇ ਬਦਲ ਨਹੀਂ ਸਕਦੀ ਸਮਝ ਆ ਰਹੀ ਚਾਹੇ ਇੱਕ ਅੱਛੀ ਬੈਕਗ੍ਰਾਉਂਡ ਤੋਂ ਨਹੀਂ ਸੀ ਯਾਰ ਮੈਂ ਵੀ ਉਹਨੇ ਸਿੰਪਲ ਪ੍ਰੀਚ ਕੀਤਾ ਔਰ ਉਹਨਾਂ ਦੀ ਲਾਈਫ ਜਿਹੜੀ ਉਹ ਪਹੁੰਚਾਈ ਗਈ ਆਮੇਨ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਤੁਹਾਡੇ ਅੰਦਰ ਇੱਕ ਹਾਰਟ ਲਵ ਡਿਜ਼ਾਇਰ ਹੋਣੀ ਚਾਹੀਦੀ ਕਿ ਮੈਂ ਪ੍ਰੀਚ ਕਰਨਾ ਮੈਂ ਵਚਨ ਦੱਸਣਾ ਕਿਸੇ ਨੂੰ ਪ੍ਰਭੂ ਦੇ ਨਾਲ ਜੋੜਨਾ ਹੈ ਮੈਂ ਇੱਕ ਵਾਰੀ ਦੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਮੈਨੂੰ ਯਾਦ ਆ ਗਿਆ ਇੱਕ ਵਾਰੀ ਮੇ ਬੀ ਤੁਸੀਂ ਦੇਖਿਆ ਹੋਣਾ ਕਈ ਵਾਰੀ ਜਿਹੜੇ ਮੇ ਬੀ ਮੇਰੋ ਮੇ ਬੀ ਇੱਥੇ ਆਪਣੇ ਜਿਹੜੀ ਨਾਲ
ਕਹਿ ਲਓ ਕਿ ਮੰਡੀ ਹੈ, ਇਸ ਦੇ ਵਿੱਚ ਤੁਸੀਂ ਦੇਖਿਆ ਹੋਣਾ ਜਾਂ ਆਪਣੀ ਜਗ੍ਹਾ 'ਤੇ ਜਿਹੜੀ ਖੁੱਲ੍ਹੀ ਜਗ੍ਹਾ ਹੁੰਦੀ ਹੈ, ਇੱਕ ਕੀ ਉਹਨੂੰ ਕਹਿੰਦੇ ਮੇ ਬੀ ਝੁੱਗੀਆਂ ਵਾਲੇ ਜਿਨ੍ਹਾਂ ਨੂੰ ਕਹਿੰਦੇ ਨੇ, ਝੁੱਗੀਆਂ ਵਾਲੇ ਜਿਨ੍ਹਾਂ ਦੇ ਕੋਲ ਉਹਨਾਂ ਨੇ ਆਪਣਾ ਘਰ ਹੀ ਕਹਿ ਲਓ ਕਿ ਉਹਨਾਂ ਦੇ ਉੱਤੇ ਬਣਾਇਆ ਹੁੰਦਾ ਆ, ਰੇੜੇ ਦੇ ਉੱਪਰ ਉਹਨਾਂ ਆਪਣਾ ਘਰ ਬਣਾਇਆ ਹੁੰਦਾ ਹੈ, ਔਰ ਕੀ ਕਹਿਣਾ ਚਾਹੀਦਾ ਉਹ ਜਗ੍ਹਾ ਤੋਂ ਜਗ੍ਹਾ ਯੂਨੋ ਜਾਂਦੇ ਆ, ਆਪਣਾ ਡੇਰਾ ਲਾਉਂਦੇ ਆ ਔਰ ਉੱਥੇ ਰਹਿੰਦੇ ਆ, ਸਮਝ ਰਹੀ? ਤੇ ਇੱਕ ਦਿਨ ਉਹ ਚਰਚ ਦੇ ਵਿੱਚ ਆਏ ਔਰ ਮੈਨੂੰ ਕਹਿਣ ਲੱਗੇ ਕਿ ਪਾਸਟਰ ਜੀ ਸਾਡੇ ਘਰ ਆ ਕੇ ਬੰਦਗੀ ਕਰੋ, ਸਮਝ ਰਹੀ? ਮੈਂ ਕਿਹਾ ਮੈਨੂੰ ਨੀ ਪਤਾ ਵੀ ਇਹ ਕੌਣ ਨੇ, ਕਿੱਥੋਂ ਆਏ ਨੇ, ਮੈਂ ਕਿਹਾ ਕਿੱਥੇ ਆ ਤੁਹਾਡਾ ਘਰ? ਕਹਿੰਦੇ ਮੰਡੀ 'ਚ। ਮੈਂ ਕਿਹਾ ਮੰਡੀ 'ਚ ਕਿਹੜਾ ਘਰ ਹੈ? ਕਹਿੰਦੇ ਕਿ ਉੱਥੇ ਸੀ ਇੱਦਾਂ ਇੱਦਾਂ ਕਰਕੇ ਰਹਿ ਰਹੇ। ਮੈਂ ਕਿਹਾ ਠੀਕ ਹੈ, ਓਕੇ। ਮੈਂ ਕਿਹਾ ਮੈਂ ਆ ਰਿਹਾ ਹਾਂ। ਸੋ ਅਸੀਂ 4-5 ਜਣੇ ਯੂ ਨੋ ਉਸ ਜਗ੍ਹਾ 'ਤੇ ਗਏ, ਉਸ ਜਗ੍ਹਾ 'ਤੇ ਜਾ ਕੇ ਬੰਦਗੀ ਕੀਤੀ, ਉਹ ਸਾਡੇ ਨਾਲ ਬੈਠੇ, ਪ੍ਰੀਚ ਕੀਤਾ ਔਰ ਪ੍ਰੀਚ ਕਰਨ ਤੋਂ ਬਾਅਦ ਸਾਨੂੰ ਕਹਿੰਦੇ ਕਿ ਖਾਣਾ ਵੀ ਖਾ ਕੇ ਜਾਣਾ, ਸਮਝ ਰਹੀ? ਮੰਡੀ ਦੇ ਵਿੱਚ ਯੂ ਨੋ ਅਸੀਂ ਬੈਠੇ ਹੋਏ ਹਾਂ, ਇੱਕ ਜਗ੍ਹਾ ਵੀ ਅੱਛੀ ਨਹੀਂ ਹੈ, ਜਗ੍ਹਾ ਵੀ ਸਹੀ ਨਹੀਂ ਹੈ, ਉਸ ਜਗ੍ਹਾ 'ਤੇ ਬੈਠੇ ਹੋਏ ਹਾਂ, ਸਾਨੂੰ ਕਹਿੰਦੇ ਖਾਣਾ ਖਾ ਕੇ ਜਾਣਾ। ਸੋ ਮੈਂ ਸੋਚਿਆ ਕਿ ਯੂ ਨੋ ਅਗਰ ਮੈਂ ਕਿਹਾ ਕਿ ਮੈਂ ਨਹੀਂ ਖਾ ਕੇ ਜਾਣਾ, ਇਹਨਾਂ ਨੂੰ ਬੁਰਾ ਫੀਲ ਹੋਏਗਾ। ਮੈਂ ਕਿਹਾ ਕਿ ਓਕੇ, ਮੈਂ ਖਾਣਾ ਵੀ ਖਾ ਕੇ ਜਾਵਾਂਗੇ ਆਪਾਂ। ਉਹਨਾਂ ਕੀ ਕੀਤਾ ਯੂ ਨੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਬਹੁਤ ਵੱਡੀ ਕੀ ਕਹਿਣਾ ਚਾਹੀਦਾ ਪ੍ਰਾਂਤ, ਸਮਝ ਰਹੀ? ਬਹੁਤ ਵੱਡੀ ਪ੍ਰਾਂਤ ਲੈ ਕੇ ਆਏ ਔਰ ਉਸ ਪ੍ਰਾਂਤ ਦੇ ਵਿੱਚ ਅਸੀਂ ਮੇ ਬੀ 5 ਜਣੇ ਸੀ, 5-6 ਜਣੇ ਸੀ। ਬਹੁਤ ਵੱਡੀ ਪ੍ਰਾਂਤ ਲੈ ਕੇ ਔਰ ਪ੍ਰਾਂਤ ਦੇ ਵਿੱਚ ਉਹਨਾਂ ਨੇ ਕੀ ਕਹਿਣਾ ਚਾਹੁੰਦਾ ਵਾ, ਜਿਹੜੇ ਚਾਵਲ ਸੀ ਉਹ ਪਏ ਔਰ ਪ੍ਰਾਂਤ ਦੇ ਵਿੱਚ ਹੀ ਸਬਜ਼ੀ ਪਈ ਔਰ ਲਿਆ ਕੇ ਸਾਡੇ ਸਾਹਮਣੇ ਰੱਖ ਦਿੱਤੀ, ਸਮਝ ਰਹੀ? ਅਤੇ ਅਸੀਂ ਇੱਕਦਮ ਹੈਰਾਨ ਹੋ ਗਏ ਵੀ ਇਹ ਕੀ ਚੱਕਰ ਹੈ। ਅਤੇ ਇੱਕ ਮੇਰੇ ਨਾਲ ਸੀ, ਉਹ ਕਹਿਣ ਲੱਗਾ ਕਿ ਪਲੀਜ਼ ਪਲੇਟਾਂ ਵੀ ਦੇ ਦਿਉ ਖਾਣ ਦੇ ਲਈ। ਉਹ ਕਹਿਣ ਲੱਗੇ ਪਲੇਟਾਂ ਪਲੂਟਾਂ ਨਹੀਂ ਹੈਗੀਆਂ, ਇਹਦੇ ਵਿੱਚ ਹੀ ਖਾਣਾ ਸਾਰਿਆਂ ਨੇ, ਸਮਝਾ ਦੀ? ਸੋ ਯੂ ਨੋ ਉਸ ਵੱਡੀ ਪ੍ਰਾਂਤ ਦੇ ਵਿੱਚ ਅਸੀਂ ਯੂ ਨੋ 5-6 ਜਣਿਆਂ ਨੇ, ਬਹੁਤ ਵੱਡੀ ਪ੍ਰਾਂਤ ਦੇ ਵਿੱਚ ਯੂ ਨੋ ਚੌਲ ਸਬਜ਼ੀ ਸਭ ਕੁਛ ਵਿੱਚ ਹੈ, ਉਸ ਪਲੇਟ ਦੇ ਵਿੱਚੋਂ ਖਾਧਾ, ਸਮਝਾ ਦੀ? ਔਰ ਜੇ ਤੁਸੀਂ ਮੱਖੀਆਂ ਦੀ ਗੱਲ ਕਰੋ, ਸਮਝਾ ਰਹੇ? ਉਹ ਦੇ ਵਰਸੋਂ ਮੈਂ ਨਹੀਂ, ਸਮਝ ਰਹੀ? ਮੈਨੂੰ ਲੱਗਦਾ ਅਗਰ ਤੁਸੀਂ ਉਸ ਜਗ੍ਹਾ ਤੇ ਹੋ, ਮੇ ਬੀ ਹੋ ਸਕਦਾ ਤੁਸੀਂ ਕਹਿ ਦਿੰਦੇ ਕਿ ਸੋਰੀ ਅਸੀਂ ਖਾ ਨਹੀਂ ਸਕਦੇ, ਸਮਝਾ ਰਹੀ? ਬਟ ਯੂ ਨੋ ਸੀ ਦ ਲਵ ਆਫ ਗੋਡ, ਪਰਮੇਸ਼ਰ ਦੇ ਪਿਆਰ ਨੂੰ ਦੇਖੋ ਕਿ ਉਹਨੇ ਕਿਵੇਂ ਪਿਆਰ ਕੀਤਾ। ਆਮੇਨ, ਆਮੇਨ। ਸੋ ਇਸ ਕਰਕੇ ਯੂ ਨੋ ਉਸ ਸਮੇਂ ਜਿਹੜੀ ਇਹ ਔਰਤ ਸੀ, ਇਹਨੂੰ ਇੱਕ ਨਫ਼ਰਤ ਵਾਲੀ ਔਰਤ ਕਰਕੇ ਕੀ ਕਹਿਣਾ ਚਾਹੁੰਦਾ ਮੰਨਿਆ ਜਾਂਦਾ ਸੀ, ਜਾਂ ਉੱਥੋਂ ਦੇ ਲੋਕਾਂ ਨੂੰ ਚੰਗਾ ਨਹੀਂ ਸੀ ਸਮਝਿਆ ਜਾਂਦਾ। ਬਟ ਸਟਿਲ ਯਿਸੂ ਮਸੀਹ ਨੇ ਕਿਹਾ ਕਿ ਪਲੀਜ਼ ਗਿਵ ਮੀ ਵਾਟਰ, ਮੈਨੂੰ ਪਾਣੀ ਪਿਲਾਓ। ਆਮੇਨ, ਆਮੇਨ। ਮੈਨੂੰ ਪਾਣੀ ਕੀ ਕਰੋ, ਪਿਲਾਓ। ਆਮੇਨ, ਆਮੇਨ। ਤੇ ਯਿਸੂ ਮਸੀਹ ਨੇ ਵਚਨ ਸ਼ੇਅਰ ਕੀਤਾ, ਉੱਥੋਂ ਦੇ ਲੋਕਾਂ ਨੂੰ ਸ਼ੇਅਰ ਕੀਤਾ। ਹਾਲੇਲੂਇਆ, ਹਾਲੇਲੂਇਆ। ਸੋ ਯਿਸੂ ਮਸੀਹ ਨੇ ਵੀ ਸ਼ਰਮ ਫੀਲ ਨਹੀਂ ਕੀਤੀ ਵਚਨ ਸੁਣ ਲਈ, ਕਿਸੇ ਦੇ ਨਾਲ ਉਹਨੇ ਨਫ਼ਰਤ ਨਹੀਂ ਕੀਤੀ, ਹਰ ਜਗ੍ਹਾ ਤੇ ਜਿੱਥੇ ਵੀ ਗਏ ਉਹਨੇ ਪ੍ਰੀਚ ਕੀਤਾ, ਵਚਨ ਸੁਣਾਇਆ। ਆਮੇਨ, ਆਮੇਨ। ਇਹ ਸਾਡਾ ਪੈਸ਼ਨ, ਸਾਡੀ ਡਿਜ਼ਾਇਰ, ਸਾਡਾ ਹਾਰਟ ਹੋਣਾ ਚਾਹੀਦਾ ਹੈ ਕਿ ਇਹ ਨਹੀਂ ਕਿਸੇ ਸਮਝੇ ਹਾਏ ਲੋਕੀ ਮੈਨੂੰ ਕੀ ਕਹਿਣਗੇ, ਰਿਸ਼ਤੇਦਾਰ ਮੈਨੂੰ ਕੀ ਕਹਿਣਗੇ, ਸਮਝਣ? ਯੈਸ। ਮੈਂ ਕਈ ਵਾਰੀ ਟੀਚ ਕਰਦਾ ਹੁੰਦਾ, ਮੈਂ ਕਿਹਾ ਰਿਸ਼ਤੇਦਾਰਾਂ ਤੋਂ ਨਾ ਡਰੋ, ਭੈਣ ਭਰਾਵਾਂ ਤੋਂ ਨਾ ਡਰੋ, ਆਂਢੀ ਗੁਆਂਢੀਆਂ ਤੋਂ ਨਾ ਡਰੋ, ਕਿ ਉਹ ਤੁਹਾਨੂੰ ਰੋਟੀ ਖਵਾਉਂਦੇ ਨੇ ਆਣ ਕੇ, ਕਿ ਉਹ ਤੁਹਾਨੂੰ ਪੈਸੇ ਦਿੰਦੇ ਨੇ ਆਣ ਕੇ, ਹਾਂ ਉਹ ਤੁਹਾਨੂੰ ਰੋਟੀ ਨਹੀਂ ਦਿੰਦੇ, ਉਹ ਤੁਹਾਨੂੰ ਪੈਸੇ ਨਹੀਂ ਦਿੰਦੇ, ਉਹ ਤੁਹਾਡੇ ਬਾਰੇ ਪੁੱਛਦੇ ਨਹੀਂ ਹੈ, ਫਿਰ ਤੁਸੀਂ ਉਹਨਾਂ ਤੋਂ ਡਰ ਕੇ ਕਿਉਂ ਇਸ ਚੀਜ਼ ਨੂੰ ਕਹਿ ਲਓ ਕਿ ਡਿਕਲੇਅਰ ਨਹੀਂ ਕਰ ਸਕਦੇ ਕਿ ਅਸੀਂ ਚਰਚ ਜਾਂਦੇ ਹਾਂ, ਅਸੀਂ ਬੰਦਗੀ ਕਰਦੇ, ਸਮਝੋ ਜੀ? ਸਮਝੋ ਜੀ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਠੋਕ ਵਜਾ ਕੇ, ਪੰਜਾਬੀ ਦਾ ਸ਼ਬਦ ਹੈ, ਕਿਆ ਕਰੋ ਕਿ ਮੈਂ ਯਿਸੂ ਮਸੀਹ ਦਾ ਬੇਟਾ ਹਾਂ, ਮੈਂ ਯਿਸੂ ਮਸੀਹ ਦੀ ਬੇਟੀ ਹਾਂ, ਸਮਝ ਰਹੀ? ਯੈਸ। ਤੇ ਉਹਨਾਂ ਨੂੰ ਕਿਹਾ ਕਰੋ, ਤੁਸੀਂ ਵੀ ਪਛਤਾਪ ਕਰੋ, ਆਪਣੇ ਪਾਪਾਂ ਤੋਂ ਮੁੜੋ, ਯਿਸੂ ਮਸੀਹ ਦੇ ਨੇੜੇ ਆਓ, ਯਿਸੂ ਮਸੀਹ ਨੂੰ ਮੰਨੋ, ਤੁਹਾਡੀ ਜ਼ਿੰਦਗੀ ਵੀ ਬਦਲ ਜਾਵੇਗੀ। ਆਮੇਨ, ਆਮੇਨ, ਆਮੇਨ। ਇੱਕ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਥੈਂਕ ਯੂ ਜੀਸਸ। ਲੂਕਾ ਦਾ ਸ਼ੁਭ ਸਮਾਚਾਰ, ਉਸਦਾ 9 ਦੇ ਉਸਦੀ 26, ਜਲਦੀ ਨਾਲ ਨੋਟ ਕਰੋ ਆਪਣੇ ਕੋਲ, ਲੂਕਾ ਦਾ ਸ਼ੁਭ ਸਮਾਚਾਰ ਉਸਦਾ 9 ਦੇ ਉਸਦੀ 26 ਪੜੋ। ਜੋ ਕੋਈ
ਮੈਥੋਂ ਅਤੇ ਮੇਰੇ ਵਚਨਾਂ ਤੋਂ ਸ਼ਰਮਾਵੇਗਾ। ਧਿਆਨ ਨਾਲ ਸਿੱਖਣਾ, ਯੂ ਨੋ ਮੈਂ ਕਿ ਵੇਰੀ ਸ਼ੋਰਟ ਹੁੰਦਾ ਵਾਂ ਇਸ ਜਗਤ ਲਿਖਿਆ ਆ। ਓਕੇ ਸੋ ਮੈਂ ਦੱਸਣਾ ਚਾਹੁੰਦਾ ਵਾਂ ਇਸ ਦੇ ਨਾਲ, ਅਗਰ ਹਾਲੇ ਤੱਕ ਸ਼ੇਅਰ ਨਹੀਂ ਕੀਤਾ ਪਲੀਜ਼ ਜਲਦੀ ਦੇ ਨਾਲ ਤੁਸੀਂ ਇਸ ਲਾਈਵ ਨੂੰ ਸ਼ੇਅਰ ਕਰ ਦਿਓ ਆਪਣੇ ਆਪਣੇ ਫੇਸਬੁੱਕ ਅਕਾਊਂਟ 'ਤੇ ਤਾਂ ਕਿ ਹੋਰ ਵੀ ਸਿੱਖਣ, ਸ਼ਰਮਾਉਣ, ਸਮਝਾ ਲਈ ਸ਼ਰਮਾਉਣਾ, ਸ਼ੇਅਰ ਕਰੋ ਤਾਂ ਕਿ ਯੂ ਨੋ ਹੋਰ ਵੀ ਸਿੱਖ ਜਾਣ। ਕਿੰਨਾ ਪੜ੍ਹ ਰਹੀ ਸੀ ਆਪਾਂ? 26 ਲਿਖਿਆ ਸੀਗਾ ਤੇ ਜੋ ਕੋਈ ਮੈਥੋਂ ਅਤੇ ਮੇਰਿਆਂ ਵਚਨਾਂ ਤੋਂ ਸ਼ਰਮਾਵੇਗਾ, ਮਨੁੱਖ ਦਾ ਪੁੱਤਰ ਵੀ ਉਸ ਤੋਂ ਸ਼ਰਮਾਵੇਗਾ ਜਿਸ ਵੇਲੇ ਆਪਣੇ ਆਪ ਆਪਣੇ ਅਤੇ ਪਿਤਾ ਦੇ ਅਤੇ ਪਵਿੱਤਰ ਦੂਤਾਂ ਦੇ ਤੇਜ ਨਾਲ ਆਵੇਗਾ। ਸੁਣੋ ਮੈਂ ਕਹਿਣਾ ਤਾਂ ਆਮੇਨ। ਕੋਈ ਸਿੱਖ ਰਿਹਾ? ਯੈਸ। ਜੇ ਸਿੱਖ ਰਿਹਾ ਟਾਈਪ ਕਰੋ ਕਿ ਮੈਂ ਸਿੱਖ ਰਿਹਾ ਵਾਂ, ਮੈਂ ਸਿੱਖ ਰਿਹਾ ਵਾਂ, ਹੁਣ ਮੇਰੇ ਨਾਲ ਬੋਲੋ ਮੈਂ ਸਿੱਖ ਰਿਹਾ ਵਾਂ, ਮੈਂ ਸਿੱਖ ਰਿਹਾ ਵਾਂ। ਆਮੇਨ ਆਮੇਨ। ਧਿਆਨ ਦੇ ਨਾਲ ਸਿੱਖਣਾ, ਯੂ ਨੋ ਹਿੱਲ ਜਾਓ ਕਿ ਤੁਸੀਂ ਇਸ ਜਗ੍ਹਾ ਤੇ ਕੀ ਲਿਖਿਆ ਹੈ। ਲੂਕਾ ਦਾ ਸੁਸਮਾਚਾਰ ਉਸ ਦਾ 9 ਦੇ ਉਸਦੀ 26 ਦੇ ਵਿੱਚ ਕੀ ਲਿਖਿਆ ਹੈ, ਜੇ ਕੋਈ ਜੋ ਕੋਈ ਮੈਥੋਂ ਅਤੇ ਮੇਰਿਆਂ ਬਚਨਾਂ ਤੋਂ ਸ਼ਰਮਾਏਗਾ, ਸ਼ਰਮਾਇਓ ਜਾਣ ਆਪਣੀ ਲਾਈਫ ਦੇ ਵਿੱਚ, ਆਪਣੇ ਰਿਸ਼ਤੇਦਾਰੀ ਦੇ ਵਿੱਚ, ਮਾਰਕੀਟ ਦੇ ਵਿੱਚ, ਜੋਬ ਪਲੇਸ ਦੇ ਵਿੱਚ, ਬਿਜ਼ਨਸ ਦੇ ਵਿੱਚ ਸ਼ਰਮਾਇਓ ਨਾ। ਯੈਸ। ਸਮਝਾ ਰਹੀ? ਯੈਸ। ਯੂ ਨੋ ਪਹਿਲਾਂ ਮੈਂ ਬੜਾ ਸ਼ਰਮਾਉਂਦਾ ਹੁੰਦਾ ਸੀ, ਮੈਂ ਤੁਹਾਨੂੰ ਆਪਣੇ ਬਾਰੇ ਦੱਸਣਾ ਚਾਹੁੰਦਾ, ਮੈਂ ਬਹੁਤ ਸ਼ਰਮਾਉਂਦਾ ਹੁੰਦਾ ਸੀ ਜਦੋਂ ਕੱਲ ਕੋਈ ਸਕੂਲ ਦੇ ਵਿੱਚ ਪੜ੍ਹਦਾ ਸੀ, ਹਾਏ ਇਹਨੂੰ ਪਤਾ ਨਾ ਲੱਗ ਜਾਏ ਕਿ ਮੈਂ ਕ੍ਰਿਸਚਨ ਹਾਂ, ਇਹਨੂੰ ਪਤਾ ਨਾ ਲੱਗ ਜਾਏ ਕਿ ਮੈਂ ਚਰਚ ਵਿੱਚ ਜਾਂਦਾ ਹਾਂ, ਇਹਨੂੰ ਪਤਾ ਨਾ ਲੱਗ ਜਾਏ ਕਿ ਸਮਝਾ ਰਹੀ ਕਿ ਨਹੀਂ। ਯੈਸ। ਬਟ ਯੂ ਨੋ ਜਦੋਂ ਮੈਨੂੰ ਗੋਸਪਲ ਦਾ ਪਤਾ ਚੱਲਿਆ, ਗੁੱਡ ਨਿਊਜ਼ ਦਾ ਪਤਾ ਚੱਲਿਆ ਕਿ ਇਹ ਪਾਵਰਫੁੱਲ ਹੈ, ਅਸੀਂ ਹਾਇਰ ਪ੍ਰੀਸਟਹੁੱਡ ਹਾਂ, ਸਮਝਾ ਰਹੀ, ਮੈਂ ਉਸ ਜਗ੍ਹਾ ਤੋਂ ਬੋਲਡਲੀ ਡਿਕਲੇਅਰ ਕਰਨਾ ਸ਼ੁਰੂ ਕਰ ਦਿੱਤਾ, ਸਮਝਾ ਰਹੀ, ਕਿ ਮੈਂ ਪ੍ਰਭੂ ਯੇਸ਼ੂ ਮਸੀਹ ਦਾ ਜਨਮਾਂ, ਮੈਂ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਉੱਤੇ ਨਿਸ਼ਚਾ ਕਰਦਾ ਵਾਂ। ਆਮੇਨ ਆਮੇਨ। ਸੋ ਬਾਈਬਲ ਦੇ ਵਿੱਚ, ਵਚਨ ਦੇ ਵਿੱਚ ਕੀ ਲਿਖਿਆ ਹੈ, ਯੇਸ਼ੂ ਮਸੀਹ ਨੇ ਸਿਖਾਇਆ, ਕਹਿੰਦਾ ਜੋ ਕੋਈ ਵੀ ਮੇਰੇ ਵਚਨਾਂ ਤੋਂ ਸ਼ਰਮਾਏਗਾ। ਆਮੇਨ ਆਮੇਨ। ਜੋ ਕੋਈ ਵੀ ਮੇਰੇ ਵਚਨਾਂ ਤੋਂ ਕੀ ਕਰੇਗਾ, ਸ਼ਰਮਾਏਗਾ। ਯੂ ਨੋ ਮੇ ਬੀ ਸਕੂਲ ਦੇ ਵਿੱਚ, ਕਾਲਜ ਦੇ ਵਿੱਚ ਸ਼ਰਮਾਓਗੇ, ਹਾਏ ਇਹਨੂੰ ਪਤਾ ਨਾ ਚੱਲ ਜਾਏ, ਨਾ ਹੋ ਜਾਏ, ਲਿਖਿਆ ਜੋ ਕੋਈ ਵੀ ਮੇਰੇ ਤੋਂ ਕੀ ਕਰੇਗਾ, ਸ਼ਰਮਾਏਗਾ। ਤੇ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ, ਜਦੋਂ ਤੁਸੀਂ ਸਵਰਗ ਦੇ ਵਿੱਚ ਪਹੁੰਚੋਗੇ ਮੈਂ ਵੀ ਤੁਹਾਡੇ ਤੋਂ ਸ਼ਰਮਾਵਾਂਗਾ। ਸਿੰਪਲ, ਜੋ ਬੀਜੋਗੇ ਉਹ ਕੀ ਕਰੋਗੇ, ਵੱਢੋਗੇ। ਪਰਮੇਸ਼ਵਰ ਦੀ ਵਚਨ ਦੇ ਵਿੱਚ ਲਿਖਿਆ, ਯਿਸੂ ਮਸੀਹ ਕਹਿੰਦਾ ਮੈਂ ਵੀ ਸ਼ਰਮਾਵਾਂਗਾ ਫਿਰ ਤੁਹਾਡੇ। ਤੁਸੀਂ ਤੁਹਾਨੂੰ ਸ਼ਰਮਾਉਂਦੀ ਉਹਨੂੰ ਬਾਪ ਕਹਿਣ ਲੱਗਿਆ, ਉਹਨੂੰ ਵੀ ਸ਼ਰਮਾਏਗੀ ਤੁਹਾਨੂੰ ਬੇਟੀ ਕਹਿਣ ਲੱਗਿਆ, ਤੁਹਾਡਾ ਤੁਹਾਨੂੰ ਬੇਟਾ ਕਹਿਣ ਲੱਗਿਆ। ਸਿੰਪਲ ਸੌਖਾ। ਜੇ ਬੋਲਡਲੀ ਕਹੋਗੇ ਤੁਸੀਂ, ਧਿਆਨ ਦੇਣਾ, ਜੇ ਬੋਲਡਲੀ ਤੁਸੀਂ ਕਹੋਗੇ ਕਿ ਮੈਂ ਬੇਟਾ ਵਾਂ ਪਰਮੇਸ਼ੁਰ ਦਾ, ਮੈਂ ਬੇਟੀ ਹਾਂ ਪਰਮੇਸ਼ੁਰ, ਤੇ ਉਹ ਵੀ ਬੋਲਡਲੀ ਕਹੇਗਾ ਕਿ ਯੈਸ ਮੈਂ ਤਾਂ ਬਾਪ ਹਾਂ, ਔਰ ਉਹ ਤੁਹਾਨੂੰ ਕਿਤੇ ਥੋੜ ਨਹੀਂ ਆਉਂਦੇਗਾ। ਆਮੇਨ ਆਮੇਨ। ਤੁਹਾਨੂੰ ਦੂਸਰਿਆਂ ਤੋਂ ਯੂ ਨੋ ਉਹ ਸਟਾਰ ਬਣਾਏਗਾ, ਹਾਇਰ ਲੈਵਲ ਦਾ ਬਣਾਏਗਾ। ਕਿਸੇ ਨੂੰ ਸਮਝ ਆ ਰਹੀ? ਸੋ ਇਸ ਕਰਕੇ ਵਚਨ ਚੋਂ ਕੀ ਸਿੱਖ ਰਹੇ ਹਾਂ ਕਿ ਜਿਹੜਾ ਪਰਮੇਸ਼ੁਰ ਦਾ ਯੂ ਨੋ ਵਚਨ, ਉਹਦੇ ਵਿੱਚ ਲਿਖਿਆ ਯੀਸ਼ੂ ਮਸੀਹ ਨੇ ਵੀ ਕੀ ਕਿਹਾ ਹੈ ਕਿ ਮੈਂ ਜੋ ਮੇਰੇ ਤੋਂ ਸ਼ਰਮਾਏਗਾ ਮੈਂ ਉਹਦੇ ਤੋਂ ਪਿਤਾ ਦੇ ਕੋਲੋਂ ਜਦੋਂ ਉੱਥੇ ਜਾਏ ਜਾਵਾਂ ਉਹ ਜਾਏਗਾ ਮੈਂ ਉਹਦੇ ਤੋਂ ਸ਼ਰਮਾਵਾਂਗਾ। ਮੈਂ ਸਿੰਪਲ, ਸੋ ਅੱਜ ਤੋਂ ਬਾਅਦ ਸ਼ਰਮਾ ਲਾ ਦੂ। ਸਮਝਾ ਰਹੀ? ਯੈਸ। ਮੇਰਾ ਵਸ ਨਹੀਂ ਚੱਲਦਾ, ਮੈਂ ਮੱਥੇ ਦੇ ਉੱਤੇ ਲਿਖ ਲਵਾਂ, ਸਮਝਾ ਰਹੀ, ਕਿ ਮੈਂ ਯੇਸ਼ੂ ਮਸੀਹ ਦੇ ਯੂ ਨੋ ਪਿੱਛੇ ਚੱਲਣ ਵਾਲਾ ਵਾਂ, ਮੈਂ ਯੇਸ਼ੂ ਮਸੀਹ ਦਾ ਬੇਟਾ ਵਾਂ, ਮੈਂ ਪਰਮੇਸ਼ਵਰ ਦਾ ਬੇਟਾ ਵਾਂ। ਸਮਝਾ ਰਹੀ ਕਿ ਨਹੀਂ? ਸਮਝਾ ਰਹੀ ਕਿਸੇ ਨੂੰ? ਸੋ ਮੈਨੂੰ ਤਾਂ ਕੋਈ ਜ਼ਿਆਦਾ ਜ਼ਰੂਰਤ ਨਹੀਂ ਪੈਂਦੀ, ਮੇਰਾ ਨਾਮ ਇਟਸੈਲਫ ਬੋਲ ਦਿੰਦਾ ਹੈ ਕਿ ਮੈਂ ਯਿਸੂ ਮਸੀਹ ਦਾ ਬੇਟਾ ਹਾਂ। ਆਮੇਨ ਆਮੇਨ ਆਮੇਨ। ਹਾਲੇਲੂਇਆ ਹਾਲੇਲੂਇਆ। ਸੋ ਤੁਸੀਂ ਵੀ ਬੋਲਡਲੀ ਡਿਕਲੇਅਰ ਕਰਨਾ ਹੈ ਕਿ ਤੁਸੀਂ ਪਰਮੇਸ਼ੁਰ ਦੇ ਬੇਟੇ ਹੋ, ਪਰਮੇਸ਼ੁਰ ਦੀਆਂ ਬੇਟੀਆਂ ਹੋ। ਯੈਸ। ਸਮਝ ਆ ਰਹੀ? ਯੈਸ।
ਝੁਕ ਜਾਣਗੇ ਸਾਰੇ ਤੁਹਾਡੇ ਸਾਹਮਣੇ ਥੋੜੀ ਦੇਰ ਦੇ ਵਿੱਚ ਆਮੇਨ ਸਮਝਾ ਜੀ ਯੈਸ ਤਾਂ ਇਨਸਲਟ ਕਰਨ ਵਾਲੇ ਸ਼ਰਮ ਕਰਨ ਵਾਲੇ ਸਾਰੇ ਝੁਕ ਜਾਣਗੇ ਆਮੇਨ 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 ਕਿਆ ਦੇ ਨਾਲ ਸਿੱਖਣਾ ਯੀਸ਼ੂ ਮਸੀਹ ਨੇ ਬੋਲਲੀ ਪ੍ਰੀਚ ਕੀਤਾ ਸਮਝਾ ਜੀ ਯੈਸ ਪਰ ਉਹਦੇ ਚੇਲਿਆਂ ਨੇ ਬੋਲਲੀ ਪ੍ਰੀਚ ਕੀਤਾ ਜਲਦੀ ਦੇ ਨਾਲ ਪੜੋ ਮਤੀ ਦਾ ਸ਼ੁਭ ਸਮਾਚਾਰ ਉਸ ਦਾ 28 ਦੇ इस लई तुसी जाके सारियां कौमां नूं चेले बनाओ अते उन्हां नूं पिता अते पुत्र अते पवित्र आत्मा दे नाम विच बपतिस्मा दिओ आमेन आमेन सब लई आमेन आमेन प्रभु तुहानूं सब नूं ब्लेस करे जो तुसी मैनूं हार्ट्स और लाइक्स भेज रहे हो गॉड ब्लेस यू यू नो प्रभु तुहानूं ब्लेस करे और मैं दुआ कर दवां तुहाडी लाइफ never be the same not away yeshu masih de naam de vich amen hallelujah you know thoda ja main tuhanu dassna chahunda va main har vele kehna va if you cannot touch the heart of man of god you cannot touch his blessing samjhai ਜਿਸ ਦਾ ਮਤਲਬ ਮੈਂ ਹਰ ਵੇਲੇ ਕਈ ਵਾਰੀ ਤੁਹਾਨੂੰ ਸਿਖਾਉਣਾ ਵਾ ਅਗਰ ਤੁਹਾਨੂੰ ਯਾਦ ਹੈ ਜੇਕਰ ਤੁਸੀਂ ਪਰਮੇਸ਼ੁਰ ਦੇ ਜਨ ਦੇ ਦਿਲ ਨੂੰ ਛੂ ਨਹੀਂ ਸਕਦੇ ਤੁਸੀਂ ਉਸ ਦੀ ਆਸ਼ੀਸ਼ ਨੂੰ ਵੀ ਛੂ ਨਹੀਂ ਸਕਦੇ ਇਸ ਤੋਂ ਪਹਿਲਾਂ ਕਿ ਤੁਸੀਂ ਉਸ ਦੀ ਆਸ਼ੀਸ਼ ਨੂੰ ਬਲੈਸਿੰਗ ਨੂੰ ਟੱਚ ਕਰੋ ਉਸ ਦੇ ਵਿੱਚ ਚਲੋ ਉਸ ਦੀ ਗ੍ਰੇਸ ਦੇ ਵਿੱਚ ਚਲੋ ਸਭ ਤੋਂ ਪਹਿਲਾਂ ਤੁਹਾਨੂੰ ਉਸ ਦਾ ਦਿਲ ਛੂਣਾ ਪਏਗਾ ਯੈਸ ਆਮੇਨ ਆਮੇਨ ਉਸ ਦਾ ਦਿਲ ਕੀ ਕਰਨਾ ਪਏਗਾ ਛੂਣਾ ਪਏਗਾ ਜਦੋਂ ਤੁਸੀਂ ਪਰਮੇਸ਼ੁਰ ਦੇ ਜਨ ਦੇ ਦਿਲ ਨੂੰ ਛੂ ਲਓ ਤੁਸੀਂ ਉਸ ਦੀ ਆਸ਼ੀਸ਼ ਨੂੰ ਤੁਸੀਂ ਇਸਦੀ ਗ੍ਰੇਸ ਦੇ ਵਿੱਚ ਚਲੋਗੇ ਆਮੇਨ ਆਮੇਨ ਸਮਝ ਆ ਰਹੀ ਕਿ ਨਹੀਂ ਆ ਰਹੀ ਯੈਸ ਇਸ ਕਰਕੇ ਇਟਸ ਵੈਰੀ ਨੈਸੈਸਰੀ ਬਹੁਤ ਜ਼ਰੂਰੀ ਹੈ ਸਿੱਖਣਾ ਕਿ ਹਾਊ ਕੈਨ ਵੀ ਟੱਚ ਦਾ ਹਾਰਟਸ ਕਿ ਅਸੀਂ ਪਰਮੇਸ਼ੁਰ ਦੇ ਜਨ ਦੇ ਹਿਰਦੇ ਨੂੰ ਕਿਵੇਂ ਟੱਚ ਕਰ ਸਕਦੇ ਹਾਂ ਕਿਵੇਂ ਛੂ ਸਕਦੇ ਯੈਸ ਹਾਲੇਲੂਇਆ ਹਾਲੇਲੂਇਆ ਕਿਸ ਨੂੰ ਹਾਲੇਲੂਇਆ ਕਹਿਣਾ ਆਉਂਦਾ ਹਾਲੇਲੂਇਆ ਇਹਨੂੰ ਬਿਲੀਵ ਇਟ ਮਰਨਾ ਬੋਲੋ ਮਿਲ ਕੇ Hallelujah. The good news. I am preaching the power of God, which is in the good news. So, as the Paul says, there is a power in the good news. So that's what I am teaching you. There is a power in the good news. When you preach the good news, when you share the gospel, you know, there is a power. There is a, you know, blood of Jesus Christ in the gospel. When someone hears, he gets changed. His life is transformed in the name of Jesus. Amen. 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 Hallelujah. Hallelujah. Kinne jane sikh rahe hain? Yes. Aap chhod ke roz hi sikh rahe hain? Yes. Amen. Amen. Hallelujah. Hallelujah. So, and chhod do. No, it won't do anything. Ki sikh rahe si apan? Cheliyan ne prachar kiya. Okay. You know, ਚੇਲਿਆਂ ਨੇ ਪ੍ਰੀਚ ਕੀਤਾ ਚੇਲਿਆਂ ਨੇ ਪ੍ਰੀਚ ਕੀਤਾ ਪ੍ਰਭੂ ਯਿਸੂ ਮਸੀਹ ਨੇ ਯੂ ਨੋ ਪ੍ਰਭੂ ਯਿਸੂ ਮਸੀਹ ਨੇ ਉਹਨਾਂ ਨੂੰ ਕੀ ਕਿਹਾ ਕਹਿੰਦਾ ਗੋ ਇਨ ਟੂ ਆਲ ਦਾ ਵਰਲਡ ਕਹਿੰਦਾ ਸਾਰੀ ਸ੍ਰਿਸ਼ਟੀ ਦੇ ਵਿੱਚ ਜਾਓ ਪ੍ਰਚਾਰ ਕਰੋ ਸਾਰੀਆਂ ਕੌਮਾਂ ਨੂੰ ਚੇਲੇ ਬਣਾਓ ਉਹਨਾਂ ਨੂੰ ਬਾਪ ਬੇਟਾ ਪਵਿੱਤਰ ਆਤਮਾ ਦੇ ਨਾਮ ਦੇ ਵਿੱਚ ਬਪਤਿਸਮਾ ਦਿਓ ਆਮੇਨ ਆਮੇਨ ਜੇਕਰ ਤੁਸੀਂ ਸਿੱਖ ਰਹੇ ਹੋ ਤਾਂ ਮੈਨੂੰ ਟਾਈਪ ਕਰੋ ਕਿ ਆਈ ਵਿਲ ਪ੍ਰੀਚ ਮੈਂ ਵੀ ਪ੍ਰਚਾਰ ਕਰਾਂਗਾ ਲਿਖ ਦੋ ਜਾਂ ਮੇਰੇ ਨਾਲ ਤੁਸੀਂ ਬੋਲ ਸਕਦੇ ਹੋ ਸਮਝ ਰਹੀ ਮੇਰੇ ਨਾਲ ਬੋਲ ਸਕਦੇ ਹੋ ਜਾਂ ਲਿਖ ਸਕਦੇ ਹੋ ਉੱਚੀ ਆਵਾਜ਼ ਦੇ ਨਾਲ ਮੇਰੇ ਨਾਲ ਬੋਲਣਾ ਮੈਂ ਵੀ ਅੱਜ ਤੋਂ ਬਾਅਦ ਪਰਮੇਸ਼ੁਰ ਦਾ ਪ੍ਰਭੂ ਦੀ ਖੁਸ਼ਖਬਰੀ ਦਾ
चाहे तुम कम कर रहे हो बिजनेस कर रहे हो अपनी जॉब वाली जगह ते प्रीच कर दो समझा हो सकता तुहाडा जिहड़ा ऑफिसर है वो बच जाए समझा रही हो सकता जिहड़ा तुहाडा बिजनेस दे विच यू नो पार्टनर है वो बच जाए समझा रही हो सकता है यू नो जिन्ने बच्चे पढ़ने वाले हो तुहाडी जिहड़ी टीचर मैडम सर वो बच जाए समझा रही हो सकता जिहड़ा तुहाडे नाल यू नो स्टूडेंट बैठा है वो बच जाए समझा रही मैं तुहानू दसना चाहना ध्यान दे नाल सिखना जिथे तुसीं पढ़ रहे हो मैं उत्थे पहुंच नहीं सकता राइट मैं तुहाडे फ्रेंड सर्कल दे विच पहुंच नहीं सकता जिथे तुसीं जॉब करदे हो मैं उत्थे पहुंच नहीं सकता जिथे तुसीं बिजनेस करदे हो मैं उत्थे पहुंच नहीं सकता राइट यस और नो यस सो तुहाडे लई ईजी है समझ रही तुसीं सिंपली उन्हां नूं दस सकदे हो हैलो मैं तुहानूं दसना चाहुंगा कुछ समझ रही कि प्रार्थना दे विच शामिल थी अगर तू बीमार है परेशानी मैं तेरे लिए प्रार्थना करना चाहूँ मेरी भी जरूरत नहीं तुझे खुद प्रार्थना करो खुद प्रेयर करो गॉड विल ट्रांसफर योर लाइफ जिहड़ा परमेश्वर है वो तेरी लाइफ स्टोरी नू बदल देगा आमीन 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 समझ आ रही किसी नू यस सो इस करके एक गुड न्यूज खुशी की खबर तुहाडे हार्ट दे विच तुहाडे ब्लड दे विच पाई जानी चाहिए कि जिस भी जगह ते होवो तुसी प्रीच कर पाओ खुशी दी खबर उसनु सुनावांगा लोकां तक पहुंचावांगा और प्रभु यीशु मसीह दे नाम नू जाओ जाके सर्व सृष्टि मेरा की करो आमेन रेडी हो त्यार त्यार हो प्रचार करने लई त्यार हो बोलो यस किन्ने जने सुन रहे ने Yes. जने सौन रहे हैं? No. सौन किन्ने जने रहे हैं? कोई नहीं सुन रहे हो सारे yes. Wow, praise God. जिन्हें भी तुसीं नूं वाच कर रहे हो प्रभु तुहानूं ब्लेस करे और you know, थोड़ी देर दे विच मैं प्रे करना चाहांगा कि जिहड़ा परमेश्वर का अनुग्रह परमेश्वर का मसा खुशखबरी की जिहड़ी पावर ਉਹ ਤੁਹਾਡੀ ਸਮਰੱਥ ਜਿਹੜੀ ਹੈ ਉਹ ਤੁਹਾਡੀ ਜ਼ਿੰਦਗੀ ਦੇ ਵਿੱਚ ਆਵੇ ਜਦੋਂ ਤੁਸੀਂ ਪ੍ਰੀਚ ਕਰੋ ਆਪਣੇ ਮੂੰਹ ਤੋਂ ਜਿਹੜੇ ਲੋਕਾਂ ਦੀ ਜ਼ਿੰਦਗੀ ਤੁਹਾਡੇ ਦੋਸਤਾਂ ਦੀ ਜ਼ਿੰਦਗੀ ਤੁਹਾਡੇ ਰਿਸ਼ਤੇਦਾਰਾਂ ਦੀ ਜ਼ਿੰਦਗੀ ਉਹ ਬਦਲੇਗੀ ਯਿਸੂ ਮਸੀਹ ਦੇ ਨਾਮ ਦੇ ਵਿੱਚ ਆਮੇਨ ਸਮਝ ਆ ਰਹੀ ਮੈਂ ਵੀ ਤੁਸੀਂ ਕਹੋਗੇ ਕਿ ਦੁਨੀਆ ਬਦਲ ਸਕਦੀ ਹੈ ਪਰ ਆਹ ਬੰਦਾ ਨਹੀਂ ਬਦਲ ਸਕਦਾ ਸਮਝ ਆ ਰਹੀ ਹੋ ਸਕਦਾ ਤੁਸੀਂ ਕਹੋਗੇ ਕਿ ਯੂ ਨੋ ਇਹ ਨਹੀਂ ਬਦਲਿਆ ਜਾਣਾ ਇਹ ਨਹੀਂ ਸਹੀ ਹੋ ਸਕਦਾ ਬਟ ਪ੍ਰੀਚ ਪ੍ਰਚਾਰ ਕਰੋ ਗੁੱਡ ਨਿਊਜ਼ ਸ਼ੇਅਰ ਕਰੋ ਗੋਡ ਵਿਲ ਚੇਂਜ ਕਿਉਂਕਿ ਇੱਕ ਮੈਂ ਤੁਹਾਨੂੰ ਇੱਕ ਡੀਪ ਥਿੰਗ ਦੱਸਣਾ ਚਾਹਣਾ ਕਿਸੇ ਨੂੰ ਬਦਲਣ ਦੇ ਲਈ ਸਾਡੀ ਜ਼ਰੂਰਤ ਨਹੀਂ ਹੈ ਆਮੇਨ ਆਮੇਨ ਕਿਸੇ ਨੂੰ ਬਦਲਣ ਦੇ ਲਈ ਸਾਡੀ ਜ਼ਰੂਰਤ ਹੈ ਨਹੀਂ ਸਾਡਾ ਕੰਮ ਨਹੀਂ ਹੈ ਕਿਸੇ ਨੂੰ ਬਦਲਣਾ ਲੇਕਿਨ ਦਿਸ ਇਜ਼ ਦਾ ਵਰਕ ਆਫ ਹੋਲੀ ਸਪਿਰਿਟ ਇਹ ਪਵਿੱਤਰ ਆਤਮਾ ਦਾ ਕੰਮ ਹੈ ਬਦਲਣਾ ਆਮੇਨ ਕਿਸੇ ਨੂੰ ਸਮਝ ਆ ਰਹੀ ਯੈਸ ਕਿਸ ਦਾ ਕੰਮ ਹੈ ਪਵਿੱਤਰ ਆਤਮਾ ਪਾਕ ਰੂਹ ਦਾ ਕੰਮ ਹੈ ਬਦਲਣਾ ਤੁਸੀਂ ਪ੍ਰੀਚ ਕਰੋ ਜਿਹੜਾ ਪਾਕ ਰੂਹ ਹੈ ਉਹ ਜ਼ਿੰਦਗੀਆਂ ਨੂੰ ਬਦਲੇਗਾ ਆਮੇਨ ਕਿਸ ਨੂੰ ਸਮਝ ਆ ਰਹੀ ਯੈਸ ਯੂ ਨੋ ਕਿ ਤੁਹਾਨੂੰ ਪਤਾ ਹੈ ਜਿਹੜੇ ਯਿਸੂ ਮਸੀਹ ਦੇ ਬਾਕੀ ਜਿਹੜੇ 12 ਚੇਲੇ ਰਹਿ ਗਏ ਸੀਗੇ ਪ੍ਰਭੂ ਯਿਸੂ ਮਸੀਹ ਨੇ ਉਹਨਾਂ ਨੂੰ ਗ੍ਰੇਟ ਕਮਿਸ਼ਨ ਉਹਨੂੰ ਕਿਹਾ ਗਿਆ ਗ੍ਰੇਟ ਕਮਿਸ਼ਨ ਦਿੱਤੀ ਜਾਓ ਜਾ ਕੇ ਸਰਬ ਸ੍ਰਿਸ਼ਟੀ ਦੇ ਵਿੱਚ ਮੇਰਾ ਕੀ ਕਰੋ ਪ੍ਰਚਾਰ ਕਰੋ ਸਮਝ ਆ ਰਹੀ ਕਿਸ ਨੂੰ ਔਰ ਤੁਹਾਨੂੰ ਪਤਾ ਹੈ ਆਪਣੇ ਇੰਡੀਆ ਦੇ ਵਿੱਚ ਆਪਣੇ ਭਾਰਤ ਦੇਸ਼ ਦੇ ਵਿੱਚ ਕੌਣ ਪ੍ਰਚਾਰ ਕਰਨ ਦੇ ਲਈ ਆਇਆ ਅਗਰ ਮੈਂ ਪੁੱਛਣਾ ਚਾਹੁੰਦਾ ਜਿੰਨੇ ਵੀ ਤੁਸੀਂ ਮੈਨੂੰ ਵਾਚ ਕਰ ਰਹੇ ਹੋ ਜਲਦੀ ਨਾਲ ਅਗਰ ਪਤਾ ਤੇ ਜਲਦੀ ਨਾਲ ਬੋਲੋ ਸਾਡੀ ਇੰਡੀਆ ਦੇ ਵਿੱਚ ਭਾਰਤ ਦੇਸ਼ ਦੇ ਵਿੱਚ ਕਿਵੇਂ ਪ੍ਰਚਾਰ ਹੋਇਆ ਅਸੀਂ ਕਿਵੇਂ ਬਚਾਈਏ ਸਾਨੂੰ ਕਿਵੇਂ ਪਤਾ ਚੱਲਿਆ ਯਿਸੂ ਮਸੀਹ ਦੇ ਬਾਰੇ
समझ आ रही किसी नु जल्दी तेन दसो मैं यू नो जानना चाहवा अगर नहीं भी पता टाइप करो कि मैनू नहीं पता आई डोंट नो जे पता है दसो कि हाउ द गुड न्यूज रीच टू अस जेड़ा वचन साढ़े तक कि पहुंचा सानू किवें यीशु मसीह के बारे पता चल रहा इंडिया दे विच किवें सानू पता चलिया भारत देश दे विच जल्दी दे नाल टाइप करो अगर नहीं पता ओके अगर पता जल्दी नाल टाइप करो मैं जान पावां फिर आपां अगे चलांगे वेट कर रहा वां तुहानू तुहाडे लई दैन मीटिंग मैं प्रीच करांगा टाइप कर दो थॉमस TOMAS थॉमस और मे बी ओके कहीं कह रहे कि सानू नहीं पता ओके मैं तुम दसना चाहना वा जल्दी दे नाल टाइप कर दो थॉमस सारे जल्दी दे नाल टाइप कर दो थॉमस ओके जिन्होंने नहीं भी पता मैं तुम दसना चाहना वा साडे इंडिया दे विच साडे भारत देश दे विच यीशु मसीह दा नाम किस तरह पहुंचिया आ जिहड़ा एक प्रभु यीशु मसीह दे नाल चेला सी जिसका नाम थॉमस सी और थोमा भी उन्होंने क्या गया थोमा जल्दी दे नाल थॉमस टाइप कर दो थोमा भी उन्होंने क्या गया साडे इंडिया दे विच जिहड़ा वचन नूं लैके आया ਉਹ ਪਰਮੇਸ਼ਵਰ ਦਾ ਜਨ ਥੋਮਸ ਜਿਹਨੂੰ ਕਿਹਾ ਗਿਆ ਥੋਮਸ ਸੀ ਔਰ ਧਿਆਨ ਦੇਣਾ ਯੂ ਨੋ ਸਾਡੇ ਭਾਰਤ ਦੇਸ਼ ਦੇ ਵਿੱਚ ਆਇਆ ਇਨ 52 AD ਸਮਝ ਰਹੀ 52 AD ਦੇ ਵਿੱਚ ਜਿਹੜਾ ਥੋਮਸ ਸੀ ਉਹ ਕਹਿ ਲਓ ਕਿ ਭਾਰਤ ਦੇਸ਼ ਦੇ ਵਿੱਚ ਆਇਆ ਹੈ ਸਮਝ ਰਹੀ ਕਿਸੇ ਨੂੰ52 AD ਦੇ ਵਿੱਚ ਆਇਆ ਅਗਰ ਮੈਂ ਤੁਹਾਨੂੰ ਦੱਸਣਾ ਨਵਾਂ ਯਾਦ ਰੱਖਣਾ ਧਿਆਨ ਨਾਲ ਸਿੱਖਣਾ ਜਦੋਂ ਉਹ ਪਹਿਲੀ ਵਾਰ ਇੰਡੀਆ ਦੇ ਵਿੱਚ ਆਇਆ ਫਸਟ ਮੈਰੇਕਲ ਮੈਂ ਉਹਦਾ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਸਮਝ ਆ ਰਹੀ ਕੀ ਕੀਤਾ ਕਿਸੇ ਨੂੰ ਪਤਾ ਉਹਨੇ ਆ ਕੇ ਇੰਡੀਆ ਦੇ ਵਿੱਚ ਪਹਿਲਾਂ ਕੀ ਕੀਤਾ ਹਾਂ ਓਕੇ ਮੇ ਬੀ ਜੇ ਨਹੀਂ ਪਤਾ ਤਾਂ ਤੁਸੀਂ ਦੱਸ ਸਕਦੇ ਪਹਿਲੇ ਉਹਨੇ ਆਉਂਦਿਆਂ ਨੇ ਕੀ ਕੀਤਾ ਓਕੇ ਟਾਈਪ ਕਰਕੇ ਜੇ ਤੁਹਾਨੂੰ ਪਤਾ ਦੱਸ ਸਕਦੇ ਹੋ ਕਿ ਪਹਿਲੇ ਆਣ ਕੇ ਮੈਂ ਇਸ ਲਈ ਪੁੱਛ ਰਿਹਾ ਵਾਂ ਤੁਹਾਨੂੰ ਕਿ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੋਵੇ ਕਿ ਯਿਸੂ ਮਸੀਹ ਦਾ ਨਾਮ ਗੁੱਡ ਨਿਊਜ਼ ਸਾਡੇ ਇੰਡੀਆ ਦੇ ਵਿੱਚ ਕਿਵੇਂ ਆਈ ਹੈ ਸਮਝ ਰਹੀ ਕਿਸ ਨੂੰ ਪਰ ਇਸ ਦੇ ਨਾਲ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਜਿਹੜੇ ਕਹਿੰਦੇ ਨੇ ਨਾ ਕਿ ਯਿਸੂ ਮਸੀਹ ਅੰਗਰੇਜ਼ਾਂ ਦਾ ਗੁਰੂ ਹੈ ਅੰਗਰੇਜ਼ਾਂ ਦਾ ਗੁਰੂ ਨਹੀਂ ਹੈ ਉਹ ਪੰਜਾਬੀਆਂ ਦਾ ਹੈ ਆਮੇਨ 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 ਸਮਝ ਆ ਰਹੀ ਯੂ ਨੋ ਆਪਾਂ ਨੂੰ ਕਈ ਵਾਰੀ ਫੇਸ ਕਰਨਾ ਪੈਂਦਾ ਨਾ ਇਹ ਬਾਹਰ ਦਾ ਧਰਮ ਹੈ ਇਹ ਕਿਹੜਾ ਧਰਮ ਹੈ ਬਾਹਰ ਦਾ ਧਰਮ ਯਿਸੂ ਮਸੀਹ ਬਾਹਰ ਦਾ ਗੁਰੂ ਹੈ ਅੰਗਰੇਜ਼ਾਂ ਦਾ ਗੁਰੂ ਅੰਗਰੇਜ਼ਾਂ ਦਾ ਧਰਮ ਹੈ ਅੰਗਰੇਜ਼ਾਂ ਦਾ ਧਰਮ ਨਹੀਂ ਹੈ ਅੰਗਰੇਜ਼ਾਂ ਦਾ ਗੁਰੂ ਨਹੀਂ ਹੈ ਉਹ ਪੰਜਾਬੀਆਂ ਦਾ ਗੁਰੂ ਹੈ ਤੇ ਪੰਜਾਬੀਆਂ ਦਾ ਧਰਮ ਕਿਸ ਨੂੰ ਆਮੀਨ ਕਹਿਣਾ ਆਉਂਦਾ ਕਿ ਨਹੀਂ ਆਮੀਨ ਇਹ ਮੈਂ ਸਾਰਿਆਂ ਦੇ ਸਾਹਮਣੇ ਲਾਈਵ ਬੋਲ ਰਿਹਾ ਹਾਂ ਸੁਣ ਲਓ ਧਿਆਨ ਦੇ ਨਾਲ ਅੰਗਰੇਜ਼ਾਂ ਦਾ ਗੁਰੂ ਨਹੀਂ ਹੈਗਾ ਉਹ ਪੰਜਾਬੀਆਂ ਦਾ ਮੇਰ ਆ ਆਮੀਨ ਕਿਸੇ ਨੂੰ ਸਮਝ ਆ ਰਹੀ ਯੈਸ ਜੇਕਰ ਤੁਸੀਂ ਸਟੱਡੀ ਕਰੋ ਜਿਹੜੀਆਂ ਬਾਹਰ ਦੀਆਂ ਕੰਟਰੀਆਂ ਨੇ ਨਾ ਬਾਹਰ ਦੇ ਦੇਸ਼ ਨੇ ਸਮਝ ਆ ਰਹੀ
ਉਹ ਸਾਡੇ ਤੋਂ ਕਹਿ ਲਓ ਕਿ ਬਾਅਦ ਦੇ ਵਿੱਚ ਜਿਹੜਾ ਯਿਸੂ ਮਸੀਹ ਦਾ ਨਾਮ ਉਹਨਾਂ ਤੱਕ ਪਹੁੰਚਿਆ, ਉਹਨਾਂ ਤੋਂ ਪਹੁੰਚਣ ਤੋਂ ਪਹਿਲਾਂ ਕਹਿ ਲਓ ਕਿ ਜਿਹੜਾ ਜਿਹੜਾ ਭਾਰਤ ਦੇਸ਼ ਹੈ ਉਹਦੇ ਵਿੱਚ ਯਿਸੂ ਮਸੀਹ ਦਾ ਨਾਮ ਪਹੁੰਚਿਆ, ਉਹਨਾਂ ਦੇਸ਼ਾਂ ਦੇ ਵਿੱਚ ਪਹੁੰਚਣ ਤੋਂ ਪਹਿਲਾਂ ਜਿਹੜਾ ਪ੍ਰਭੂ ਯਿਸੂ ਮਸੀਹ ਦੀ ਗੁੱਡ ਨਿਊਜ਼ ਦਾ ਪ੍ਰਚਾਰ ਪਹਿਲਾਂ ਇੰਡੀਆ ਦੇ ਵਿੱਚ ਪਹੁੰਚਿਆ 52 AD ਦੇ ਵਿੱਚ। ਆਮੇਨ ਆਮੇਨ। ਮੈਂ ਪੁੱਛ ਰਿਹਾ ਸੀ ਕਿ ਕਿੰਨਿਆਂ ਨੂੰ ਪਤਾ ਕਿ ਫਸਟ ਮੈਰੀਕਲ ਕੀ ਹੋਇਆ ਸੀ, ਮੇ ਵੀ ਕਈ ਕਈਆਂ ਨੂੰ ਨਹੀਂ ਪਤਾ। ਮੈਂ ਦੱਸਣਾ ਚਾਹੁੰਦਾ ਹਾਂ ਸਭ ਤੋਂ ਪਹਿਲੇ ਕੀ ਹੋਇਆ, ਜਦੋਂ ਉਹ ਆਪਣੇ ਕੀ ਕਹਿਣਾ ਚਾਹੀਦਾ ਭਾਰਤ ਦੇਸ਼ ਦੇ ਵਿੱਚ ਆਇਆ, ਉਸ ਸਮੇਂ ਕੁੱਝ ਲੋਕ, ਧਿਆਨ ਨਾਲ ਸਿੱਖਣਾ, ਕੁੱਝ ਲੋਕ ਸੂਰਜ ਦੀ ਪੂਜਾ ਕਰ ਰਹੇ ਸੀ, ਸੂਰਜ ਦੀ ਪੂਜਾ ਕਰ ਰਹੇ ਸੀ। ਔਰ ਜਿਹੜਾ ਇਤਿਹਾਸ ਦੱਸਦਾ ਕਿ ਉਹ ਕੀ ਕਰ ਰਹੇ ਸੀ, ਆਪਣੇ ਹੱਥਾਂ ਦੇ ਵਿੱਚ ਪਾਣੀ ਨੂੰ ਲੈ ਕੇ, ਸਮਝ ਰਹੀ, ਆਪਣੇ ਹੱਥਾਂ ਦੇ ਵਿੱਚ ਪਾਣੀ ਨੂੰ ਲੈ ਕੇ ਸੂਰਜ ਦੇਵਤਾ ਨੂੰ ਦੇ ਰਹੇ ਸੀ, ਸੂਰਿਆਸਤ, ਸਮਝ ਰਹੀ, ਸੂਰਜ ਦੇਵਤਾ ਨੂੰ ਦੇ ਰਹੇ ਸੀ ਪਾਣੀ। ਤੇ ਜਦੋਂ ਸੰਤ ਥੋਮਸ ਨੇ ਦੇਖਿਆ, ਉਹਨੇ ਦੇਖਿਆ ਕਿ ਲੋਕ ਕੀ ਕਰ ਰਹੇ ਨੇ, ਸਮਝ ਰਹੀ, ਉਹਨੇ ਜਾ ਕੇ ਉਹਨਾਂ ਨੂੰ ਪੁੱਛਿਆ, ਕਹਿੰਦਾ ਵਾਟ ਆਰ ਯੂ ਡੂਇੰਗ, ਕੀ ਕਰ ਰਹੇ ਹੋ ਤੁਸੀਂ? ਕਹਿਣ ਲੱਗੇ, ਅਸੀਂ ਸੂਰਜ ਦੇਵਤਾ ਨੂੰ ਪਾਣੀ ਦੇ ਰਹੇ। ਔਰ ਸੰਤ ਥੋਮਸ ਨੇ ਪੁੱਛਿਆ ਕਿ ਜਿਹੜੇ ਤੁਸੀਂ ਸੰਤ ਉਹਨੂੰ ਪਾਣੀ ਦੇ ਰਹੇ ਜੇ, ਸਮਝ ਰਹੀ, ਉਹ ਉੱਪਰ ਸੁੱਟ ਰਹੇ ਸੀ ਪਾਣੀ, ਕਹਿੰਦੇ ਉਹਨੂੰ ਤੁਸੀਂ ਪਾਣੀ ਦੇ ਰਹੇ ਹੋ, ਪਾਣੀ ਤਾਂ ਜਿਹੜਾ ਕਹਿ ਲਓ ਕਿ ਥੱਲੇ ਡਿੱਗ ਰਿਹਾ, ਪਾਣੀ ਤਾਂ ਉੱਥੋਂ ਤੱਕ ਪਹੁੰਚ ਹੀ ਨਹੀਂ ਰਿਹਾ, ਸਮਝ ਰਹੀ, ਪਾਣੀ ਉੱਥੋਂ ਤੱਕ ਨਹੀਂ ਜਾ ਰਿਹਾ, ਪਾਣੀ ਤੁਹਾਡਾ ਥੱਲੇ ਡਿੱਗਦਾ ਪਿਆ, ਜਿਹੜਾ ਸੂਰਜ ਦੇਵਤਾ ਤੁਹਾਡਾ ਬੜਾ ਉੱਚੇ ਹੈ, ਉੱਥੋਂ ਤੱਕ ਪਾਣੀ ਨਹੀਂ ਪਹੁੰਚਣਾ, ਸਮਝ ਰਹੀ ਕਿਸਮ, ਧਿਆਨ ਨਾਲ ਸਿੱਖਣਾ। ਲੇਕਿਨ ਜਿਹੜਾ ਸੰਤ ਥੋਮਸ ਸੀ ਉਹਨੇ ਕਿਹਾ ਕਿ ਨਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਇੱਕ ਗੋਡ ਦੇ ਬਾਰੇ, ਇੱਕ ਪਰਮੇਸ਼ਵਰ ਦੇ ਬਾਰੇ, ਜਿਸ ਦਾ ਨਾਮ ਹੈ ਜੀਸਸ ਕ੍ਰਾਈਸਟ। ਆਮੇਨ ਆਮੇਨ ਆਮੇਨ। ਜਿਸ ਦਾ ਨਾਮ ਕੀ ਹੈਗਾ ਆ, ਜੀਸਸ ਕ੍ਰਾਈਸਟ। ਸਭ ਟਾਈਪ ਕਰੋ ਔਰ ਬੋਲੋ ਜੀਸਸ ਕ੍ਰਾਈਸਟ। ਸਭ ਜਿਹਨੇ ਤੁਸੀਂ ਮੈਨੂੰ ਵਾਚ ਕਰ ਰਹੇ ਹੋ, ਜਲਦੀ ਨਾਲ ਟਾਈਪ ਕਰ ਦਿਓ ਜੀਸਸ ਕ੍ਰਾਈਸਟ। ਸਭ ਮੇਰੇ ਨਾਲ ਬੋਲੋ ਜੀਸਸ ਕ੍ਰਾਈਸਟ, ਜੀਸਸ ਕ੍ਰਾਈਸਟ, ਜੀਸਸ ਕ੍ਰਾਈਸਟ। ਸਮਝ ਰਹੀ ਕਿਸੇ ਨੂੰ? ਉਹਨੇ ਕਿਹਾ ਕਿ ਇੱਕ ਆਦਮੀ ਦੇ ਬਾਰੇ, ਇੱਕ ਗੋਡ ਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਜੀਸਸ ਕ੍ਰਾਈਸਟ, ਜਿਹੜਾ ਲਿਵਿੰਗ ਹੈ, ਜਿਹੜਾ ਜੀਵਤ ਹੈ, ਜਿਹੜਾ ਜਿੰਦਾ ਆ, ਜਿਹਨੇ ਤੁਹਾਡੇ ਲਈ ਜਾਨ ਨੂੰ ਦਿੱਤਾ ਆ, ਜਿਹਨੇ ਤੁਹਾਡੇ ਲਈ ਅੱਤਾਂ ਪੈਰਾਂ ਦੇ ਵਿੱਚ ਕਿਲਟ ਪਵਾਏ, ਜਿਹਨੇ ਆਪਣੇ ਲਹੂ ਬਹਾਇਆ, ਉਹ ਜੀਵਿਤ ਜੀਸਸ ਹੈ। ਮੈਂ ਤੁਹਾਨੂੰ ਉਸਦੇ ਬਾਰੇ ਦੱਸਣਾ ਚਾਹੁੰਦਾ ਹਾਂ, ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਹਨੇ ਗੁੱਡ ਨਿਊਜ਼ ਉਹਨਾਂ ਦੇ ਨਾਲ ਸ਼ੇਅਰ ਕੀਤੀ, ਵਚਨ ਉਹਨਾਂ ਦੇ ਨਾਲ ਸ਼ੇਅਰ ਕੀਤਾ, ਵਚਨ ਉਹਨਾਂ ਦੇ ਨਾਲ ਸ਼ੇਅਰ ਕਰਨ ਤੋਂ ਬਾਅਦ ਕਹਿੰਦਾ, ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜਾ ਮੇਰਾ ਗੋਡ ਹੈ ਉਹ ਜੀਵਤ ਹੈ। ਆਮੇਨ ਆਮੇਨ। ਉਹ ਕੀ ਹੈਗਾ ਆ, ਜੀਵਿਤ। ਔਰ ਕਹਿੰਦਾ ਹੁਣ ਮੈਂ ਉਹਨੂੰ ਪਾਣੀ ਦੇਵਾਂਗਾ, ਸਮਝ ਗਈ, ਉਹਨੂੰ ਮੈਂ ਪਾਣੀ ਦੇਵਾਂਗਾ, ਜਦੋਂ ਮੈਂ ਉਹਨੂੰ ਪਾਣੀ ਦੇਵਾਂਗਾ ਉੱਪਰ, ਕਹਿੰਦਾ ਉਹ ਪਾਣੀ ਥੱਲੇ ਨਹੀਂ ਆਏਗਾ, ਕਿਉਂਕਿ ਉਹ ਜੀਵਤ ਹੈ, ਉਹ ਇਸ ਪਾਣੀ ਨੂੰ ਉੱਪਰ ਹੀ ਲੈ ਲਵੇਗਾ, ਉਹ ਪਾਣੀ ਥੱਲੇ ਨਹੀਂ ਡਿੱਗੇਗਾ। ਆਮੇਨ। ਕਿਸ ਨੂੰ ਆਮੇਨ ਕਹਿਣਾ ਹੈ? ਆਮੇਨ ਆਮੇਨ ਆਮੇਨ। ਯੂ ਨੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸੰਤ ਥੋਮਸ ਨੇ ਉਸ ਜਗ੍ਹਾ ਤੋਂ ਉਹਨਾਂ ਦੇ ਕੋਲੋਂ ਪਾਣੀ ਲਿਆ, ਸਮਝਾ ਰਹੀ, ਔਰ ਉਹਨੂੰ ਉੱਪਰ ਸੁੱਟਿਆ, ਸਮਝਾ ਰਹੀ, ਜਦੋਂ ਉਹ ਪਾਣੀ ਨੂੰ ਉੱਪਰ ਸੁੱਟਿਆ, ਤੇ ਹਿਸਟਰੀ ਦੇ ਵਿੱਚ ਲਿਖਿਆ ਉਹ ਪਾਣੀ ਥੱਲੇ ਨਹੀਂ ਆਇਆ, ਉਹ ਉੱਪਰ ਹੀ ਚਲੇ ਗਿਆ। ਜਦੋਂ ਉਹਨਾਂ ਨੇ ਦੇਖਿਆ ਯਾਰ ਪਾਣੀ ਥੱਲੇ ਨਹੀਂ ਆਇਆ, ਪਾਣੀ ਉੱਪਰ ਚਲੇ ਗਿਆ, ਕਿਉਂਕਿ ਜਿਹੜੀ ਧਰਤੀ ਉਹਦੇ ਵਿੱਚ ਤੁਹਾਨੂੰ ਪਤਾ ਹੈ ਜਿਹੜਾ ਕਿਹੜਾ ਬਲ ਪਾਇਆ ਜਾਂਦਾ, ਮੇਬੀ ਕੀ ਕਹਿੰਦੇ ਮੈਨੂੰ ਯਾਦ ਨਹੀਂ ਹੈ, ਗੁਰਤਵਾਕਰਸ਼ਣ, ਸਮਥਿੰਗ ਲਾਈਕ ਦੈਟ, ਇਸ ਤਰ੍ਹਾਂ ਦਾ ਜਿਹੜਾ ਬਲ ਹੈ ਧਰਤੀ ਦੇ ਵਿੱਚ ਪਾਇਆ ਜਾਂਦਾ, ਕੋਈ ਵੀ ਚੀਜ਼ ਜਿਹੜੀ ਸੁੱਟੀ ਜਾਂਦੀ ਹੈ ਉਹ ਥੱਲੇ ਆਉਂਦੀ, ਉੱਤੇ ਨਹੀਂ ਜਾਂਦੀ। ਲੇਕਿਨ ਜਦੋਂ ਸੰਤ ਥੋਮਸ ਨੇ ਪਾਣੀ ਉੱਪਰ ਸੁੱਟਿਆ, ਉਹ ਨੀਚੇ ਨਹੀਂ ਆਇਆ, ਉਹ ਪਾਣੀ ਉੱਪਰ ਹੀ ਰਹਿ ਗਿਆ, ਸਮਝਾ ਜੀ। ਔਰ ਜਦੋਂ ਉਹਨਾਂ ਨੇ ਇਸ ਮੈਰੀਕਲ ਨੂੰ ਦੇਖਿਆ, ਪਾਣੀ ਉੱਪਰ ਚਲੇ ਗਿਆ, ਨੀਚੇ ਨਹੀਂ ਆਇਆ, ਇੱਕਦਮ ਸ਼ੌਕਡ, ਹੈਰਾਨ ਹੋ ਗਏ, ਕਹਿੰਦੇ ਵਾਓ, ਕਹਿੰਦੇ ਇਹ ਲਿਵਿੰਗ ਗੋਡ, ਲਿਵਿੰਗ ਜੀਸਸ। ਔਰ ਉਸ ਸਮੇਂ ਅਰਾਊਂਡ ਮੇ ਬੀ 5 or 7 ਫੈਮਿਲੀਆਂ ਸੀਆਂ ਜਿਨ੍ਹਾਂ ਨੇ ਜਸਟ ਇੱਕ ਸੈਕਿੰਡ ਦੇ ਵਿੱਚ ਪ੍ਰਭੂ 'ਤੇ ਬਿਲੀਵ ਕੀਤਾ, ਆਪਣੀਆਂ ਜ਼ਿੰਦਗੀਆਂ ਨੂੰ ਦੇ ਦਿੱਤਾ, ਔਰ ਪ੍ਰਭੂ ਦਾ ਵਚਨ ਸੁਣ ਕੇ ਉਹਨਾਂ ਦੀ ਜਿਹੜੀ ਲਾਈਫ ਸੀ ਉਹ ਬਦਲੀ ਗਈ। ਆਮੇਨ ਆਮੇਨ। ਕਿਸੇ ਨੂੰ ਸਮਝ ਆ ਰਹੀ ਕਿ ਨਹੀਂ ਆ ਰਹੀ? ਯੈਸ। ਔਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਇਹ ਗੁੱਡ ਨਿਊਜ਼ ਦੀ ਪਾਵਰ ਹੈ, ਇਹ ਗੁੱਡ ਨਿਊਜ਼ ਦੇ ਵਿੱਚ ਸਮਰਥ ਹੈ, ਇਹ ਖੁਸ਼ੀ ਦੀ ਖਬਰ ਦੇ ਵਿੱਚ ਸਮਰਥ ਹੈ। ਜਦੋਂ ਤੁਸੀਂ ਪ੍ਰੀਚ ਕਰੋਗੇ, ਇਹ ਗੁੱਡ ਨਿਊਜ਼ ਲੋਕਾਂ ਦੀ ਜ਼ਿੰਦਗੀ ਨੂੰ ਚੇਂਜ ਕਰ ਦੇਵੇਗੀ। ਯੈਸ।
ਆਮੇਨ ਲੋਕਾਂ ਦੀ ਜ਼ਿੰਦਗੀ ਨੂੰ ਬਦਲ ਦੇਵੇਗੀ ਤੁਹਾਡੀ ਜ਼ਿੰਦਗੀ ਬਦਲੀ ਜਾਏਗੀ ਤੁਹਾਡੇ ਰਿਸ਼ਤੇਦਾਰਾਂ ਦੀ ਜ਼ਿੰਦਗੀ ਬਦਲੀ ਜਾਏਗੀ ਤੁਹਾਡੇ ਗੁਆਂਢੀਆਂ ਦੀ ਜ਼ਿੰਦਗੀ ਹੈ ਜਿਹੜੀ ਉਹ ਬਦਲੀ ਜਾਏਗੀ ਜਦੋਂ ਤੁਸੀਂ ਸਿੰਪਲ ਗੁੱਡ ਨਿਊਜ਼ ਨੂੰ ਪ੍ਰੀਚ ਕਰੋਗੇ ਤਾਂ ਆਮੇਨ ਆਮੇਨ ਕਿਸ ਨੂੰ ਆਮੀਨ ਕਹਿਣਾ ਹੁੰਦਾ ਹੈ ਨਾ ਆਮੇਨ ਹਾਲੇਲੂਇਆ ਸੋ ਇਸ ਲਈ ਮੈਂ ਤੁਹਾਨੂੰ ਇਹ ਸਿਖਾ ਰਿਹਾ ਵਾਂ ਦੱਸ ਰਿਹਾ ਵਾਂ ਕਿ ਵਚਨ ਸੁਣਾਉਣ ਤੋਂ ਸ਼ਰਮਾਉਣਾ ਨਹੀਂ ਗੁੱਡ ਨਿਊਜ਼ ਨੂੰ ਸ਼ੇਅਰ ਕਰਨ ਤੋਂ ਸ਼ਰਮਾਉਣਾ ਨਹੀਂ ਇਸ ਚੀਜ਼ ਤੋਂ ਸ਼ਰਮਾਉਣਾ ਨਹੀਂ ਕਿ ਲੋਕ ਮੈਨੂੰ ਕੀ ਕਹਿਣਗੇ ਲੋਕ ਜੋ ਕਹਿੰਦੇ ਨੇ ਉਹਨਾਂ ਨੂੰ ਕਹਿਣ ਦਿਓ ਤੁਸੀਂ ਡਿਕਲੇਅਰ ਕਰੋ ਮੈਂ ਪਰਮੇਸ਼ਵਰ ਦਾ ਬੇਟਾ ਹਾਂ ਮੈਂ ਪਰਮੇਸ਼ਵਰ ਦੀ ਬੇਟੀ ਹਾਂ ਮੈਂ ਵਚਨ ਪ੍ਰੀਚ ਕਰਾਂਗਾ ਸੰਤ ਥੋਮਸ ਨੇ ਕੌਨਫੀਡੈਂਸ ਦੇ ਨਾਲ ਪ੍ਰੀਚ ਕਰਕੇ ਉਹਨਾਂ ਨੂੰ ਕਿਹਾ ਕਿ ਮੇਰਾ ਪਰਮੇਸ਼ਵਰ ਪਾਣੀ ਉੱਪਰ ਲਏਗਾ ਉਹ ਨੀਚੇ ਨਹੀਂ ਆਏਗਾ ਜਿਹੜਾ ਪਾਣੀ ਉੱਪਰ ਗਿਆ ਨੀਚੇ ਨਹੀਂ ਆਇਆ ਸੇਮ ਐਗਜੈਕਟ ਜਦੋਂ ਤੁਸੀਂ ਪ੍ਰੀਚ ਕਰੋਗੇ ਜਦੋਂ ਤੁਸੀਂ ਵਚਨ ਨੂੰ ਸੁਣਾਓਗੇ ਕਿਸੇ ਨਾਲ ਗੋਸਪਲ ਸ਼ੇਅਰ ਕਰੋਗੇ ਪਰਮੇਸ਼ਵਰ ਤੁਹਾਡੇ ਸ਼ਬਦਾਂ ਦੇ ਵਿੱਚ ਉਸ ਸਾਮਰਥ ਨੂੰ ਭਰੇਗਾ ਜਦੋਂ ਤੁਸੀਂ ਬਿਮਾਰਾਂ ਦੇ ਲਈ ਪ੍ਰਾਰਥਨਾ ਕਰੋਗੇ ਬਿਮਾਰ ਚੰਗੇ ਹੋ ਜਾਣਗੇ ਜਦੋਂ ਤੁਸੀਂ ਕਿਸੇ ਨੂੰ ਕਹੋਗੇ ਕਿ ਮੈਂ ਤੈਨੂੰ ਬਲੈਸ ਕਰਦਾ ਵਾਂ ਉਹ ਬਲੈਸ ਹੋਣਗੇ ਜਦੋਂ ਤੁਸੀਂ ਕਿਸੇ ਨੂੰ ਕਹੋਗੇ ਕਿ ਬੀਹੀਲਡ ਚੰਗਾ ਹੋ ਜਾਓ ਉਹ ਚੰਗਾ ਹੋ ਜਾਏਗਾ ਜਦੋਂ ਤੁਸੀਂ ਕਹੋਗੇ ਕਿ ਤੁਹਾਡੀ ਜ਼ਿੰਦਗੀ ਬਦਲੀ ਜਾਏ ਉਸ ਸਮੇਂ ਉਹਨਾਂ ਦੀ ਜ਼ਿੰਦਗੀ ਬਦਲ ਜਾਏਗੀ ਜਦੋਂ ਤੁਸੀਂ ਕੋਈ ਵੀ ਸ਼ਬਦ ਗੋਸਪਲ ਦੇ ਨਾਲ ਡਿਕਲੇਅਰ ਕਰੋਗੇ ਉਹੀ ਸ਼ਬਦ ਉਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਪੂਰੇ ਹੋਣਗੇ ਕਿਉਂਕਿ ਗੋਸਪਲ ਦੇ ਵਿੱਚ ਪਾਵਰ ਹੈ ਗੋਸਪਲ ਦੇ ਵਿੱਚ ਸਾਮਰਥ ਹੈ ਆਮੇਨ ਕਿਸ ਨੂੰ ਆਮੇਨ ਕਹਿਣਾ ਹੁੰਦਾ ਹਾਲੇਲੂਇਆ ਕੋਈ ਸਿੱਖ ਰਹੇ ਹੋ Yes. So it's because there is a power in the good news. There is a power in the gospel. There is a power in the story. And I already told you, this is a story. I told you, this is a story. It's not a dead story. It's not a fake story. It's a real story. It's a life that changes. It's a life that transfers. Amen. Hallelujah. So it's because in our words, in our words, ਪ੍ਰਭੂ ਦੇ ਵਚਨ ਦੇ ਵਿੱਚ ਸਾਮਰਥੀ ਜਿਹੜੀ ਲਾਈਫ ਨੂੰ ਟ੍ਰਾਂਸਫਰ ਕਰ ਦਿੰਦੀ ਹੈ ਯੈਸ ਹਾਲੇਲੂਇਆ ਹਾਲੇਲੂਇਆ ਸੋ ਇਸ ਕਰਕੇ ਅੱਜ ਡਿਸੀਜਨ ਲਓ ਅੱਜ ਫੈਸਲਾ ਲੈਣਾ ਕਿ ਅੱਜ ਤੋਂ ਬਾਅਦ ਮੈਂ ਸ਼ਰਮਾਵਾਂਗਾ ਨਹੀਂ ਚਾਹੇ ਮੈਂ ਆਪਣੇ ਕਾਲਜ ਦੇ ਵਿੱਚ ਵਾਂ ਚਾਹੇ ਮੈਂ ਆਪਣੇ ਸਕੂਲ ਦੇ ਵਿੱਚ ਵਾਂ ਚਾਹੇ ਮੈਂ ਆਪਣੀ ਜੋਬ ਪਲੇਸ ਦੇ ਵਿੱਚ ਵਾਂ ਚਾਹੇ ਬਿਜ਼ਨਸ ਵਾਲੀ ਜਗ੍ਹਾ 'ਤੇ ਵਾਂ ਚਾਹੇ ਘਰ ਦੇ ਵਿੱਚ ਵਾਂ ਚਾਹੇ ਰਿਸ਼ਤੇਦਾਰੀ ਦੇ ਵਿੱਚ ਵਾਂ ਆਈ ਵਿਲ ਨੋਟ ਬੀ ਅਸ਼ੇਮਡ ਇਸੇ ਕਰਕੇ ਜਿਹੜਾ ਪਰਮੇਸ਼ਵਰ ਦਾ ਚੰਨ ਸੰਤ ਪੌਲਸ ਵੀ ਕਹਿੰਦਾ ਕਹਿੰਦਾ ਮੈਂ ਅੰਜੀਲ ਤੋਂ ਸ਼ਰਮਾਉਂਦਾ ਨਹੀਂ ਵਚਨ ਦੇ ਵਿੱਚ ਲਿਖਿਆ ਆ ਅੰਗਰੇਜ਼ੀ ਦੇ ਵਿੱਚ ਲਿਖਿਆ ਆਈ ਐਮ ਨੋਟ ਅਸ਼ੇਮਡ ਟੂ ਪ੍ਰੀਚ ਦਾ ਗੋਸਪਲ ਇੰਗਲਿਸ਼ ਦੇ ਵਿੱਚ ਬਹੁਤ ਅੱਛਾ ਕਰਕੇ ਲਿਖਿਆ ਆਈ ਐਮ ਨੋਟ ਅਸ਼ੇਮਡ ਟੂ ਪ੍ਰੀਚ ਦਾ ਗੋਸਪਲ ਕਿ ਮੈਂ ਪ੍ਰਚਾਰ ਕਰਨ ਤੋਂ ਪ੍ਰਭੂ ਦੇ ਵਚਨ ਸੁਣਾਉਣ ਤੋਂ ਗੁੱਡ ਨਿਊਜ਼ ਨੂੰ ਸ਼ੇਅਰ ਕਰਨ ਤੋਂ ਸ਼ਰਮਾਉਂਦਾ ਨਹੀਂ ਆ ਆਮੇਨ ਆਮੇਨ ਸਮਝ ਰਹੇ ਹੋ ਤੇ ਤੁਸੀਂ ਵੀ ਗੁੱਡ ਨਿਊਜ਼ ਨੂੰ ਪ੍ਰੀਚ ਕਰਨ ਤੋਂ ਗੋਸਪਲ ਨੂੰ ਸ਼ੇਅਰ ਕਰਨ ਤੋਂ ਸ਼ਰਮਾਉਣਾ ਨਹੀਂ ਸਮਝ ਰਹੇ ਹੋ ਯੈਸ ਬੋਲਡ ਦੇ ਨਾਲ ਬੋਲਡਨੈਸ ਦੇ ਨਾਲ ਪ੍ਰੀਚ ਕਰਨਾ ਹੈ ਗੁੱਡ ਨਿਊਜ਼ ਦਾ ਔਰ ਜਿਹੜੀ ਇਹ ਗੁੱਡ ਨਿਊਜ਼ ਹੋਏਗੀ ਜਿਹੜਾ ਇਹ ਸੀਡ ਗੁੱਡ ਨਿਊਜ਼ ਦਾ ਹੋਏਗਾ ਜਦੋਂ ਤੁਸੀਂ ਇਸ ਨੂੰ ਸੋ ਕਰ ਦੋਗੇ ਬੀਜ ਦੋਗੇ ਇਹ ਲਾਈਫ ਨੂੰ ਟ੍ਰਾਂਸਫਰ ਕਰੇਗਾ ਤੁਹਾਡੀਆਂ ਜ਼ਿੰਦਗੀਆਂ ਨੂੰ ਜਿਹੜਾ ਬਦਲੇਗਾ ਕਿਉਂਕਿ ਗੁੱਡ ਨਿਊਜ਼ ਦੇ ਵਿੱਚ ਪਾਵਰ ਸਾਮਰਥ ਹੈ ਆਮੇਨ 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 ਸੋ ਅੱਜ ਤੁਸੀਂ ਮੇਰੇ ਨਾਲ ਮਿਲ ਕੇ ਪ੍ਰਾਰਥਨਾ ਕਰਨੀ ਹੈ ਕਿ ਪ੍ਰਭੂ ਜਿਹੜਾ ਮੈਂ ਵਚਨ ਹੈ ਉਹ ਪ੍ਰੀਚ ਕਰਾਂਗਾ ਜਿਹੜਾ ਵਚਨ ਹੈ ਉਹ ਮੈਂ ਲੋਕਾਂ ਤੱਕ ਪਹੁੰਚਾਵਾਂਗਾ ਜਿਹੜਾ ਵਚਨ ਹੈ ਉਹ ਸੁਣਾਉਣ ਤੋਂ ਮੈਂ ਬੋਲਣ ਤੋਂ ਸ਼ਰਮਾਵਾਂਗਾ ਨਹੀਂ ਕਿਉਂਕਿ ਮੈਂ ਤੁਹਾਨੂੰ ਆਲਰੇਡੀ ਵਚਨ ਦੇ ਵਿੱਚੋਂ ਦੱਸ ਦਿੱਤਾ ਹੈ ਬਾਈਬਲ ਦੇ ਵਿੱਚੋਂ ਆਪਾਂ ਪੜ੍ਹ ਰਹੇ ਸੀ ਇਵਨ ਜੀਸਸ ਸੈਡ ਯਿਸੂ ਮਸੀਹ ਨੇ ਵੀ ਕਿਹਾ ਕਹਿੰਦਾ ਐਨੀਵਨ ਹੂ ਵਿਲ ਬੀ ਅਸ਼ੇਮਡ ਬਿਫੋਰ ਦਾ ਪੀਪਲ ਬਿਕੋਜ਼ ਆਫ ਮੀ ਮੇਰੇ ਕਰਕੇ ਕੋਈ ਅਗਰ ਸ਼ਰਮਿੰਦਾ ਹੋਏਗਾ ਤੇ ਕਹਿੰਦਾ ਜਦੋਂ ਉਸ ਸਵਰਗ ਦੇ ਵਿੱਚ ਜਾਏਗਾ ਜਾਂ ਹੋਏਗਾ ਸਮਝ ਆ ਰਹੀ ਤੇ ਕਹਿੰਦਾ ਆ ਕਿ ਮੈਂ ਵੀ ਉਹਦੇ ਤੋਂ ਸ਼ਰਮਿੰਦਾ ਹੋਵਾਂਗਾ ਆਮੇਨ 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 ਕਿਸ ਨੂੰ ਆਮੀਨ ਕਹਿਣਾ ਹੁੰਦਾ ਆਮੇਨ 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 ਔਰ ਲਾਸਟ ਦੇ ਵਿੱਚ ਸਿਰਫ ਮੈਂ ਇੱਕ ਵਰਸ ਬੋਲਣ ਵਾਲਾ ਹਾਂ
ਲਾਸਟ ਦੇ ਵਿੱਚ ਅੰਤ ਦੇ ਵਿੱਚ ਮੈਂ ਇੱਕ ਵਰਸ ਬੋਲਣ ਵਾਲਾ ਉਹ ਤੁਹਾਡੀ ਲਾਈਫ ਸਟੋਰੀ ਨੂੰ ਬਦਲਣ ਵਾਲੀ ਹੋਏਗੀ ਕੋਈ ਕਵੇ ਆਮੇ ਆਮੇ ਲੇਕਿਨ ਉਸ ਤੋਂ ਪਹਿਲਾਂ ਮੈਂ ਚਾਹੁੰਦਾ ਵਾਂ ਉਸ ਤੋਂ ਪਹਿਲਾਂ ਮੈਂ ਚਾਹੁੰਦਾ ਵਾਂ ਤੁਸੀਂ ਸਭ ਆਪਣੀਆਂ ਅੱਖਾਂ ਨੂੰ ਬੰਦ ਕਰਕੇ ਜਿਸ ਤਰ੍ਹਾਂ ਮੈਂ ਹਰ ਵੇਲੇ ਕਹਿੰਦਾ ਵਾਂ ਉੱਚੀ ਆਵਾਜ਼ ਦੇ ਨਾਲ ਗੈਰ ਭਾਸ਼ਾ ਦੇ ਵਿੱਚ ਪ੍ਰਾਰਥਨਾ ਕਰਨੀ ਸਮਝ ਰਹੀ ਟੰਗਸ ਦੇ ਵਿੱਚ ਪ੍ਰਾਰਥਨਾ ਕਰਨੀ ਹੈ ਸਮਝ ਰਹੇ ਹੋ ਕਿਉਂਕਿ ਜਿਹੜੀ ਗੈਰ ਭਾਸ਼ਾ ਦੀ ਪ੍ਰਾਰਥਨਾ ਟੰਗਸ ਦੀ ਪ੍ਰਾਰਥਨਾ ਯੂ ਨੋ ਬਾਈਬਲ ਦੇ ਵਿੱਚ ਲਿਖਿਆ ਜਦੋਂ ਅਸੀਂ ਪ੍ਰਾਰਥਨਾ ਕਰਦੇ ਹਾਂ ਔਰ ਇਹ ਪਰਮੇਸ਼ੁਰ ਦੇ ਨਾਲ ਯੂ ਨੋ ਸਾਡੀ ਕਮਿਊਨੀਕੇਟ ਹੁੰਦਾ ਹੈ ਸਾਡੀ ਸਾਡੀ ਗੱਲਬਾਤ ਜਿਹੜੀ ਪਰਮੇਸ਼ੁਰ ਦੇ ਨਾਲ ਹੁੰਦੀ ਹੈ ਸੋ ਥੋੜ੍ਹੀ ਥੋੜ੍ਹੀ ਦੇਰ ਦੇ ਲਈ ਅਸੀਂ ਅਸੀਂ ਗੈਰ ਭਾਸ਼ਾ ਦੇ ਵਿੱਚ ਪ੍ਰਾਰਥਨਾ ਕਰਾਂਗੇ ਪਲੀਜ਼ ਆਪਣੀ ਅੱਖਾਂ ਨੂੰ ਬੰਦ ਕਰਕੇ ਚਾਹੇ ਤੁਸੀਂ ਆਪਣੇ ਰੂਮ ਦੇ ਵਿੱਚ ਬੈਠੇ ਹੋ ਚੇਅਰ ਤੇ ਬੈੱਡ ਤੇ ਨੀਚੇ ਬੈਠੇ ਜਿਸ ਜਗ੍ਹਾ ਤੇ ਵੀ ਹੋ ਥੋੜ੍ਹੀ ਦੇਰ ਦੇ ਲਈ ਆਪਣੀਆਂ ਅੱਖਾਂ ਨੂੰ ਬੰਦ ਕਰੋ ਗੈਰ ਭਾਸ਼ਾ ਦੇ ਵਿੱਚ ਪ੍ਰਾਰਥਨਾ ਕਰਨੀ ਸ਼ੁਰੂ ਕਰੋ ਉੱਚੀ ਆਵਾਜ਼ ਦੇ ਨਾਲ ਪ੍ਰਾਰਥਨਾ ਕਰਨੀ ਸ਼ੁਰੂ ਕਰੋ ਕਿਸੇ ਨੂੰ ਇੱਕ ਵੋਮਟਿੰਗ ਦੀ ਤਰ੍ਹਾਂ ਫੀਲ ਹੋ ਰਿਹਾ ਹੈ ਜਿਸ ਤਰ੍ਹਾਂ ਜਿੰਨੇ ਵੀ ਤੁਸੀਂ ਮੈਨੂੰ ਵਾਚ ਕਰ ਰਹੇ ਹੋ ਕਿਸੇ ਨੂੰ ਇੱਕ ਵੋਮਟਿੰਗ ਦੀ ਤਰ੍ਹਾਂ ਫੀਲ ਹੋ ਰਿਹਾ ਕਿ ਜਿਸ ਤਰ੍ਹਾਂ ਉਸਨੂੰ ਉੱਪਰ ਛਲਾ ਜਿਹੜੀ ਵੋਮਟਿੰਗ ਹੈ ਉਹਨੂੰ ਫੀਲ ਹੋ ਰਿਹਾ ਹੈ ਸਮਵਨ ਇਜ਼ ਫੀਲਿੰਗ ਲਾਈਕ ਏ ਵੋਮਟਿੰਗ
So just I want to tell you that there is someone who is feeling like, you know, vomiting. So just I want to tell you, anyone who is feeling like a vomiting, I want to make you sure there is a demon which is going out of you. Or अगर किसी ने इस तरह का वोमिटिंग फील हो रही है मैं तुम्हें दसना चाहना यू नो इट इज साइन है ये निशान है कि जड़ी दुष्ट आत्मा तुम्हें छड़ रही है जा रही है आमीन आमीन किसी ने आमीन कहना है आमीन किसी ने आमीन कहना है अगर तुम्हें वोमिटिंग की तरह लग रही है यू नो आई एम फीलिंग रियली इन द रियलम ऑफ स्पिरिट मैं प्रभु की आत्मा ने जो देखता हूं समवन इज फीलिंग लाइक वोमिटिंग किसी ने ऊपर छला उल्टी की तरह हो रहा है कि उसने उल्टी आ रही है लेकिन मैं तुम्हें दसना चाहना ये साइन है कि जड़ी दुष्ट आत्मा का बंधन तुम्हारी जिंदगी के टूट रहा है और वो जा रही है यीशु मसीह के नाम के विच आमीन बोलिए आमीन आमीन थोड़ी देर लिए प्रार्थना करो और ये दुष्ट आत्मा तुम्हारी जिंदगी तुम्हारी लाइफ में छड़े उच्ची आवाज देना क्या भाषा में प्रार्थना करो रेखा बारो गो सदा न लबा पेबा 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 रा लबा बाबा रुका मामा मशका लबा न कर लबा जल्दी ना प्रार्थना करो दुष्ट आत्मा के बंधन तुम्हारी लाइफ में टूटनी यीशु मसीह के नाम के विच जल्दी God will deliver you. Parmeshwar tuhanu deliver karega. Ucchi awaaz de naal prarthna karo. अपना हैंड रखो अपने यू नो दिल के ऊपर छाती के ऊपर अपना हाथ रखो अब फादर बिलीव करो God is going to restore you. God is going to deliver you. God is going to break every stronghold from your life. I'm going to pray for you. Father, in the mighty name of Jesus Christ, the people those are watching me, I declare, let them be free in the mighty name of Jesus. Let them be delivered. In the mighty name of Jesus Christ, any demon which is working in their life, you demon, I command you in the name of Jesus, get out. Out in the name of Jesus. Leave their lives in the name of Jesus. Lord, the person whom I have seen in the realm of spirit, who is possessed of a father, I command kardama in the name of Jesus. Let the chains be broken in the name of Jesus Christ. Jesus name. Let chains be broken in the name of Jesus Christ. Jesus. Strongholds be broken in the name of Jesus. Jesus. Sickness be broken in the name of Jesus. Jesus. Curses Jesus. Be broken in the name of Jesus. Jesus. Spirit of poverty, ma break adama tenu Yeshu Masih de naam de vich. Har chain Yeshu Masih de naam de vich tuhaniyan jindagiyan de vichon tut jaye. Jesus name. हर बंधन यीशु मसीह के नाम दे जिंदगी दे विच टुट जान हर बीमारी तो जिंदगी दे विच टुट जाए अगर तुहाडे विच कोई दुष्ट आत्मा दे अधिकार दे विच मैं कमांड करदा हां राइट नाउ आजाद हो जाए यीशु मसीह के नाम वो आजाद हो जाए यीशु मसीह के नाम यू डीमन यू डोंट हैव एनी अथॉरिटी टू लिव इनसाइड आई कमांड यू विद द गिवन अथॉरिटी ऑफ गॉड गेट आउट जीसस नेम आउट इन द नेम ऑफ जीसस नेम ऑफ जीसस प्रभु तेरे बेटे तेरिया बेटियां आजाद होन यीशु मसीह के समर्थी नाम में डिलीवर होन यीशु मसीह के नाम में मैं इन्हें हील्ड डिक्लेयर करता हूं हील्ड डिक्लेयर करता हूं यीशु मसीह के समर्थी नाम में यीशु मसीह के समर्थी नाम में
क्या बा रसो को ला मामा शका ला बाबा ला बाबा बा रो सका दाना ला बाबा सुलेमान राजा I'm praying for you for the blessings and the court case which you have just typed here. I'm going to pray for you. What is your name? Maybe Suleiman Raja is something is written. Suleiman Raja, I'm going to pray for you. Main tere liye prarthna karne liye ja raha hu. Suleiman Raja, tera court case main declare karta hu. Yeshu Masih Nasri de naam de vich cancel ho jaye. Yes. कैंसल हो गई यीशु मसीह के नाम में और मैं डिक्लेयर कर दूँगा तू ब्लेस हो यीशु मसीह के नाम में इन द नेम ऑफ जीसस बी ब्लेस्ड विद चिल्ड्रन इन द माइटी नेम ऑफ जीसस क्राइस्ट लेट योर कोर्ट केस बी एक्सपायर्ड इन द माइटी नेम ऑफ सब बोलिए जीसस जीसस इन द नेम ऑफ जीसस इन द नेम ऑफ जीसस तेरा कोर्ट केस कैंसल हो गई यीशु मसीह के नाम में और तू ब्लेस हो यीशु मसीह के सामर्थी नाम में रीसा ला बाबा खोजा बाबा बाला खोशा करना ला बाला री बाबा जल्दी नाल जो जो चाहते ने कि मैं प्रार्थना करा जल्दी नाल टाइप करो कुछ लोगों के लिए मैं प्रार्थना करना चाहूंगा एनीवन हु वांट्स मी टू प्रे फॉर यू एनीवन हु वांट्स मी टू प्रे फॉर यू आई एम रेडी टू प्रे फॉर यू ला बाबा खोजा ला बाबा जल्दी नाल प्लीज प्रार्थना विच बने रहो Please pray, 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 pray. Pray, you know. Pray. Listen me. सुनो ते आदेना. अपन ना दिली प्रार्थना करांगे जिन्ना दिले बच्चे नहीं हैं, okay? जिन्ना दिले बच्चे नहीं हैं. हम प्रार्थना करांगे. उन्ना दिली प्रभु उन्ना दी womb नू bless करे. उन्ना नू बच्चा दिनाल bless करे. सब ये amen. Father, in the name of Jesus Christ. Yes. In the mighty name of Jesus Christ. Prabhu, tu si sanu dikha deta. You have given us authority. Prabhu, tu si vachan vich kya aaya. Whatever you will bind on the earth will be bound in the heaven. Whatever you will open on the earth will be opened in the heaven. In the name of Abba, Jesus Father, Christ. In the name of Jesus Christ. I pray for the Woman does not have children in this year. It's a sad. Ona de kole bache hon. Yeshu Masih Nasri de naam vich. Yes. O conceive karan Yeshu Masih de naam vich. Yes. Prabhu ona di zindagi de vich in select based te khatam ho jaye Yeshu Masih de naam vich. Ona di womb bless ho Yeshu Masih de naam vich. O bachan de naal bless ho Yeshu Masih de naam vich. Prabhu tade vachan de vich likhya ya jehde jehde bache ne o mere valo inaam ne gift ne. Yes. प्रभु तुसी उन्हें इनाम दे नाल ब्लेस करो गिफ्ट दे नाल ब्लेस करो यीशु मसीह दे समर्थी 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 नाम दे विच रासा ला गोरा शका का ला ही हसु तुन दोनो सते नमा री हसु तुन दोनो मैं प्रभु दी आत्मा दे विच देख रहा हां जिन्हें तुसी मैनू लाइव देख रहे हो मैं प्रभु दी आत्मा दे विच देख रहा हां कई लोग पवित्र आत्मा दी अग नु फील कर रहे ने कुछ लोग फायर नु फील कर रहे ने और कुछ लोग यू नो उना दे पसीने आ रहे ने मैं देख रहा हां प्रभु दी आत्मा दे विच जिन्हें तुसी मैनू वाच देख रहे वाच कर रहे हो देख रहे हो कईयां नु तां पसीने आ रहे ने कईयां नु गर्मी फील हो रही है कईयां नु यू नो फायर फील हो रही है मैं तुहानू दसणा चाहना वां ए फायर तुहाडे बंधनां नु तोड़ रही है यीशु मसीह दे नाम विच ए फायर तुहाडी बीमारी नु तोड़ रही है और ओ सेम फायर ओ सेम गर्मी जो तुसी फील कर रहे हो मैं डिक्लेयर करदा वां ओ पवित्र आत्मा दी अग्नि तुहाडे बंधनां नु तोड़ दे यीशु मसीह दे नाम विच जीसस क्राइस्ट तुहानू पवित्र आत्मा दी अग्नि छूए राइट नाउ आमेन ओ पवित्र आत्मा दी अग्नि तुहाडी लाइफ स्टोरी नु चेंज करे यीशु मसीह In the name of Jesus. I speak fire in the name of Jesus. Amen. Say with me, fire. Mere naal boliye fire. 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 Fire in the name of Jesus. Fire in the name of Jesus. Tusi pakru di agni de naal paro Yeshu Masih de naam de vich. Amen. Pakru di agni de naal par jao. Prabhu da abhishek tade te hove. Amen. Tusi prabhu di abhishek de naal overflow hove Yeshu Masih de naam de vich. Overflow hone pao Yeshu Masih de naam de vich. Prabhu di abhishek de naal overflow hone pao. Overflow. Overflow Yeshu Masih de naam de vich. Prabhu da abhishek tade te overflow hoye. Bahut bari abhishek overflow hoye Yeshu Masih de naam de vich. In the name of Jesus. रेखाला बारा शकंदना ला राकोजी आला बारा शकंदना ला यीशु मसीह ने उस सामरी औरत नु क्या कहंदा अगर तू मेरे कोलो अमृत जल पीवेंगी प्रभु दे यीशु मसीह ने उस नु क्या कहंदा लिखित दे अनुसार जड़ा अमृत जल तोडे अंदरो बहना शुरू हो जाएगा आमेन तोडे अंदरो बहना शुरू होएगा और मैं डिक्लेयर करदा वा ओ अमृत जल ओ पाकरू दा मस्सा ओ पाकरू दी परपूरी अभिषेक पवित्र आत्मा तोडी जिंदगियां दे विचो
बहना शुरू होवे यीशु मसीह के नाम में आमेन राइट नाउ अभिषेक बहना शुरू होवे आमेन तोड़ी जिंदगी दे विच पवित्र आत्मा दा मस्सा बहना शुरू हो जाए पवित्र आत्मा दा मस्सा बहना शुरू हो जाए तोड़े मस्सा दे करके तोड़ी आशीष दे करके तोड़े अनुग्रह दे करके तोड़े बच्चे बदल जान यीशु मसीह के नाम में तोड़ी फैमिलियां बदल जान तोड़े पिंडा दे लोग बदलन यीशु मसीह के नाम में थैंक यू जीसस प्रे काला बार शोको ना बार प्रे करो जल्दी मेरे नाल मिलके pray karo please jaldi na se khala baba na guru si ala bara khando na prabhu the fire I feel suno dhyan dena please nu chhado aur jaldi de naal pray karo kyunki main prabhu de abhishek fire nu is jagah te feel kar reha hu fana la baba baba oriya fana la shiya aur rakhona dene lebe khaba rasu rakhona dene fana la baba baba fire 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 ya khaya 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 fire bolli sa to na mara bas samne lebe mara ko to na mara सुनो ध्यान देना मैं तुहानू एक एक साइन देना चाहना वा प्रभु दे पाक रूप दे विच जो मैं पवित्र आत्मा दे विच देखिया तुहाडे विच कोई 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 है जो तुसी अपने घर दे विच किसे किसे चीज नू टुटदा होया वेखोगे समझ रही ए लिटरली तुसी अपनी अक्खां दे नाल देखोगे मे बी कच दा ग्लास मे बी समथिंग तुसी अज या कल दे विच इन दो दिनां दे विच तुसी देखोगे कोई चीज तुहाडे घर दे विच ब्रेक होई है समझ रही मे बी कच दा ग्लास मे बी समथिंग विल बी देयर कुछ होएगा जो तुसी इन अक्खां दे नाल यू नो यू विल एक्सपीरियंस यू नो इन द स्पिरिट आई हैव सीन यू नो लिटरली यू विल सी समथिंग इज ब्रोकन yes something is broken maybe cut the glass maybe you know something you will find tusi kuch tutta hoya ya tutta hoya ek do din de vich dekhne wale ho aur oh tade liye ek nishan tade liye hoega ki jo parmeshwar de jan will be yoshua ne declare kita hai oh bandhna nu oh sachmuch usne tod ditta hai amen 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 oh cheez aur declare to tade liye ek sign hoega ki sachmuch jehde tade bandhan ne oh tutt chuke ne oh tade bimari jehdi oh tutt chuki hai amen tade sraap tutt chuke ne oh tade liye sign hoega yeshu masih de samne amen aur main declare kar dawa prabhu tanu eh nishan deve yeshu masih de naam amen aur tusi apni kar de vich apni jagah de vich agar tade parmeshwar ne sraap tod de ne tusi believe kar de ho tusi us tutti hoyi cheez nu देखो यीशु मसीह दे समर्थि समर्थि नाम दे विच आमेन प्रभु मैं प्रार्थना करदा प्रे करदा डिक्लेअर करदा लेट देम सी समथिंग इज ब्रोकन इन देयर होम्स व्हिच दे कैन सी विद देयर ओन आईज इन द नेम ऑफ जीसस kabada sokola baba ri kandula gi hasokona baba ri shaba baba tamuske tabarakatula baba dala krosakanda nalaba hozile bebebe zakula boroshakanda nalaba zudi ala prasukoko nika tu satama mama duri hasokola baba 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 kore bebebe ni hasotole bebe re kama mama देखोगे पवित्र आत्मा ਦੇ ਵਿੱਚ ਮੈਂ ਦੇਖ ਰਿਹਾ ਹਾਂ ਪੀ ਐਚ ਤੁਹਾਡੇ ਮੇਬੀ ਰੂਮ ਦੇ ਵਿੱਚ ਕਿਸ ਜਗ੍ਹਾ ਤੇ ਤੁਸੀਂ ਲਿਖਿਆ ਹੋਇਆ ਦੇਖੋਗੇ ਪੀ ਐਚ ਰਾਈਟ ਨਾਓ ਮੇਬੀ ਅਗਰ ਹੁਣ ਵੀ ਤੁਸੀਂ ਦੇਖੋਗੇ ਸਮਵੇਅਰ ਕਿਤੇ ਪੀ ਐਚ ਲਿਖਿਆ ਹੋਇਆ ਪੀ ਐਚ ਯੂ ਨੋ ਤੁਹਾਨੂੰ ਡਿਕਲੇਅਰ ਕਰੇਗਾ ਤੁਹਾਨੂੰ ਸਾਈਨ ਕਰੇਗਾ ਕਿ ਤੁਸੀਂ ਮੇਰੇ ਮੱਸਾ ਦੇ ਵਿੱਚ ਜੋ ਮੈਂ ਡਿਕਲੇਅਰ ਕਰਦਾ ਹਾਂ ਜਿਹੜਾ ਮੱਸਾ ਪ੍ਰਭੂ ਨੇ ਮੈਨੂੰ ਦਿੱਤਾ ਹੈ ਉਸ ਮੱਸਾ ਦੇ ਵਿੱਚ ਤੁਸੀਂ ਕਨੈਕਟ ਹੋ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਆਮੇਨ ਸਭ ਲਈ ਆਮੇਨ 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 ਅਬਾ ਫਾਦਰ ਆਈ ਪ੍ਰੇ ਫॉर द ਪੀਪਲ Let them be connected in the mighty name of Jesus. Yes. Hadurushi la baba. Rusaki la baba. Lihaso tondo na la baba. Rakho na la baba. Rehaso kondono sate la baba. Prabhu paraki alaba ko zezele bebe.
ਤੁਹਾਨੂੰ ਮਹਾਸਤੋ ਨਾ ਲਵਾ ਪ੍ਰਭੂ ਤੁਹਾਨੂੰ ਨਵੀਆਂ ਨਵੀਆਂ ਓਪਰਚੁਨਿਟੀਆਂ ਦੇਣ ਯਿਸੂ ਮਸੀਹ ਦੇ ਨਾਮ ਦੇ ਵਿੱਚ ਤੁਹਾਡੇ ਲਈ ਨਵੇਂ ਫਾਈਨੈਂਸ ਦੇ ਪੈਸੇ ਦੇ ਦਰਵਾਜ਼ੇ ਖੁੱਲ ਜਾਣ ਯਿਸੂ ਮਸੀਹ ਦੇ ਨਾਮ ਵਿੱਚ ਤੁਹਾਡੇ ਲਈ ਨਵੀਆਂ ਬਰਕਤਾਂ ਦੇ ਦਰਵਾਜ਼ੇ ਖੁੱਲ ਜਾਣ ਯਿਸੂ ਮਸੀਹ ਦੇ ਨਾਮ ਵਿੱਚ ਤੁਸੀਂ ਨਿਊ ਬ੍ਰਾਂਡ ਜਿਹੜੀਆਂ ਬਰਕਤ ਚੀਜ਼ਾਂ ਉਹਨਾਂ ਨੂੰ ਬਾਏ ਕਰੋ ਯਿਸੂ ਮਸੀਹ ਦੇ ਨਾਮ ਵਿੱਚ ਤੁਹਾਡੀ ਜ਼ਿੰਦਗੀ ਦੇ ਵਿੱਚ ਹਰ ਪੁਰਾਣੀ ਚੀਜ਼ ਖਤਮ ਹੋਵੇ ਯਿਸੂ ਮਸੀਹ ਦੇ ਨਾਮ ਵਿੱਚ ਪੁਰਾਣੀ ਚੀਜ਼ ਮੈਂ ਡਿਕਲੇਅਰ ਕਰਦਾ ਵਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਐਕਸਪਾਇਰ ਹੋਵੇ ਯਿਸੂ ਮਸੀਹ ਦੇ ਨਾਮ ਵਿੱਚ ਪ੍ਰਾਰਥਨਾ ਕਰਨਾ ਚਾਹਾਂਗਾ ਕਿ ਦੁਸ਼ਟ ਆਤਮਾ ਤੁਹਾਡੀ ਲਾਈਫ ਨੂੰ ਛੱਡੇ ਜੋ ਵੀ ਰਮੇਸ਼ ਮਸੀਹ ਜਲਦੀ ਨਾਲ ਮੈਨੂੰ ਦੱਸ ਸਕਦੇ ਹੋ ਤੇ ਜਲਦੀ ਨਾਲ ਟਾਈਪ ਕਰੋ ਮੈਂ ਤੁਹਾਡੇ ਲਈ ਪ੍ਰਾਰਥਨਾ ਕਰਨਾ ਚਾਹੁੰਦਾ ਵਾਂ ਰਮੇਸ਼ ਮਸੀਹ ਮੈਂ ਪ੍ਰਾਰਥਨਾ ਕਰਦਾ ਤੁਹਾਡੇ ਲਈ ਕੋਈ ਵੀ ਜਨ ਜੋ ਦੁਸ਼ਟ ਆਤਮਾ ਦੇ ਅਧਿਕਾਰ ਦੇ ਵਿੱਚ ਜਿਸ ਨੂੰ ਤੁਸੀਂ ਦੱਸ ਰਹੇ ਹੋ ਕਿ ਦੁਸ਼ਟ ਆਤਮਾ ਨਹੀਂ ਜਾ ਰਹੀ ਮੈਂ ਕਮਾਂਡ ਕਰਦਾ ਵਾਂ ਪਵਿੱਤਰ ਆਤਮਾ ਦੀ ਅਗਨੀ ਦੇ ਨਾਲ ਦੁਸ਼ਟ ਆਤਮਾ ਰਮੇਸ਼ ਦੀ ਲਾਈਫ ਦੇ ਵਿੱਚੋਂ ਇਹਨਾਂ ਦੀ ਫੈਮਿਲੀ ਦੇ ਵਿੱਚੋਂ ਸਭ ਬੋਲੀਏ ਆਊਟ ਇਨ ਦਾ ਨੇਮ ਆਫ ਜੀਸਸ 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 ਆਤਮਾ ਤੁਹਾਡੀ ਲਾਈਫ ਨੂੰ ਛੱਡੇ ਯਿਸੂ ਮਸੀਹ ਦੇ ਸਮੇਂ ਆਊਟ ਇਨ ਦਾ ਨੇਮ ਆਫ ਜੀਸਸ ਵਾਓ ਖਾਰਾ ਬਾਬਾ ਬਾਬਾ ਯੂ ਨੋ ਜਿਸ ਤਰ੍ਹਾਂ ਅਸੀਂ ਪ੍ਰਾਰਥਨਾ ਕਰ ਰਹੇ ਸੀ ਟੈਸਟਮਨੀ ਯੂ ਨੋ ਦੇਰ ਇਜ਼ ਅ ਟੈਸਟਮਨੀ ਇਸ ਜਗ੍ਹਾ ਤੇ ਲਿਖਿਆ ਆ ਬੇਬੀ ਕਿਸੇ ਨੇ ਕਮੈਂਟ ਕੀਤਾ ਹੈ ਦੱਸਿਆ ਕਿ ਦੁਸ਼ਟ ਆਤਮਾ ਕੋਈ ਕਹਿ ਰਿਹਾ ਕਿ ਦੁਸ਼ਟ ਆਤਮਾ ਓਕੇ ਉਹਨਾਂ ਦੀ ਮੰਮੀ ਦੇ ਵਿੱਚੋਂ ਉਹਨਾਂ ਦੀ ਮਦਰ ਦੇ ਵਿੱਚੋਂ ਰਾਈਟ ਨਾਓ ਵਾਓ ਪ੍ਰੇਜ਼ ਗੋਡ ਸਭ ਬੋਲੀ ਆਮੇਨ ਆਮੇਨ ਯੂ ਨੋ ਸਾਡੇ ਲਈ ਜਿਹੜੀ ਦੂਰੀ ਉਹ ਮੈਟਰ ਨਹੀਂ ਕਰਦੀ ਧਿਆਨ ਨਾਲ ਸਕੋ ਸਮਝ ਰਹੀ ਕਿਸੇ ਨੂੰ ਦੁਸ਼ਟ ਆਤਮਾ ਉਹਨਾਂ ਦੀ ਲਾਈਫ ਨੂੰ ਛੱਡ ਰਹੀ ਹੈ ਆਮੇਨ ਕਿਸੇ ਨੂੰ ਸਮਝ ਆਈ ਕਿ ਨਹੀਂ ਹੈ ਕਿਸੇ ਯੈਸ ਹਾਲੇਲੂਇਆ ਹਾਲੇਲੂਇਆ ਰੇ ਬਾਬਾ ਬਾਰੀ ਖੋਲਾ ਬਾਬਾ ਬਾਸ਼ ਦੋ ਗੁਰੂ ਸੋ ਖੋਲਾ ਬਾਬਾ ਬਾਬਾ ਮਾਈ ਗੋਡ ਖਬਾ ਬਾਰਸ ਲਗਾ ਰੋ ਸ਼ਕਨ ਲਬਾ ਅਫੋਂਟ ਖਬਾ ਬਾਰਸ ਸੋ ਤੋ ਨਾ ਲਬਾ ਮੈਂ ਪ੍ਰੇ ਕਰਦਾ ਮੈਂ ਯਿਸੂ ਮਸੀਹ ਦੇ ਨਾਮ ਦੇ ਵਿੱਚ ਰਮੇਸ਼ ਤੇਰੀ ਮਦਰ ਦੇ ਲਈ ਮੈਂ ਦੁਆ ਕਰਦਾ ਮੈਂ ਯਿਸੂ ਮਸੀਹ ਦੇ ਨਾਮ ਦੇ ਵਿੱਚ ਰਾਈਟ ਨਾਓ ਦੁਸ ਆਤਮਾ ਉਹਦੀ ਲਾਈਫ ਨੂੰ ਛੋੜ ਯਿਸੂ ਮਸੀਹ ਦੇ ਨਾਮ ਦੇ ਵਿੱਚ ਉਹਦੀ ਲਾਈਫ ਨੂੰ ਛੱਡੇ ਯਿਸੂ ਮਸੀਹ ਦੇ ਸਮਰਤੀ ਸਮਰਤੀ ਨਾਮ ਦੇ ਵਿੱਚ ਛੋੜ ਰਾਈਟ ਨਾਓ ਇਨ ਦੀ ਨੇਮ ਆਫ ਜੀਸਸ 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 ਯੈਸ ਖਬਰ ਰਸੋ ਕੋ ਲਮਾ ਲੱਖੋ ਰਸ਼ਕਾ ਤੀ ਹੋ ਸੇ ਪ੍ਰਾਤੰਦ ਨਾ ਲਬਾ ਰੱਖੋ ਲਮਾ ਮਾ ਖੋ ਲਾ ਬਾਬਾ ਰੱਖੋ ਤੋ ਨਾ ਲਬਾ ਇਸ ਕੀ ਮਿਲ ਰਿਗ ਲੀਸਾ ਲਾ ਪ੍ਰਸੋ ਖੋ ਦੋ ਨੋ ਹੋ ਮਾਈ ਗੋਡ ਰਿਆ ਲਾ ਬਾ ਬਾਬਾ ਰੀਲੀ ਪਰਮੇਸ਼ਰ ਦਾ ਪਾਕ ਰੂ ਯੂ ਨੋ ਇਸ ਜਗ੍ਹਾ ਤੇ ਹੈ ਥੈਂਕ ਯੂ ਰਿਆ ਸੋ ਹੋ ਸਨਾ ਰਿਹਾ ਸੋ ਕੋ ਤੋ ਨਾ ਲਾ ਬਾ ਬਾਬਾ ਰਿਹਾ ਸੋ ਮਾ ਕੋ ਲਬਾ ਕੋਰੀਆ ਸਕਲ ਮਰਾ ਕੁਦੋ ਨਕਸ ਰੀਦਾ ਲਾ ਬਕੁ ਸ਼ੇਕਿੰਗ ਲਾ ਬਾ ਨਗਦੂ ਸਿਆ ਕਸ ਮਹਾਤਲੋ ਬੋਰਸ ਪ੍ਰਭੂ ਤੁਹਾਨੂੰ ਸਾਰਿਆਂ ਨੂੰ ਆਜ਼ਾਦ ਕਰੇ ਯਿਸੂ ਮਸੀਹ ਦੇ ਨਾਮ ਵਿੱਚ ਆਮੇਨ ਤੁਹਾਨੂੰ ਹੀਲ ਕਰੇ ਯਿਸੂ ਮਸੀਹ ਦੇ ਨਾਮ ਦੇ ਵਿੱਚ ਲਾਸਟ ਦੇ ਵਿੱਚ ਇੱਕ ਵਚਨ ਨੂੰ ਪੜ੍ਹਨਾ ਚਾਹੁੰਦਾ ਵਾਂ ਤੁਹਾਡੇ ਲਈ ਹੋ ਸੋਨਾ ਮਹਾਸੁਖ ਲਾਭਾ
ਯੂ نو ਜਿਸ ਤਰ੍ਹਾਂ ਮੈਂ ਤੁਹਾਨੂੰ ਟੀਚ ਕਰ ਰਿਹਾ ਸੀ ਆਪਾਂ ਸਿੱਖ ਰਹੇ ਸੀਗੇ ਕਿ ਪ੍ਰੀਚ ਕਰਨ ਤੋਂ ਗੋਸਪਲ ਨੂੰ ਸ਼ੇਅਰ ਕਰਨ ਤੋਂ ਸ਼ਰਮਾਉਣਾ ਨਹੀਂ ਯੈਸ ਆਮੇਨ ਆਮੇਨ ਔਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਯੂ نو ਅੱਜ ਆਪਣੀ ਜ਼ਿੰਦਗੀ ਦੇ ਵਿੱਚ ਫੈਸਲਾ ਲੈਣਾ ਹੈ ਅੱਜ ਡਿਸਾਈਡ ਕਰਨਾ ਹੈ ਕਿ ਐਟ ਲੀਸਟ ਆਪਣੀ ਜ਼ਿੰਦਗੀ ਦੇ ਵਿੱਚ ਤੁਹਾਡੇ ਵਚਨ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਕਰਕੇ ਇੱਕ ਜਣਾ ਜ਼ਰੂਰ ਸਵਰਗ ਦੇ ਵਿੱਚ ਪਹੁੰਚਣਾ ਚਾਹੀਦਾ ਹੈ ਸਮਝ ਆ ਰਹੀ ਕਿਸੇ ਨੂੰ ਯੈਸ ਕਿਸੇ ਨੂੰ ਸਮਝ ਆ ਰਹੀ ਯੈਸ ਤੁਹਾਡੀ ਜ਼ਿੰਦਗੀ ਦੇ ਕਰਕੇ ਤੁਹਾਡੇ ਗੁੱਡ ਨਿਊਜ਼ ਦੇ ਕਰਕੇ ਤੁਹਾਡੇ ਗੋਸਪਲ ਦੇ ਕਰਕੇ ਇੱਕ ਜਣਾ ਜ਼ਰੂਰ ਜਿਹੜਾ ਨਾ ਉਹ ਸਵਰਗ ਦੇ ਵਿੱਚ ਪਹੁੰਚਿਆ ਹੋਣਾ ਚਾਹੀਦਾ ਆਮੇਨ ਸਮਝ ਆ ਰਹੀ ਕਿਸੇ ਨੂੰ ਸਮਝ ਆ ਰਹੀ ਕਿ ਨਹੀਂ ਯੈਸ ਜਿਸ ਨੂੰ ਤੁਸੀਂ ਪ੍ਰੀਚ ਕਰੋ ਜਿਸ ਨੂੰ ਤੁਸੀਂ ਪ੍ਰਭੂ ਦਾ ਵਚਨ ਸ਼ੇਅਰ ਕਰੋ ਇਹ ਨਹੀਂ ਹੈ ਕਿ ਜਿਸ ਤਰ੍ਹਾਂ ਅਸੀਂ ਆਏ ਉਸੇ ਤਰ੍ਹਾਂ ਚਲੇ ਜਾਈਏ ਕਿਉਂਕਿ ਯਾਦ ਰੱਖਣਾ ਮੈਂ ਕੁਛ ਕਹਿਣ ਲੱਗਾ ਵਾਂ ਕਿਉਂਕਿ ਜਿਹੜੇ ਲੋਕ ਪ੍ਰਭੂ ਦਾ ਪ੍ਰੀਚ ਕਰਦੇ ਨੇ ਪ੍ਰਭੂ ਦੀ ਗੁੱਡ ਨਿਊਜ਼ ਦੂਸਰਿਆਂ ਤੱਕ ਸ਼ੇਅਰ ਕਰਦੇ ਨੇ ਸਮਝ ਆ ਰਹੀ ਜਿਨ੍ਹਾਂ ਦੇ ਬੋਲਣ ਦੇ ਕਰਕੇ ਗੋਸਪਲ ਸ਼ੇਅਰ ਕਰਨ ਦੇ ਕਰਕੇ ਜਿਨ੍ਹਾਂ ਦੀ ਲਾਈਫ ਚੇਂਜ ਹੋ ਜਾਂਦੀ ਬਦਲੀ ਜਾਂਦੀ ਜਿਹੜੇ ਪ੍ਰਭੂ ਦੇ ਨਾਲ ਜੁੜ ਜਾਂਦੇ ਨੇ ਸਮਝ ਆ ਰਹੀ ਉਹਨਾਂ ਲਈ ਮੈਂ ਇੱਕ ਵਚਨ ਪੜ੍ਹਨਾ ਚਾਹੁੰਦਾ ਦਾਨੀਅਲ ਦੀ ਕਿਤਾਬ ਬੁੱਕ ਆਫ ਦਾਨੀਅਲ ਚੈਪਟਰ 12 ਵਰਸ 3 ਓਕੇ ਬੁੱਕ ਆਫ ਦਾਨੀਅਲ ਚੈਪਟਰ 12 ਵਰਸ 3 ਇਸ ਜਗ੍ਹਾ ਤੇ ਅਸੀਂ ਪੜਾਂਗੇ ਵੀ ਵਿਲ ਰੀਡ ਯੂ نو ਇਸ ਜਗ੍ਹਾ ਤੇ ਲਿਖਿਆ ਆ ਪਰ ਧਿਆਨ ਦੇਣਾ ਪਰ ਉਹ ਜਿਹੜੇ ਬੁੱਧਵਾਨ ਹਨ ਯੈਸ ਅੰਬਰ ਦੇ ਪ੍ਰਕਾਸ਼ ਵਾਂਗਰ ਚਮਕਣਗੇ ਓਕੇ ਅੱਗੇ ਲਿਖਿਆ ਅਤੇ ਉਹ ਜਿਨ੍ਹਾਂ ਦੇ ਉਦਮ ਨਾਲ ਢੇਰ ਸਾਰੇ ਧਰਮੀ ਬਣ ਗਏ ਤਾਰਿਆਂ ਵਾਂਗਰ ਜੁਗੋ ਜੁਗ ਤਿਕਰ ਚਮਕਣਗੇ ਆਮੇਨ ਪਰਮੇਸ਼ਵਰ ਦੇ ਲੋਕ ਕਹਿਣ ਆਮੇਨ ਆਮੇਨ ਸਮਝਾਈ ਕਿਸੇ ਨੂੰ ਯੈਸ ਕਿਸੇ ਨੂੰ ਸਮਝਾਈ ਯੈਸ ਮੈਂ ਫਿਰ ਦੁਬਾਰਾ ਇਹ ਵਚਨ ਤੁਹਾਡੇ ਲਈ ਪੜ੍ਹਨਾ ਚਾਹਣਾ ਵਾਂ ਲਿਖਿਆ ਹੈ ਪਰ ਉਹ ਜਿਹੜੇ ਬੁੱਧਵਾਨ ਹਨ ਅੰਬਰ ਦੇ ਪ੍ਰਕਾਸ਼ ਵਾਂਗਰ ਚਮਕਣਗੇ ਅਤੇ ਉਹ ਜਿਨ੍ਹਾਂ ਦੇ ਉਦਮ ਨਾਲ ਢੇਰ ਸਾਰੇ ਧਰਮੀ ਬਣ ਗਏ ਸਮਝ ਆ ਰਹੀ ਜਿਨ੍ਹਾਂ ਦੇ ਉਦਮ ਦੇ ਨਾਲ ਜਿਨ੍ਹਾਂ ਦੀ ਕੋਸ਼ਿਸ਼ ਦੇ ਨਾਲ ਜਿਨ੍ਹਾਂ ਦੀ ਕੋਸ਼ਿਸ਼ ਦੇ ਨਾਲ ਜਿਨ੍ਹਾਂ ਦੇ ਉਦਮ ਦੇ ਨਾਲ ਜਿਨ੍ਹਾਂ ਦੀ ਮਿਹਨਤ ਦੇ ਨਾਲ ਕਿਸੇ ਨੇ ਮੈਂ ਵੀ ਤੁਸੀਂ ਹੋ ਜਾਂ ਮੈਂ ਜਿਨ੍ਹਾਂ ਨੇ ਵਚਨ ਸ਼ੇਅਰ ਕੀਤਾ ਜਿਨ੍ਹਾਂ ਦੇ ਵਚਨ ਸੁਣਾਉਣ ਦੇ ਨਾਲ ਕੋਈ ਧਰਮੀ ਬਣ ਗਿਆ ਕਿ ਪ੍ਰਭੂ ਦੇ ਨਾਲ ਜੁੜ ਗਿਆ ਤੇ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਆ ਉਹ ਜੁਗੋ ਜੁਗ ਤਾਰਿਆਂ ਵਾਂਗਰ ਚਮਕਣਗੇ ਆਮੇਨ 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 ਕਿੰਨੇ ਜਿਹਨੇ ਤਾਰਿਆਂ ਦੀ ਵਾਂਗਰ ਚਮਕਣਾ ਚਾਹੁੰਦੇ ਯੈਸ ਹਾਂ ਮੈਨੂੰ ਤੁਹਾਡੇ ਹੁਣ ਹੱਥ ਤਾਂ ਦਿਖਣੇ ਨਹੀਂ ਤੁਸੀਂ ਟਾਈਪ ਕਰਕੇ ਮੈਨੂੰ ਦੱਸ ਸਕਦੇ ਹੋ ਕਿ ਮੈਂ ਤਾਰਿਆਂ ਵਾਂਗਰ ਚਮਕਣਾ ਚਾਹੁੰਦਾ ਹਾਂ ਅਗਰ ਤੁਸੀਂ ਤਾਰਿਆਂ ਵਾਂਗਰ ਚਮਕਣਾ ਚਾਹੁੰਦੇ ਜਲਦੀ ਦੇ ਨਾਲ ਕਿਉਂਕਿ ਮੈਂ ਤੁਹਾਡੇ ਹੈਂਡਸ ਨਹੀਂ ਦੇ ਸਕਦਾ ਤੁਸੀਂ ਐਟ ਲੀਸਟ ਬੋਲ ਸਕਦੇ ਹੋ ਕਿ ਮੈਂ ਤਾਰਿਆਂ ਦੀ ਵਾਂਗਰ ਚਮਕਣਾ ਚਾਹੁੰਦਾ ਟਾਈਪ ਕਰਕੇ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਮੈਂ ਤਾਰਿਆਂ ਦੀ ਵਾਂਗਰ ਚਮਕਣਾ ਚਾਹੁੰਦਾ ਔਰ ਇਹ ਵਚਨ ਤੁਹਾਡੇ ਲਈ ਅਗਰ ਤੁਸੀਂ ਤਾਰਿਆਂ ਦੀ ਵਾਂਗਰ ਚਮਕਣਾ ਚਾਹੁੰਦੇ ਹੋ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਤੁਸੀਂ ਦੂਸਰਿਆਂ ਤੱਕ ਪ੍ਰਭੂ ਦੇ ਵਚਨ ਨੂੰ ਪਹੁੰਚਾਉਣਾ ਹੈ ਆਮੇਨ ਸਮਝ ਰਹੀ ਕਿਉਂਕਿ ਪਰਮੇਸ਼ਵਰ ਦਾ ਜਨ ਦਾਨੀਅਲ ਸੀ ਜਿਹੜਾ ਇੱਕ ਪ੍ਰੋਫਟ ਸੀ ਇੱਕ ਨਬੀ ਸੀ ਉਸਨੇ ਵਚਨ ਦੇ ਵਿੱਚ ਲਿਖਿਆ ਆ ਸਮਝ ਰਹੀ ਕਿ ਜਿਨ੍ਹਾਂ ਦੇ ਉਦਮ ਦੇ ਨਾਲ ਜਿਨ੍ਹਾਂ ਦੀ ਮਿਹਨਤ ਦੇ ਨਾਲ ਸਮਝ ਰਹੀ ਜਿਨ੍ਹਾਂ ਦੀ ਮਿਹਨਤ ਦੇ ਨਾਲ ਢੇਰ ਸਾਰੇ ਜਿਹੜੇ ਕੀ ਕਹਿਣਾ ਚਾਹੁੰਦਾ ਨੇ ਧਰਮੀ ਬਣ ਗਏ ਨੇ ਸਮਝ ਰਹੀ ਲਿਖਿਆ ਆ ਉਹ ਜੁਗੋ ਜੁਗ ਤਿਕਰ ਤਾਰਿਆਂ ਦੀ ਵਾਂਗਰ ਚਮਕਣਗੇ ਆਮੇਨ ਸਭ ਲਈ ਆਮੇਨ ਆਮੇਨ ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਜਿਹੜੇ ਤੁਸੀਂ ਦੱਸ ਰਹੇ ਹੋ ਜਾਂ ਕਹਿ ਰਹੇ ਹੋ ਕਿ ਮੈਂ ਤਾਰਿਆਂ ਦੀ ਵਾਂਗਰ ਚਮਕਣਾ ਚਾਹੁੰਦਾ ਵਾਂ ਔਰ ਮੈਂ ਤੁਹਾਡੇ ਲਈ ਦੁਆ ਕਰਦਾ ਵਾਂ ਤੁਸੀਂ ਤਾਰਿਆਂ ਦੀ ਵਾਂਗਰ ਚਮਕੋ ਯਿਸੂ ਮਸੀਹ ਦੇ ਨਾਮ ਆਮੇਨ ਤਾਰਿਆਂ ਦੀ ਵਾਂਗਰ ਚਮਕੋ ਯਿਸੂ ਮਸੀਹ ਦੇ ਨਾਮ ਦੇ ਵਿੱਚ ਆਮੇਨ ਸਮਝ ਰਹੀ ਤੁਸੀਂ ਤਾਰਿਆਂ ਦੀ ਵਾਂਗਰ ਚਮਕੋ ਔਰ ਇਹ ਵਚਨ ਨੂੰ ਪੂਰਾ ਕਰਨਾ ਹੈ ਜਿੰਨੀ ਕੋਸ਼ਿਸ਼ ਹੁੰਦੀ ਹੈ ਚਾਹੇ ਕੋਈ ਵਚਨ ਨੂੰ ਮੰਨਦਾ ਚਾਹੇ ਕੋਈ ਤੁਹਾਡੀ ਗੱਲ ਨੂੰ ਮੰਨ ਰਿਹਾ ਚਾਹੇ ਕੋਈ ਸੁਣ ਰਿਹਾ ਪਰ ਇੱਕ ਵਾਰ ਤੁਹਾਡੀ ਲਾਈਫ ਦੇ ਵਿੱਚ ਬੰਦ ਹੈ ਕਿ ਜਿਹਨੂੰ ਤੁਸੀਂ ਜਾਣਦੇ ਹੋ ਚਾਹੇ ਉਹ ਤੁਹਾਡੀ
ਤੁਹਾਡੇ ਨਾਲ ਜੌਬ ਕਰਦਾ ਹੈ, ਤੁਹਾਡੇ ਨਾਲ ਬਿਜ਼ਨਸ ਦੇ ਵਿੱਚ ਤੁਹਾਡੇ ਨਾਲ ਕੰਮ ਕਰਨ ਵਾਲਾ, ਇੱਕ ਵਾਰ ਜ਼ਰੂਰ ਤੁਸੀਂ ਉਹਦੇ ਨਾਲ ਵਚਨ ਸ਼ੇਅਰ ਕਰ ਦਿਓ, ਗੋਸਪਲ ਗੁੱਡ ਨਿਊਜ਼ ਸ਼ੇਅਰ ਕਰ ਦਿਓ, ਤਾਂ ਕਿ ਉਹਦੀ ਜਿਹੜੀ ਲਾਈਫ ਉਹ ਬਦਲ ਜਾਏ। ਆਮੇਨ। ਔਰ ਜਿਹੜੇ ਕਰਨਗੇ ਸੱਚ ਮੁੱਚ ਉਹਨਾਂ ਦੀ ਲਾਈਫ ਉਹ ਤਾਰੇ ਦੀ ਵਾਂਗਰ ਚਮਕੇਗੀ। ਆਮੇਨ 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 ਆਮੇਨ। ਕਿਸੇ ਮੂਮਿਨ ਕਹਿਣਾ ਹੁੰਦਾ ਆਮੇਨ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਯੂ ਨੋ ਤੁਹਾਡੀ ਪ੍ਰੇਅਰ ਸਮਝ ਰਹੀ, ਤੁਹਾਡੀ ਪ੍ਰੇਅਰ ਜਿਹੜੇ ਪ੍ਰਭੂ ਦੇ ਰਾਜ ਦੇ ਲਈ, ਤੁਹਾਡੀ ਫਾਸਟਿੰਗ ਜਿਹੜੀ ਤੁਹਾਡੇ ਪ੍ਰਭੂ ਦੇ ਰਾਜ ਦੇ ਲਈ, ਤੁਹਾਡਾ ਤਾਇਤ ਦਸਵੰਧ ਜਿਹੜਾ ਪ੍ਰਭੂ ਦੇ ਰਾਜ ਦੇ ਲਈ, ਤੁਹਾਡਾ ਬੀਜ ਜਿਹੜਾ ਪ੍ਰਭੂ ਦੇ ਰਾਜ ਦੇ ਲਈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਈਵਨ ਜਿਹੜਾ ਤੁਹਾਡਾ ਸੀਡ ਹੈ, ਬੀਜ ਟਾਇਤ, ਉਹ ਵੀ ਪਰਮੇਸ਼ੁਰ ਤੱਕ ਪਹੁੰਚ ਜਾਂਦੀ ਹੈ। ਆਮੇਨ ਆਮੇਨ। ਯੂ ਨੋ ਪਰਮੇਸ਼ੁਰ ਨੇ ਕੋਰਨੈਲੀਅਸ ਨੂੰ ਕੀ ਕਿਹਾ, ਤੇਰੇ ਦਾਨ ਦਸਵੰਧ ਯਾਦ ਕਰੀ। ਆਪਾਂ ਜਦੋਂ ਪੜ੍ਹਦੇ ਹਾਂ ਨਾ ਰਸੂਲਾਂ ਦੀ ਕਿਤਾਬ ਦੇ ਵਿੱਚ, ਇਹਨਾਂ ਦੇ ਦਸ ਅਧਿਆਇ ਦੇ ਵਿੱਚ ਜਦੋਂ ਆਪਾਂ ਪੜ੍ਹਦੇ ਹਾਂ ਕੋਰਨੈਲੀਅਸ ਨੂੰ ਯਿਸੂ ਮਸੀਹ ਨੇ ਕਿਹਾ, ਪਰਮੇਸ਼ੁਰ ਨੇ ਕਿਹਾ ਜਦੋਂ ਉਹਨੇ ਦਰਸ਼ਨ ਦੇਖਿਆ, ਇੱਕ ਡ੍ਰੀਮ ਦੇਖਿਆ, ਕਹਿੰਦਾ ਕੋਰਨੈਲੀਅਸ ਚਾਰੇ ਦੇ ਵਿੱਚ ਲਿਖਿਆ ਆ, ਉਸਨੇ ਧਿਆਨ ਦੇ ਕੇ ਵੇਖਿਆ ਤੇ ਡਰ ਕੇ ਕਿਹਾ, ਕਹਿੰਦਾ ਪ੍ਰਭੂ ਜੀ ਕੀ ਹੈ? ਉਸਨੇ ਉਹਨੂੰ ਆਖਿਆ, ਤੇਰੀਆਂ ਪ੍ਰਾਰਥਨਾਵਾਂ ਤੇਰੇ ਦਾਨ ਯਾਦਗਿਰੀ ਦੇ ਲਈ ਪਰਮੇਸ਼ੁਰ ਦੇ ਘਰ ਦੇ ਵਿੱਚ ਪਹੁੰਚ ਗਏ। ਸਮਝ ਆ ਰਹੀ? ਪਰਮੇਸ਼ੁਰ ਦੇ ਘਰ ਦੇ ਵਿੱਚ ਕੀ ਨੇ ਪਹੁੰਚ ਗਏ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਹਾਡੀਆਂ ਪ੍ਰਾਰਥਨਾਵਾਂ, ਤੁਹਾਡੇ ਫਾਸਟਿੰਗ ਵਰਤ, ਤੁਹਾਡਾ ਦਸਵੰਧ, ਤੁਹਾਡਾ ਬੀਜ, ਸਮਝ ਆ ਰਹੀ? ਔਰ ਤੁਹਾਡੀ ਮਿਹਨਤ ਜਿਹੜੀ ਤੁਸੀਂ ਕਿਸੇ ਨੂੰ ਬਚਾਉਣ ਦੇ ਲਈ ਕਰਦੇ ਹੋ, ਜਿਹੜੀ ਹਾਰਡ ਵਰਕ ਤੁਸੀਂ ਕਿਸੇ ਨੂੰ ਕਿਸੇ ਤੱਕ ਵਚਨ ਪਹੁੰਚਾਉਣ ਦੇ ਲਈ ਕਰਦੇ ਹੋ, ਇਹ ਸਭ ਕੁਝ ਪਰਮੇਸ਼ੁਰ ਦੇ ਘਰ ਦੇ ਵਿੱਚ ਪਹੁੰਚ ਜਾਂਦਾ ਹੈ। ਆਮੇਨ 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 ਆਮੇਨ। ਸੋ ਇਸ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਜਿਸ ਤਰ੍ਹਾਂ ਪਰਮੇਸ਼ੁਰ ਦਾ ਜਨ ਸੰਤ ਪੌਲਸ ਕਹਿੰਦਾ, ਆਈ ਐਮ ਨਾਟ ਅਸ਼ੇਮਡ ਟੂ ਪ੍ਰੀਚ ਦਾ ਗੋਸਪਲ, ਮੈਂ ਪਰਮੇਸ਼ੁਰ ਦੇ ਵਚਨ ਨੂੰ ਸੁਣਾਉਣ ਤੋਂ ਸ਼ਰਮਾਉਂਦਾ ਨਹੀਂ ਆ। ਸਮਝ ਆ ਰਹੀ? ਤੇ ਤੁਸੀਂ ਵੀ ਤੇ ਮੈਂ ਵੀ ਪਰਮੇਸ਼ੁਰ ਦੇ ਵਚਨ ਨੂੰ ਸੁਣਾਉਣ ਤੋਂ ਸ਼ਰਮਾਉਣਾ ਨਹੀਂ ਹੈ। ਹਮੇ ਪਰਮੇਸ਼ੁਰ ਦਾ ਵਚਨ ਸੁਣਾਉਣਾ ਆ, ਸਮਝ ਆ ਰਹੀ? ਪਰਮੇਸ਼ੁਰ ਦਾ ਵਚਨ ਪਹੁੰਚਾਉਣਾ ਹੈ, ਔਰ ਸੱਚਮੁੱਚ ਤੁਹਾਡੀ ਲਾਈਫ ਸੇਮ ਨਹੀਂ ਰਹੇਗੀ। ਹਾਲੇਲੂਇਆ, ਥੈਂਕ ਯੂ ਜੀਸਸ। ਪਵਿੱਤਰ ਆਤਮਾ ਤੁਹਾਡਾ ਧੰਨਵਾਦ, ਤੁਹਾਡਾ ਧੰਨਵਾਦ। ਸਭ ਆਪਣੀ ਅੱਖਾਂ ਬੰਦ ਕਰੋ। ਟੈਸਟਮਨੀ ਦੱਸਣਾ ਚਾਹੁੰਦਾ ਵਾਂ, ਜਦੋਂ ਅਸੀਂ ਪ੍ਰਾਰਥਨਾ ਕਰ ਰਹੇ ਸੀ, ਮੇਬੀ ਜਸਟਿਨ ਚਾਕੋ, ਇੱਥੇ ਟੈਸਟਮਨੀ ਹੈ ਕਿ ਜਦੋਂ ਅਸੀਂ ਪ੍ਰਾਰਥਨਾ ਕਰ ਰਹੇ ਸੀ, ਪ੍ਰਾਰਥਨਾ ਦੇ ਵਿੱਚ ਜਿਹੜੀ ਉਹ ਦੁਸ਼ਟ ਆਤਮਾ ਦੇ ਪੋਸੈਸਡ ਸੀ, ਲੇਕਿਨ ਉਹ ਗਵਾਹੀ ਦੱਸ ਰਹੇ ਨੇ ਕਿ ਨਾ ਉਹ ਦੁਸ਼ਟ ਆਤਮਾ ਜਾ ਚੁੱਕੀ ਹੈ, ਔਰ ਉਹ ਪਰਸਨ ਪ੍ਰਭੂ ਦੀ ਆਸ਼ੀਸ਼ ਦੇ ਨਾਲ ਆਜ਼ਾਦ ਹੋ ਚੁੱਕਿਆ ਹੈ। ਕਿਸੇ ਨੂੰ ਸਮਝ ਆ ਰਹੀ? ਸੋ ਅਸੀਂ ਸਭ ਮਿਲ ਕੇ ਪਰਮੇਸ਼ੁਰ ਦਾ ਧੰਨਵਾਦ ਕਰਦੇ ਹਾਂ। ਤੁਸੀਂ ਵੀ ਥੈਂਕ ਗੋਡ ਲਿਖ ਸਕਦੇ ਹੋ, ਪ੍ਰਭੂ ਦਾ ਧੰਨਵਾਦ ਲਿਖ ਸਕਦੇ ਹੋ ਕਿ ਯੂ ਨੋ ਜੋ ਅਸੀਂ ਬੋਲ ਰਹੇ ਸੀ, ਜੋ ਅਸੀਂ ਪ੍ਰਾਰਥਨਾ ਕਰ ਰਹੇ ਸੀ, ਗੋਡ ਵਾਜ਼ ਡੂਇੰਗ, ਪਰਮੇਸ਼ੁਰ ਕਰ ਰਿਹਾ ਸੀ। ਸੋ ਯੂ ਨੋ ਸੀ ਕਿ ਕਿਸ ਤਰ੍ਹਾਂ ਪ੍ਰਾਰਥਨਾ ਦੇ ਨਾਲ ਪ੍ਰਭੂ ਨੇ ਯੂ ਨੋ ਚਾਹੇ ਅਸੀਂ ਦੂਰ ਹਾਂ, ਲੇਕਿਨ ਪਰਮੇਸ਼ੁਰ ਨੇ ਉਸ ਪ੍ਰਾਰਥਨਾ ਦਾ ਉੱਤਰ ਦਿੱਤਾ, ਔਰ ਪ੍ਰਾਰਥਨਾ ਦੇ ਨਾਲ ਜਿਹੜੇ ਰਮੇਸ਼ ਜਿਨ੍ਹਾਂ ਦੀ ਮਦਰ ਦੇ ਵਿੱਚ ਦੁਸ਼ਟ ਆਤਮਾ ਸੀ ਜਾ ਚੁੱਕੀ ਹੈ, ਔਰ ਪ੍ਰਭੂ ਨੇ ਉਹਨੂੰ ਡਿਲੀਵਰ ਕੀਤਾ, ਪ੍ਰਭੂ ਨੇ ਉਹਨੂੰ ਆਜ਼ਾਦ ਕਰ ਦਿੱਤਾ ਹੈ। ਸਭ ਬੋਲੀਏ ਥੈਂਕ ਯੂ ਜੀਸਸ, ਹਾਲੇਲੂਇਆ, ਵਾਓ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇਹ ਟੈਸਟਮਨੀ ਜਸਟ ਥੋੜ੍ਹੀ ਦੇਰ ਦੇ ਵਿੱਚ, 2-3 ਮਿੰਟ ਦੇ ਵਿੱਚ ਜਿਹੜੀ ਅਸੀਂ ਇਸ ਟੈਸਟਮਨੀ ਨੂੰ, ਇਸ ਗਵਾਹੀ ਨੂੰ ਸੁਣਿਆ ਕਿ ਕਿਸ ਤਰ੍ਹਾਂ ਪ੍ਰਭੂ ਨੇ ਉਸ ਜਿਹੜੀ ਭੈਣ ਸੀ ਉਸਨੂੰ ਚੰਗਿਆ ਕੀਤਾ, ਆਜ਼ਾਦ ਕੀਤਾ ਹੈ। ਸੋ ਨਾਓ ਸਭ ਅੱਖਾਂ ਨੂੰ ਬੰਦ ਕਰੋ, ਪ੍ਰਾਰਥਨਾ ਕਰਾਂਗੇ।
ਸਭ ਅੱਖਣ ਬੰਦ ਕਰੋ ਥੈਂਕ ਯੂ ਜੀਸਸ ਅੱਖਣ ਬੰਦ ਕਰੀਏ ਹੱਥਾਂ ਨੂੰ ਜੋੜੀਏ ਮੈਂ ਨਾਲ ਬੋਲੀਏ ਪਿਆਰੇ ਪਰਮੇਸ਼ਵਰ ਪਿਆਰੇ ਪਰਮੇਸ਼ਵਰ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਤੁਸੀਂ ਆਪਣੇ ਵਚਨ ਦੇ ਵਿੱਚੋਂ ਤੁਸੀਂ ਆਪਣੇ ਵਚਨ ਦੇ ਵਿੱਚੋਂ ਸਾਨੂੰ ਸਿਖਾਇਆ ਸਾਨੂੰ ਸਿਖਾਇਆ ਕਿ ਸਾਨੂੰ ਕਿ ਸਾਨੂੰ ਗੁੱਡ ਨਿਊਜ਼ ਗੁੱਡ ਨਿਊਜ਼ ਖੁਸ਼ੀ ਦੀ ਖਬਰ ਖੁਸ਼ੀ ਦੀ ਖਬਰ ਲੋਕਾਂ ਤੱਕ ਪਹੁੰਚਾਉਣੀ ਹੈ ਪਹੁੰਚਾਉਣੀ ਹੈ ਪ੍ਰਭੂ ਜੀ ਅੱਜ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਦੇ ਵੀ ਅਸੀਂ ਸ਼ਰਮਾਵਾਂਗੇ ਨਹੀਂ ਅਸੀਂ ਬੋਲਡਲੀ ਦੱਸਾਂਗੇ ਕਿ ਅਸੀਂ ਪਰਮੇਸ਼ਵਰ ਦੇ ਲੋਕ ਹਾਂ ਤੁਸੀਂ ਪ੍ਰਭੂ ਸਾਡੇ ਘਰ ਦੇ ਵਿੱਚ ਆਓ ਸਾਡੀ ਜ਼ਿੰਦਗੀ ਦੇ ਵਿੱਚ ਆਓ ਪ੍ਰਭੂ ਜੀ ਤੁਹਾਡੀ ਹਜ਼ੂਰੀ ਸਾਡੇ ਘਰ ਦੇ ਵਿੱਚ ਬਣੀ ਰਵੇ ਤੁਹਾਡਾ ਸਵਰਗੀ ਹੱਥ ਤੁਹਾਡੀ ਕਿਰਪਾ ਸਾਡੀ ਜ਼ਿੰਦਗੀ ਦੇ ਉੱਪਰ ਸਾਡੇ ਬੱਚਿਆਂ ਦੇ ਉੱਪਰ ਸਾਡੇ ਬੱਚਿਆਂ ਦੇ ਉੱਪਰ ਫੈਮਿਲੀ ਦੇ ਉੱਪਰ ਬਿਜ਼ਨਸ ਦੇ ਉੱਪਰ ਜੌਬ ਦੇ ਉੱਪਰ ਬਣੀ ਰਵੇ ਪ੍ਰਭੂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਸਾਡੀ ਪ੍ਰਾਰਥਨਾ ਨੂੰ ਸੁਣੋ ਕਬੂਲ ਕਰੋ ਯੇਸ਼ੂ ਮਸੀਹ ਦੇ ਨਾਮ ਦੇ ਵਿੱਚ ਅਸੀਂ ਇਸ ਪ੍ਰਾਰਥਨਾ ਨੂੰ ਮੰਗਦੇ ਹਾਂ ਸਭੀ ਆਮੇਨ ਆਮੇਨ ਸਭੀ ਆਮੇਨ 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 ਸੋ ਗੋਡ ਬਲੈਸ ਯੂ ਪ੍ਰਭੂ ਤੁਹਾਨੂੰ ਸਭ ਨੂੰ ਬਲੈਸ ਕਰੇ ਔਰ ਮੇਬੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਇਸ ਲੋਕਡਾਊਨ ਦੇ ਵਿੱਚ ਪ੍ਰਾਰਥਨਾ ਦੇ ਵਿੱਚ ਬਣੇ ਰਹੋ ਫਾਸਟਿੰਗ ਦੇ ਵਿੱਚ ਬਣੇ ਰਹੋ ਵਚਨ ਨੂੰ ਪੜ੍ਹਨ ਦੇ ਵਿੱਚ ਬਣੇ ਰਹੋ ਪ੍ਰਭੂ ਤੁਹਾਡੇ ਨਾਲ ਹੋਵੇ ਤੁਹਾਡੇ ਘਰਾਂ ਦੇ ਵਿੱਚ ਹੋਵੇ ਜਿਸ ਜਗ੍ਹਾ 'ਤੇ ਵੀ ਤੁਸੀਂ ਹੋ ਤੁਹਾਡੀਆਂ ਜ਼ਿੰਦਗੀਆਂ ਨੂੰ ਪਰਮੇਸ਼ੁਰ ਸੰਭਾਲੇ ਸਾਰਿਆਂ ਨੂੰ ਲਾਸਟ ਦੇ ਵਿੱਚ ਜਮ ਸਿੱਖੀ ਜਿਹੜੇ ਨਹੀਂ ਵੀ ਬੋਲੇ ਉਹਨਾਂ ਨੂੰ ਵੀ ਜਮ ਸਿੱਖੀ ਜੈਮ ਸਿੱਖੀ ਗੋਡ ਬਲੈਸ ਯੂ ਆਪਾਂ ਮਿਲਾਂਗੇ ਬਹੁਤ ਬਹੁਤ ਜਲਦੀ ਦੇ ਨਾਲ ਸੋ ਕੁਝ ਸਪੈਸ਼ਲ ਮੈਸੇਜ ਹੈ ਉਹ ਮੈਂ ਆਪਣੀ ਟੀਮ ਨੂੰ ਕਹਾਂਗਾ ਉਹ ਤੁਹਾਡੇ ਤੱਕ ਅੱਜ ਸ਼ਾਮ ਤੱਕ ਪਹੁੰਚਾਉਣਗੇ ਸੋ ਜਲਦੀ ਦੇ ਨਾਲ ਤੁਸੀਂ ਮੇਬੀ FB ਵੀ ਚੈੱਕ ਕਰਨਾ ਕਿਸ ਤਰ੍ਹਾਂ ਵੀ ਤੁਸੀਂ ਉਸਨੂੰ ਚੈੱਕ ਕਰਨਾ ਅਸੀਂ ਉਹ ਮੈਸੇਜ ਜਿਹੜਾ ਸਪੈਸ਼ਲ ਮੈਸੇਜ ਹੈ ਜੋ ਮੈਂ ਇਸ ਜਗ੍ਹਾ 'ਤੇ ਬੋਲ ਨਹੀਂ ਸਕਦਾ ਲੇਕਿਨ ਮੈਂ ਕੱਲ੍ਹ ਕਿ ਤੁਹਾਡੇ ਤੱਕ ਉਹ ਮੈਸੇਜ ਪਹੁੰਚਾ ਸਕਾਂਗਾ ਅਤੇ ਤੁਸੀਂ ਹੋਰ ਵੀ ਜ਼ਿਆਦਾ ਪ੍ਰਭੂ ਦੇ ਵਿੱਚ ਵੱਧ ਸਕਦੇ ਹੋ ਪ੍ਰਭੂ ਦੀ ਆਤਮਾ ਦੇ ਵਿੱਚ ਵੱਧ ਸਕਦੇ ਹੋ ਗੋਡ ਬਲੈਸ ਯੂ